शेरे पंजाब 600 AM ते निघा हार्दिक स्वागत है। मैं तुहाडा मेजबान हरजीत सिंह गिल दा हरजीत सिंह गिल शो लैके तुहाडी सेवा दे विच हाजिर हाँ। 10:15 हो गए ते 9 अगस्त है वरा 2023 दा वधवार है। 25 सौण नानकशे समत 555 निघा हार्दिक स्वागत है जी। चलांगे पंजाब नूं देश पंजाब दे चरोखे चुसरा नवकैन सिंह पत्ती करनगे गलबात। उस तो बाद 11 to 12 तक अर्थचारा जब माड़ा हुंदा है फिर खरबूजा कौन बनता है। खरबूजा डिग गया चाकू ते जां चाकू डिग गया खरबूजे ते वड्डिया कौन जांदा। पैसे किहनां दे मारे जांदे ने। मेहनत करन वाले लोकां दे कम करके जिहड़ा शुरू दे विच करता चाहे हत्थीं कीता चाहे मशीनां नाल कीता मुड़ के पैसे एडे लोग शैतान हो गए ठगियां मारदे ने। ट्रकिंग इंडस्ट्री दे विच मकैनिकां दे पैसे ग्राजर्स दे पैसे ते एक दूजे तो एक चोरियां बड़ियां हो रही। ट्रक चोरी हो रहे ने समान बिक रहे ने वड टुक हो रही है। सो इस ते जद अर्थचारा माड़ा हुंदा है फिर गरीबां नूं कुंडियां किवें लगदियां ने इहदे ते अज गलबात होएगी। ते नाल आखरी घंटे दे विच कहानी राम सरूप अणखी जी दी जिहड़ी पिछले बुधवार नूं तुहानूं सुनाई सी उहदा उहनूं अज पूरी करांगे। यारी दा मुल सौ चार 204-0600 ओनियर नंबर रहेगा जिथे तुसी गलबात करनी है। तो 604-729-1224 ये वट्सएप टैग ते टैक्सट लई तुहानूं नंबर दिता है। मेरा सैल नंबर है 6047291224। दफ्तर दे विच कामकार लई कोई एडवरटाइजमेंट लई ऑन एयर गलबात करनी है तो 604-204-0600 6042040600। तेरे राहां च नचांगी भरे आसमान दे थले छणकदी वंग तो चोरी मैं अपनी संग तो चोरी। तेरे राहां च नचांगी भरे आसमान दे थले छणकदी वंग तो चोरी मैं अपनी संग तो चोरी। वे मैं आवाज़ वर्गी हाँ तेरे बुल्लां चो किरदी हाँ जो अपनी बात पाउंदे अपने प्रसंग तो चोरी। जहां विच शोर किन्ना है पता नहीं होर किन्ना है समय दी अख तो छुप के हवा दे रंग तो चोरी। वे तैनू वेख के जल पैंदी आ मत्थे च फुल झड़ियां गुलाबी पोश भी हसदा है मरमरी अंग तो चोरी। सुलग दे चेत्यों कढ के तुरंगी तपदियां किरणा वे मैं ककरीलियां पौणा दे पोही डंग तो चोरी। दमां दी ढड पई बजे ते मुठ्ठी जान आ जावे छणक दे घुंघरू खड़ताल ते मृदंग तो चोरी। पहाड़ी खुड दे विचों कदों सबकीलियां पहाड़ी खुड दे विचों कदों सुबकीलियां कूंजां ने बच के आउंदियां यारा चरग दे फंग तो चोरी। मिलांगे आबशारी मस्या दी गोद विच आपां तू अपने तख्त तो चोरी मैं अपनी झंग तो चोरी। मिलांगे आबशारी मस्या दी गोद विच आपां तू अपने तख्त तो चोरी मैं अपने झंग तो चोरी। सुबकीलियां कूंजां हरमनजीत लिखदा ये कलम दा जवाब नहीं। चलिए पंजाब नूं देश पंजाब दे चरोखे चुसरा नवकिरण सिंह पत्ती करनगे गलबात। सर नवकिरण सिंह पत्ती जी स्वागत है सत श्री अकाल। शुक्रिया जी गिल साहब। सब तो पहला तुहानूं ते सारे श्रोतियां नूं मेरे वल्लों भी प्यार भरी सत श्री अकाल जी। जी गिल साहब पंजाब दे विच बंद दे दौरान एक दुकानदार ने फायर करता। जी गिल साहब वाकई अज पंजाब दे विच बंद दा सद्दा दित्ता गया सी। बंद का यह सद्दा जो मणिपुर के घटनावां वापरियां जिथे दो क्रिश्चियन औरतां नूं नग्न अवस्था दे विच घुमाया गया एक दे परिवारक मैंबर जिहड़े उहदे पति ते पुत्तर दा कतल कर दिता गया। मणिपुर दीआं घटनावां अपने सामने आ किस तरीके दे नाल इक धार्मिक घट गिणती नूं जिहड़ा उत्थे दबाया जा रिहा है। उस मसले दे उत्ते पंजाब बंद दा सद्दा पंजाब दे विच ईसाई भाईचारे वल्लों दिता गया सी। दलित भाईचारे नाल संबंधित बहुत सारियां जथेबंदियां उहनां दी हमायत दे विच नित्रियां। पंजाब दे विच गिल साहब अज दुआबे दे विच खास करके जलंधर बंद रहा है
ਇਸ ਤੋਂ ਇਲਾਵਾ ਦੁਆਬੇ ਦਾ ਇੱਕ ਖਾਸ ਮਤਲਬ ਕਰਤਾਰਪੁਰ ਦਾ ਲਾਂਘਾ ਤੇ ਰਸਤਾ ਸੋਰੀ ਤੇ ਹੋਰ ਕਈ ਜਿਹੜੇ ਨੇ ਮਤਲਬ ਉੱਥੇ ਦੇਖਣ ਨੂੰ ਮਿਲੀਆਂ ਵੱਖ ਵੱਖ ਤਰ੍ਹਾਂ ਦੀਆਂ ਘਟਨਾਵਾਂ ਈਵਨ ਜਿਵੇਂ ਬਰਨਾਲੇ ਦੇ ਵਿੱਚ ਵੀ ਸਾਡੇ ਬੰਦ ਤਾਂ ਭਾਵੇਂ ਉਸ ਰੂਪ ਦਾ ਨਹੀਂ ਹੋਇਆ ਲੇਕਿਨ ਪ੍ਰੋਟੈਸਟ ਹੋਇਆ ਮੁਜ਼ਾਹਰਾ ਹੋਇਆ ਸੰਗਰੂਰ ਦੇ ਵਿੱਚ ਹੋਇਆ ਮੋਗੇ ਦੇ ਵਿੱਚ ਹੋਇਆ ਮੋਗੇ ਜ਼ਿਲ੍ਹੇ ਦੇ ਕੋਟ ਈਸੇ ਖਾਂ ਦੇ ਵਿੱਚ ਕੀ ਘਟਨਾ ਵਾਪਰੀ ਇਸ ਦਰਮਿਆਨ ਕਿ ਉੱਥੇ ਬੰਦ ਦੇ ਦਰਮਿਆਨ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਸੀ ਆਮ ਤੌਰ ਦੇ ਉੱਤੇ ਹੀ ਹੁੰਦਾ ਕਿ ਜਦੋਂ ਕਿਸੇ ਕਮਿਊਨਿਟੀ ਦੇ ਵੱਲੋਂ ਕਿਸੇ ਭਾਈਚਾਰੇ ਵੱਲੋਂ ਬੰਦ ਦਾ ਸੱਦਾ ਦਿੱਤਾ ਜਾਂਦਾ ਤਾਂ ਉਹਨਾਂ ਵੱਲੋਂ ਬਾਜ਼ਾਰ ਦੇ ਵਿੱਚ ਜਾ ਕੇ ਦੁਕਾਨਾਂ ਬੰਦ ਕਰਾਈਆਂ ਜਾਂਦੀਆਂ ਕਿ ਭਾਈ ਅੱਜ ਬੰਦ ਦਾ ਸੱਦਾ ਦੁਕਾਨਾਂ ਬੰਦ ਕਰ ਦਿਓ ਮੋਸਟਲੀ ਦੁਕਾਨਦਾਰ ਨੇ ਜਿਹੜੇ ਉਹ ਬੰਦ ਕਰ ਦਿੰਦੇ ਨੇ ਲੇਕਿਨ ਕਈ ਵਾਰ ਕੋਈ ਭੂਤਰਿਆ ਹੁੰਦਾ ਗਾ ਉਹ ਕਹਿੰਦਾ ਮੈਂ ਨੀ ਬੰਦ ਕਰਦਾ ਤਾਂ ਕੋਟ ਈਸੇ ਖਾਂ ਦੇ ਵਿੱਚ ਵੀ ਮੋਗਾ ਜ਼ਿਲ੍ਹੇ ਦੇ ਵਿੱਚ ਇਵੇਂ ਹੀ ਹੋਇਆ ਕਿ ਜਦੋਂ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਸੀਗੀਆਂ ਤਾਂ ਨਿਹੰਗ ਸਿੰਘ ਵੀ ਨਾਲ ਸੀ ਬੰਦ ਕਰਾਉਣ ਦੇ ਵਿੱਚ ਇੱਕ ਦੁਕਾਨਦਾਰ ਕਹਿੰਦਾ ਵੀ ਮੈਂ ਨੀ ਬੰਦ ਕਰਦਾ ਮੈਂ ਕੀ ਲੈਣਾ ਮਣੀਪੁਰ ਦੀਆਂ ਘਟਨਾਵਾਂ ਤੋਂ ਮੈਂ ਪੰਜਾਬ ਮੈਂ ਤਾਂ ਖੋਲੂਗਾ ਔਰ ਉੱਥੇ ਜਦੋਂ ਨਿਹੰਗ ਸਿੰਘ ਨੇ ਕਿਹਾ ਕਿ ਬੰਦ ਕਰ ਦਿਖਾਣ ਸਿੱਖ ਸ਼ਟਰ ਤਾਂ ਉੱਥੇ ਗਿੱਲ ਸਾਹਿਬ ਇਸੇ ਦਰਮਿਆਨ ਦੁਕਾਨਦਾਰ ਅੰਦਰੋਂ ਆਉਂਦਾ ਲਾਇਸੈਂਸੀ ਪਿਸਤੌਲ ਲਿਆਇਆ ਦੋ ਗੋਲੀਆਂ ਦੁਕਾਨ 'ਚ ਚਲਾਈਆਂ ਤੀਜੇ ਨਿਹੰਗ ਸਿੰਘ ਦੇ ਮਾਰੀ ਉਹਨੇ ਗੋਲੀ ਉਹ 'ਚ ਨਿਹੰਗ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਇੱਕ 'ਚ ਗੋਲੀ ਵੱਜੀ ਉਹਦੇ ਉਹਨੂੰ ਨਾਲ ਦੀ ਨਾਲ ਹੋਸਪਿਟਲ ਲਿਜਾਇਆ ਗਿਆ ਉਹਦੀ ਹਾਲਤ ਗੰਭੀਰ ਦੱਸੀ ਜਾ ਰਹੀ ਸੀ ਔਰ ਇਸ ਘਟਨਾ ਨੇ ਜ਼ਾਹਰ ਕੀਤਾ ਗਾ ਕਿ ਕਿਸ ਤਰੀਕੇ ਦੇ ਨਾਲ ਮਤਲਬ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਜੇ ਕੋਈ ਪ੍ਰੋਟੈਸਟ ਕਰਦਾ ਗਾ ਤਾਂ ਉਸਨੂੰ ਵੀ ਪ੍ਰੋਟੈਸਟ ਦੇ ਦੌਰਾਨ ਜਿਹੜਾ ਗਾ ਹਿੰਸਕ ਕਾਰਵਾਈਆਂ ਵੱਲੋਂ ਲਾਇਸੈਂਸੀ ਰਿਵਾਲਵਰ ਐਡੀ ਵੱਡੀ ਪੱਧਰ ਤੇ ਦਿੱਤੇ ਹੋਏ ਨੇ ਕਿਸੇ ਦੀ ਮਾਨਸਿਕ ਅਵਸਥਾ ਨੀ ਦੇਖਦੇ ਕਿਸੇ ਨੂੰ ਫੋਕਰੇ ਨੂੰ ਫੜਾਇਆ ਪਿਆ ਕਿਸੇ ਕਾਮਲੇ ਨੂੰ ਫੜਾਇਆ ਪਿਆ ਤਾਂ ਇਸ ਕਰਕੇ ਸਰਕਾਰ ਨੂੰ ਘੱਟੋ ਘੱਟ ਇਹਦੀ ਸਮੀਖਿਆ ਕਰਨੀ ਚਾਹੀਦੀ ਆ ਇਹ ਨਾ ਜਦੋਂ ਗਿੱਲ ਸਾਹਿਬ ਅਕਾਲੀਆਂ ਦੀ ਸਰਕਾਰ ਸੀ ਅਕਾਲੀ ਦਲ ਵਾਲਿਆਂ ਨੇ ਵੰਡਤੇ ਜੋ ਕਾਂਗਰਸੀ ਸੀ ਉਹਨਾਂ ਨੇ ਵੰਡਤੇ ਭਾਜਪਾ ਨੇ ਵਿਸ਼ਵਾਸ਼ ਚੱਲੀ ਗਈਆਂ ਇਹ ਸਿਕਿਉਰਿਟੀ ਤੇ ਹਥਿਆਰ ਇਹ ਦੋਨੇ ਚੀਜ਼ਾਂ ਪੰਜਾਬ 'ਚ ਖਾਸੀ ਵੱਡੀ ਪੱਧਰ ਤੇ ਵੰਡੀਆਂ ਹੋਈਆਂ ਨੇ ਜੀ ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਕਰਤਾਰਪੁਰ ਸਾਹਿਬ ਵਿਖੇ ਭੈਣ ਭਾਈ ਪਹਿਲੀ ਵਾਰ ਮਿਲੇ ਕੌਣ ਕੌਣ ਨੇ ਇਹ ਗੱਲ ਸਾਹਿਬ ਇਹ ਖਾਸੀ ਨਾ ਦਿਲ ਹਲੂਣ ਦੇਣ ਵਾਲੀ ਗੱਲਬਾਤ ਆ ਜਿਹੜੇ ਦੋਨੇ ਭੈਣ ਭਰਾ ਇਹ ਮਿਲੇ ਨੇ ਕਿਉਂਕਿ ਪਹਿਲਾਂ ਵੀ ਆਪਾਂ ਕਈਆਂ ਦਾ ਜ਼ਿਕਰ ਕੀਤਾ ਕਰਤਾਰਪੁਰ ਸਾਹਿਬ ਦਾ ਲਾਂਘਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਮੌਕੇ ਇੱਕ ਮੀਲ ਪੱਥਰ ਸਾਬਤ ਹੋ ਰਿਹਾ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਜਿਹੜਾ ਗੱਲ ਸਾਹਿਬ ਕੋਈ 70 ਸਾਲ ਦਾ ਵਿਛੜਿਆ ਕੋਈ 65 ਸਾਲ ਦਾ ਕੋਈ 75 ਸਾਲ ਦਾ ਸਭ ਨੂੰ ਮਿਲਾ ਰਿਹਾ ਭੈਣਾਂ ਭਰਾਵਾਂ ਨੂੰ ਸੋ ਸਦਕੇ ਜਾਈਏ ਇਸ ਲਾਂਘੇ ਦੇ ਸਦਕੇ ਜਾਈਏ ਇਹ ਲਾਂਘਾ ਖੋਲਣ ਦੇ ਲਈ ਪਹਿਲਕਦਮੀ ਕਰਨ ਵਾਲਿਆਂ ਦੇ ਤੇ ਹੁਣ ਜਿਹੜਾ ਇਹ ਨਾ ਮਸਲਾ ਸਾਹਮਣੇ ਆਇਆ ਉਹ ਆਇਆ ਗਿੱਲ ਸਾਹਿਬ ਕਿ ਭਾਰਤ ਪਾਕਿਸਤਾਨ ਦੀ ਵੰਡ ਵੇਲੇ 76 ਸਾਲ ਪਹਿਲਾਂ ਵਿਛੜਿਆ ਇੱਕ ਭਾਈ ਆਪਣੀ ਭੈਣ ਨੂੰ ਮਿਲਿਆ ਇਹਨਾਂ ਗਿੱਲ ਸਾਹਿਬ ਦਰਅਸਲ ਮਸਲਾ ਇਹ ਪਤਾ ਲੱਗਿਆ ਗਾ ਕਿ ਪਾਕਿਸਤਾਨ ਦੇ ਸ਼ੇਖੂਪੁਰਾ ਦੇ ਵਿੱਚ ਰਹਿਣ ਵਾਲੀ ਸਕੀਨਾ ਬੀਬੀ 1947 ਦੀ ਭਾਰਤ ਪਾਕਿਸਤਾਨ ਵੰਡ ਤੋਂ ਬਾਅਦ ਪਹਿਲੀ ਵਾਰ ਆਪਣੇ ਭਰਾ ਗੁਰਮੇਲ ਸਿੰਘ ਨੂੰ ਮਿਲੀ ਆ ਇਹ ਬੜੀ ਜਿਹੜੀ ਹੈਗੀ ਸਥਿਤੀ ਭਾਵਪੂਰਕ ਸੀ ਹੋਇਆ ਇਹ ਗੱਲ ਸਾਹਿਬ ਕਿ 1947 ਦੇ ਜਦੋਂ ਵੰਡ ਹੋਈ ਹੈ ਗਈ ਬਹੁਤ ਸਾਰੇ ਲੋਕ ਉਹਨੂੰ ਕਤਲੇਆਮ ਕਹਿੰਦੇ ਨੇ ਬਹੁਤ ਸਾਰੇ ਲੋਕ ਵੱਡਾ ਟੁੱਕੀ ਕਹਿੰਦੇ ਨੇ ਉਸ ਦੌਰਾਨ ਬਹੁਤ ਸਾਰੀਆਂ ਔਰਤਾਂ ਨਾਲ ਰੇਪ ਹੋਏ ਬਹੁਤ ਸਾਰੇ ਪਰਿਵਾਰ ਵਿਛੜੇ ਉਹਨਾਂ ਦੇ ਦਰਦ ਨਾ ਅਜੇ ਤੱਕ ਗਿੱਲ ਸਾਹਿਬ ਇਹੋ ਜਿਹੇ ਪਰਿਵਾਰਾਂ ਤੋਂ ਜਾ ਕੇ ਪੁੱਛਣ ਵਾਲੇ ਨੇ ਉਹ ਸਥਿਤੀ ਇਹ ਸੀ ਕਿ 1947 ਦੇ ਵਿੱਚ ਜਦੋਂ ਵੰਡ ਹੋਈ ਤਾਂ ਪੂਰਬੀ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਨੂਰਪੁਰਾ ਤੋਂ ਪਾਕਿਸਤਾਨ ਦੇ ਵਿੱਚ ਇੱਕ ਪਰਿਵਾਰ ਚਲਿਆ ਗਿਆ ਸ਼ੇਖੂਪੁਰਾ ਜਾ ਕੇ ਵੱਸ ਗਿਆ ਉਹ ਪਰਿਵਾਰ ਜਦੋਂ ਗਿਆ ਪਰਿਵਾਰ ਦੇ ਨਾਲ ਇੱਕ ਮਾਂ ਪੁੱਤ ਵਿਛੜ ਗਏ ਉਹ ਦੋਨੇ ਪੰਜਾਬ 'ਚ ਇੱਧਰ ਆਪਣੇ ਵਾਲੇ ਪਾਸੇ ਰਹਿ ਗਏ ਉਸ ਤੋਂ ਬਾਅਦ ਉੱਥੇ ਜਾ ਕੇ ਬੰਦੇ ਨੇ ਦਰਖਾਸਤ ਦਿੱਤੀ ਕਿ ਮੇਰੀ ਪਤਨੀ ਪੰਜਾਬ ਰਹਿ ਗਈ ਮੇਰਾ ਪੁੱਤਰ ਵੀ ਪੰਜਾਬ ਰਹਿ ਗਿਆ ਇਹ ਮੁੰਡਾ ਉਦੋਂ 4 ਸਾਲ ਦਾ ਸੀਗਾ ਤਾਂ ਉਸ ਤੋਂ ਬਾਅਦ ਗਿੱਲ ਸਾਹਿਬ 1947 ਤੋਂ ਕੁਛ ਮਹੀਨਿਆਂ ਬਾਅਦ ਇਹ ਵਟਾਂਦਰਾ ਹੋਇਆ ਜਿਹੜੇ ਕੁਛ ਰਹਿ ਗਏ ਸੀਗੇ ਇੱਧਰ ਤੇ ਉੱਧਰ ਉਹਨਾਂ ਨੂੰ ਜਿਹੜਾ ਲਿਜਾਇਆ ਗਿਆ ਇਹ 'ਚ ਕਈ ਪ੍ਰੇਮ ਕਥਾਵਾਂ ਵੀ ਨੇ ਕਈ ਕਈ ਚੀਜ਼ਾਂ ਸਾਹਮਣੇ ਆਈਆਂ ਬਹੁਤ ਸਾਰੀਆਂ ਔਰਤਾਂ ਉਹਨਾਂ ਸਮਿਆਂ ਦੇ ਵਿੱਚ ਆਪਾਂ ਬਜ਼ੁਰਗਾਂ ਤੋਂ ਸੁਣੀਦਾ ਕਿ ਜਾਣ ਬੁੱਝ ਕੇ ਰੱਖ ਲਈਆਂ ਗਈਆਂ ਸੀ ਬੜਾ ਕੁਛ ਚੱਲਿਆ ਉਸ ਦੌਰ ਦੇ ਵਿੱਚ ਖੈਰ ਉੱਥੋਂ ਜਦੋਂ ਪਾਕਿਸਤਾਨ ਦੀ ਮਿਲਟਰੀ ਆਈ ਤਾਂ ਉਹ ਔਰਤ ਨੂੰ ਤਾਂ ਲੈ ਗਈ ਉਹ 4-5 ਸਾਲ ਦਾ ਜਿਹੜਾ ਮੁੰਡਾ ਸੀ ਉਹ ਖੇਡਣ ਗਿਆ ਹੋਇਆ ਸੀ ਘਰੋਂ ਬਾਹਰ ਉਹ ਕਹਿੰਦੀ ਵੀ ਮੇਰਾ ਮੁੰਡਾ ਇਹ ਜਿਹੜਾ ਗੁਰਮੇਲ ਸਿੰਘ ਆ ਘਰੋਂ ਬਾਹਰ ਖੇਡਣ ਗਿਆ ਹੋਇਆ ਉਹਨੂੰ ਆ ਲੈਣ ਦੇ ਉਹਨੂੰ ਵੀ ਨਾਲ ਲੈ ਕੇ ਚੱਲਾਂਗੇ ਉਹ ਕਹਿੰਦੇ ਨਾ ਨਾ ਪਾਕਿਸਤਾਨ ਦੀ ਆਰਮੀ ਕਹਿੰਦੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈ ਤੂੰ ਚੱਲ ਉਹਨੂੰ ਵਿਚਾਰੀ ਨੂੰ ਲੈ ਗਏ ਮੁੰਡਾ ਇੱਥੇ ਰਹਿ ਗਿਆ
ਉਹ ਉੱਥੇ ਪਾਕਿਸਤਾਨ ਸ਼ੇਖੂਪੁਰਾ ਚਲੀ ਗਈ। ਉੱਥੇ ਜਾ ਕੇ 1955 ਦੇ ਵਿੱਚ ਕੁੜੀ ਦਾ ਜਨਮ ਹੁੰਦਾ, ਇਹ ਜਿਹੜੀ ਸ਼ਕੀਨਾ ਬੀਬੀ ਹੈਗੀ। ਔਰ ਉਸ ਤੋਂ ਬਾਅਦ ਆਪਦੇ ਪੁੱਤ ਨੂੰ ਚਿੱਠੀਆਂ ਲਿਖਦੀ ਰਹੀ ਮਾਂ, ਇਧਰੋਂ ਪੁੱਤ ਚਿੱਠੀਆਂ ਲਿਖਦਾ ਰਿਹਾ। ਤਾਂ ਗਿੱਲ ਸਾਹਿਬ ਕੁਛ ਹੀ ਸਾਲਾਂ ਬਾਅਦ ਆਪਣੇ ਪੁੱਤ ਨੂੰ ਤੜਫਦੀ ਹੋਈ ਮਾਂ ਇਸ ਜਹਾਨੋਂ ਚਲੀ ਗਈ। ਉਦੋਂ ਬਾਅਦ ਉਹਦੀ ਭੈਣ ਉਹ ਚਿੱਠੀਆਂ ਜਿਹੜੀਆਂ ਲਿਖਦੀ ਰਹੀ, ਚਿੱਠੀਆਂ ਵਾਪਸ ਆਉਣ ਲੱਗ ਗਈਆਂ। ਗੁਰਮੇਲ ਸਿੰਘ ਵਿਚਾਰਾ ਇੱਥੇ ਕਿਵੇਂ ਪਲਿਆ, ਕਿਸ ਤਰ੍ਹਾਂ ਦੇ ਹਾਲਤ ਹੋਏ, ਉਹ ਗੁਰਮੇਲ ਸਿੰਘ ਜਾਣਦਾ ਹੈਗਾ। ਔਰ ਹੁਣ ਜਾ ਕੇ ਨਾਸਰ ਢਿੱਲੋਂ ਦੇ ਰਾਹੀਂ ਜਿਹੜਾ ਪਾਕਿਸਤਾਨ ਦਾ ਯੂਟਿਊਬਰ ਹੈ, ਤੇ ਹੋਰ ਬਹੁਤ ਸਾਰੇ ਉੱਥੋਂ ਦੀ ਪੰਚਾਇਤ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਇਸ ਪਿੰਡ ਦੀ, ਤੇ ਉਹਨਾਂ ਕਰਕੇ ਦੋਨੇ ਭੈਣ ਭਰਾ ਮਿਲੇ ਨੇ। ਦਰਦ ਮਤਲਬ ਅੱਜ ਵੀ ਉਹਨਾਂ ਨੇ ਸਾਂਭੇ ਹੋਏ ਆ ਜੀ। ਦੁੱਖ ਦੀ ਕਹਾਣੀ ਇਹ ਹੈ, ਜਿਹੜਾ ਪਾਕਿਸਤਾਨ ਦੇ ਵਿੱਚ ਸਿੱਖ ਜਾਂ ਹਿੰਦੂ ਰਹਿ ਗਏ, ਉਹਨਾਂ ਨੂੰ ਧਰਮ ਤਬਦੀਲ ਕਰਨਾ ਪਿਆ। ਇੱਧਰ ਵਸੇ ਮੁਸਲਮਾਨ ਜਿੰਨੇ ਵੀ ਵਸੇ ਭੈਣ ਭਾਈ, ਉਹਨਾਂ ਨੂੰ ਧਰਮ ਨਹੀਂ ਤਬਦੀਲ ਕਰਨਾ ਪਿਆ। ਸਿੱਖਾਂ ਨੇ ਮੂਹਰੇ ਖੜ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਤਰ੍ਹਾਂ ਹੀ ਰਹੋ, ਜਾਂ ਤਾਂ ਬਾਰਡਰ ਟਪਾਏ, ਜੇ ਪਿੰਡਾਂ 'ਚ ਰੱਖੇ ਤਾਂ ਉਹ ਆਪਣੇ ਧਰਮ 'ਚ ਵਿੱਚ ਨੇ ਹਲੇ ਵੀ। ਅਮਿਤ ਸ਼ਾਹ, ਉਹਨਾਂ ਨੇ ਮਣੀਪੁਰ ਦੀ ਹਿੰਸਾ ਦਾ ਕੀ ਜਵਾਬ ਦਿੱਤਾ? ਗਿੱਲ ਸਾਹਿਬ ਜੀ ਤੋਂ ਜਵਾਬ ਮੰਗ ਰਹੇ ਸੀ, ਉਹ ਤਾਂ ਆਇਆ ਨੀ ਦੇਣ ਜਵਾਬ। ਦੇਖੋ ਪੂਰਾ ਵਿਰੋਧੀ ਧਿਰਾ ਜਿਹੜੀ ਉਹ ਜਵਾਬ ਮੰਗ ਰਹੀ ਸੀ ਕਿ ਆ ਕੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਸੰਸਦ ਦੇ ਵਿੱਚ ਬਿਆਨ ਦੇਣ, ਲੇਕਿਨ ਪ੍ਰਧਾਨ ਮੰਤਰੀ ਜੀ ਸੰਸਦ ਦੇ ਵਿੱਚ ਹੀ ਨਹੀਂ ਆ ਰਹੇ। ਇਹ ਵੀ ਬੜਾ ਵੱਡਾ ਮਸਲਾ ਹੈਗਾ, ਕਿਉਂਕਿ ਹੁਣ ਵਿਰੋਧੀ ਧਿਰਾਂ ਨੇ ਵੀ ਇੱਕ ਗੱਲ ਸਾਹਿਬ ਇਹ ਨਹੀਂ ਹੈ, ਕਿਉਂਕਿ ਜਦੋਂ ਚੋਣਾਂ ਹੋਈਆਂ ਸੀ ਕਾਂਗਰਸ ਉਸ ਪੋਜੀਸ਼ਨ 'ਚ ਹੀ ਨਹੀਂ ਸੀਗੀ ਵੀ ਵਿਰੋਧੀ ਧਿਰ 'ਚ ਬਹਿ ਜੇ, ਜਾਂ ਪੰਜਾਬ ਦੇ ਵਿੱਚ ਕਾਂਗਰਸ ਉਸ ਪੋਜੀਸ਼ਨ ਦੇ ਵਿੱਚ ਨਹੀਂ, ਜਾਂ ਅਕਾਲੀ ਦਲ 3 ਸੀਟਾਂ 'ਤੇ ਹੈ। ਲੇਕਿਨ ਹੁਣ ਜਦੋਂ INDIA ਇੰਡੀਆ ਇਕੱਠਾ ਇਹਨਾਂ ਨੇ ਗੱਠਜੋੜ ਬਣਾਇਆ, ਤਾਂ ਜਿਹੜਾ ਦਿੱਲੀ ਵਾਲੇ ਮਸਲੇ 'ਤੇ ਵੋਟਾਂ ਪਈਆਂ, ਬੀਜੇਪੀ 131 ਵੋਟਾਂ ਲੈ ਗਈ, ਵਿਰੋਧੀ ਧਿਰਾਂ 102 ਵੋਟਾਂ ਲੈ ਗਈਆਂ। ਯਾਨੀ ਕਿ ਵਿਰੋਧੀ ਧਿਰਾਂ ਇੱਕ ਮਜ਼ਬੂਤ ਸਥਿਤੀ ਦੇ ਵਿੱਚ ਪਹੁੰਚ ਗਈਆਂ। ਭਾਵੇਂ ਡਾਕਟਰ ਮਨਮੋਹਨ ਸਿੰਘ ਨੂੰ ਵੀਲ ਚੇਅਰ ਦੇ ਉੱਤੇ ਵੋਟ ਪਾਉਣ ਲਈ ਲਿਆਏ, ਉਹਨੂੰ ਲੈ ਕੇ ਕਾਫੀ ਰੌਲਾ ਰੱਪਾ ਵੀ ਚੱਲਦਾ ਰਿਹਾ। ਲੇਕਿਨ ਜੇ ਅਮਿਤ ਸ਼ਾਹ ਵੀ ਬੋਲਿਆ ਤਾਂ ਕਿਤੇ ਨਾ ਕਿਤੇ ਇਸ ਵਿਸ਼ੇ ਦੇ ਉੱਤੇ ਇਹ ਸਥਿਤੀ ਬਣੀ ਹੈਗੀ ਕਿ ਬੀਜੇਪੀ ਨੂੰ ਬੋਲਣਾ ਪਿਆਗਾ। ਅਮਿਤ ਸ਼ਾਹ ਜਦੋਂ ਬੋਲ ਰਿਹਾ ਸੀ ਤਾਂ ਉਹਨੇ ਮਣੀਪੁਰ ਦਾ ਵੀ ਜ਼ਿਕਰ ਕੀਤਾ, ਉਹਨੇ ਪਾਕਿਸਤਾਨ ਦਾ ਵੀ ਜ਼ਿਕਰ ਕੀਤਾ, ਉਹਨੇ ਜੰਮੂ ਕਸ਼ਮੀਰ ਦਾ ਵੀ ਜ਼ਿਕਰ ਕੀਤਾ। ਔਰ ਅਮਿਤ ਸ਼ਾਹ ਨੇ ਕਿਹਾ ਕਿ ਮਣੀਪੁਰ ਦੇ ਵਿੱਚ ਜੋ ਹੋ ਰਿਹਾ ਉਹ ਸ਼ਰਮਨਾਕ ਹੈ, ਉਹਦੇ 'ਤੇ ਰਾਜਨੀਤੀ ਕਰਨਾ ਕਹਿੰਦਾ ਉਹ ਤੋਂ ਵੀ ਜ਼ਿਆਦਾ ਸ਼ਰਮਨਾਕ ਹੈ। ਇਸ ਤੋਂ ਇਲਾਵਾ ਅਮਿਤ ਸ਼ਾਹ ਨੇ ਉੱਥੇ ਕਿਹਾ ਵੀ ਅਸੀਂ ਦੇਖੋ ਜੀ ਉੱਥੇ ਜਿਹੜਾ ਐਕਸ਼ਨ ਲਿਆ 4 ਮਈ ਨੂੰ ਕਾਫੀ ਕੁਛ ਕੀਤਾ, ਉਦੋਂ ਬਾਅਦ 152 ਲੋਕ ਮਰੇ, ਫਿਰ ਉਦੋਂ ਬਾਅਦ 107, ਔਰ ਉਹਨੇ ਜੂਨ ਜੁਲਾਈ ਦੇ ਜ਼ਿਕਰ ਕੀਤੇ। ਮਤਲਬ ਇਸ ਤੋਂ ਇਲਾਵਾ ਉਹਨੇ ਕਿਹਾ ਕਿ ਰਾਹੁਲ ਗਾਂਧੀ ਨੇ ਮਣੀਪੁਰ ਜਾ ਕੇ ਨਾਟਕ ਕੀਤਾ। ਇਸ ਤੋਂ ਇਲਾਵਾ ਅਮਿਤ ਸ਼ਾਹ ਨੇ ਉੱਥੇ ਕਿਹਾ ਗਾ ਵਿਰੋਧੀ ਧਿਰਾਂ ਦੇ ਉੱਤੇ ਕਿ ਵਿਰੋਧੀ ਧਿਰਾਂ ਇਸ ਵਿਸ਼ੇ ਦੇ ਉੱਤੇ ਜਾਣ ਬੁੱਝ ਕੇ ਜਿਹੜਾ ਗਾ ਉਹ ਸੰਸਦ ਨਹੀਂ ਚੱਲਣ ਦੇ ਰਹੀਆਂ, ਤੇ ਇੱਦਾਂ ਦੀ ਗੱਲਬਾਤ ਆ ਜਿਹੜੀ ਅਮਿਤ ਸ਼ਾਹ ਨੇ ਕੀਤੀ ਹੈ। ਲੇਕਿਨ ਵਿਰੋਧੀ ਧਿਰਾਂ ਅਜੇ ਵੀ ਅੜੀਆਂ ਹੋਈਆਂ ਨੇ ਕਿ ਪ੍ਰਧਾਨ ਮੰਤਰੀ ਆ ਕੇ ਸੰਸਦ ਦੇ ਵਿੱਚ ਜਵਾਬ ਆ ਜਿਹੜਾ ਇਸ ਵਿਸ਼ੇ ਦੇ ਉੱਤੇ ਉਹ ਦੇਣ। ਮਣੀਪੁਰ ਦੇ ਹਾਲਾਤ ਅੱਜ ਵੀ ਖਰਾਬ ਨੇ, ਮਣੀਪੁਰ ਦੇ ਵਿੱਚ ਸਥਿਤੀ ਅੱਜ ਵੀ ਉਵੇਂ ਦੀ ਉਵੇਂ ਹੈ। ਉੱਥੇ ਜਿਹੜਾ ਕੁਕੀ ਭਾਈਚਾਰਾ ਤੇ ਮਤਈ ਭਾਈਚਾਰਾ ਉਹਨਾਂ ਦੇ ਵਿੱਚ ਲਗਾਤਾਰ ਤਣਾਤਣੀ ਦਾ ਮਾਹੌਲ ਹੈ, ਔਰ ਉੱਥੇ ਜਿਹੜਾ ਪੈਰਾਮਿਲਟਰੀ ਫੋਰਸਿਸ ਹੈ ਇੰਨੀ ਵੱਡੀ ਪੱਧਰ ਦੇ ਉੱਤੇ ਤਾਰੀਆਂ ਹੋਈਆਂ ਨੇ। ਮੈਂ ਦੇਖ ਰਿਹਾ ਸੀ 70 ਬੰਦਿਆਂ ਪਿੱਛੇ ਇੱਕ ਆਰਮੀ ਦਾ ਮਤਲਬ ਨੁਮਾਇੰਦਾ ਉੱਥੇ ਹੈਗਾ ਗਾ, ਇੱਕ ਮਿਲਟਰੀ ਦਾ ਬੰਦਾ, ਚਾਹੇ ਉਹ ਪੈਰਾਮਿਲਟਰੀ ਫੋਰਸਿਸ ਦਾ ਚਾਹੇ ਦੂਜੇ ਦਾ ਗਾ। ਔਰ ਮਣੀਪੁਰ ਪੁਲਿਸ ਵੱਲੋਂ ਸਾਮ ਰਾਈਫਲ ਦੇ ਖਿਲਾਫ ਵੀ ਜਿਹੜੀ FIR ਦਰਜ ਕੀਤੀ ਗਈ ਹੈਗੀ। ਨੀਮ ਫੌਜੀ ਬਲ ਦੇ ਉੱਤੇ ਪੁਲਿਸ ਦਾ ਵਾਹਨ ਰੋਕਣ ਦਾ ਦੋਸ਼ ਲਾਇਆ ਗਿਆ। ਨਾਗਾ ਭਾਈਚਾਰੇ ਦੀਆਂ ਰੈਲੀਆਂ ਦੇ ਮੱਦੇਨਜ਼ਰ ਮਣੀਪੁਰ ਦੇ ਵਿੱਚ ਸੁਰੱਖਿਆ ਦੇ ਹੋਰ ਸਖ਼ਤ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਜੀ। ਅੱਛਾ ਜੀ, ਰਾਹੁਲ ਗਾਂਧੀ ਨੇ ਫਲਾਇੰਗ ਕਿਸ ਕਿਹਨੂੰ ਕਰਤੀ? ਇਹ ਮਸਲਾ ਅੱਜ ਸੰਸਦ ਦੇ ਵਿੱਚ ਉੱਠ ਖੜਿਆ ਜੀ। ਅਸਲ ਸੰਸਦ ਦੇ ਵਿੱਚ ਨਾ ਰਾਹੁਲ ਗਾਂਧੀ ਬੜਾ ਤਿੱਖਾ ਬੋਲਿਆ, ਪਤਾ ਨੀ ਤਾਂ ਰਾਹੁਲ ਗਾਂਧੀ ਨੇ ਜਿਹੜੀ ਆ ਯਾਤਰਾ ਕੱਢੀ ਸੀ ਭਾਰਤ ਜੋੜੋ, ਉਹਦੇ 'ਚ ਉਹਨੂੰ ਖਾਲਸਾ ਲੋਕਾਂ ਦਾ ਸਹਿਯੋਗ ਮਿਲ ਗਿਆ, ਉਹਦੇ 'ਚ ਉਹਨੂੰ ਉਤਸ਼ਾਹ ਮਿਲ ਗਿਆ। ਪਤਾ ਨੀ ਆਖਿਆ ਪਿਆ ਸੀ ਜਿਹੜੀ ਉਹਦੀ ਮੈਂਬਰਸ਼ਿਪ ਖਤਮ ਕਰਤੀ ਜੀ, ਮਸੀਂ ਮਸੀਂ ਉਹ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਲੋਕ ਸਭਾ ਜਾ ਪਹੁੰਚਿਆ। ਬੜਾ ਤਿੱਖਾ ਬੋਲਿਆ ਅੱਜ। ਹਰਸਿਮਰਤ ਕੌਰ ਬਾਦਲ ਵੀ ਬੜਾ ਤਿੱਖਾ ਬੋਲੀ, ਹਰਸਿਮਰਤ ਕੌਰ ਬਾਦਲ ਵੀ ਭਾਜਪਾ ਦੇ ਖਿਲਾਫ ਬੋਲਦੀ ਨਜ਼ਰ ਆਈ, ਪੰਜਾਬ ਦੇ ਮਸਲੇ ਉਠਾਉਂਦੀ ਵੀ ਨਜ਼ਰ ਆਈ, ਤਾਂ ਇਹ ਹੈਰਾਨੀਜਨਕ ਹੀ ਸੀਗਾ ਦੋਨਾਂ ਦਾ। ਰਾਹੁਲ ਗਾਂਧੀ ਜਦੋਂ ਬੋਲ ਕੇ ਗਿੱਲ ਸਾਹਿਬ ਨਿਕਲ ਰਿਹਾ ਸੀ ਉੱਥੋਂ, ਉਦੋਂ ਬਾਅਦ ਜਿਹੜਾ ਗਾ ਸਮ੍ਰਿਤੀ ਇਰਾਨੀ ਜਿਹੜੀ ਕੈਬਨਿਟ ਮੰਤਰੀ ਆ ਉਹ ਬੋਲ ਰਹੀ ਸੀਗੀ ਇਸੇ ਵਿਸ਼ੇ ਦੇ ਉੱਤੇ। ਤਾਂ ਜਦੋਂ ਰਾਹੁਲ ਗਾਂਧੀ ਨਿਕਲਿਆ
ਉਦੋਂ ਹੀ ਸਮ੍ਰਿਤੀ ਇਰਾਨੀ ਨੇ ਇਲਜ਼ਾਮ ਲਾਇਆ ਕਿ ਰਾਹੁਲ ਗਾਂਧੀ ਨੇ ਸਦਨ ਤੋਂ ਨਿਕਲਦਿਆਂ ਹੋਇਆਂ ਫਲਾਈਂਗ ਕਿਸ ਕੀਤੀ ਆ। ਹੁਣ ਇਹ ਨਾ ਤਾਂ ਕਿਸੇ ਵੀਡੀਓ ਚ ਆਇਆ ਗਿੱਲ ਸਾਹਿਬ, ਨਾ ਕਿਸੇ ਤਸਵੀਰ ਚ ਆਇਆ ਕਿ ਰਾਹੁਲ ਗਾਂਧੀ ਫਲਾਈਂਗ ਕਿਸ ਕਰ ਰਿਹਾ। ਬੀਜੇਪੀ ਦੀ ਲੀਡਰ ਔਰ ਕੈਬਨਿਟ ਮੰਤਰੀ ਸਮ੍ਰਿਤੀ ਇਰਾਨੀ ਨੇ ਇਸ ਵਿਸ਼ੇ ਦੇ ਉੱਤੇ ਦੱਬ ਕੇ ਭਾਸ਼ਣ ਦਿੱਤਾ, ਦੇਖੋ ਜੀ ਇਹ ਔਰਤ ਵਿਰੋਧੀ ਮਾਨਸਿਕਤਾ, ਦੇਖੋ ਜੀ ਇਹ ਰਾਹੁਲ ਗਾਂਧੀ ਇੱਦਾਂ ਦੀ ਮਾਨਸਿਕਤਾ, ਇਹਨੇ ਬੀਜੇਪੀ ਦੀਆਂ ਮਹਿਲਾ ਜਿਹੜੀਆਂ ਮੈਂਬਰ ਪਾਰਲੀਮੈਂਟ ਨੇ ਉਹਨਾਂ ਕਨੀ ਦੇਖ ਕੇ ਫਲਾਈਂਗ ਕਿਸ ਕੀਤੀ ਆ। ਔਰ ਇਸ ਵਿਸ਼ੇ ਦੇ ਉੱਤੇ ਪਤਾ ਲੱਗਿਆ ਕਿ ਬੀਜੇਪੀ ਦੀਆਂ ਜਿੰਨੀਆਂ ਔਰਤ MP ਨੇ ਉਹ ਇੱਕ ਚਿੱਠੀ ਵੀ ਲੈ ਕੇ ਚਲੀਆਂ ਗਈਆਂ ਨੇ ਸੰਸਦ ਦੇ ਜਿਹੜੇ ਸਭਾਪਤੀ ਨੇ ਉਹਨਾਂ ਦੇ ਕੋਲੇ, ਤਾਂ ਇਹ ਮਸਲਾ ਵੀ ਕਾਫੀ ਭਖਿਆ। ਕਾਂਗਰਸ ਹੀ ਕਹਿ ਰਹੇ ਨੇ ਕਿ ਇੱਦਾਂ ਦੀ ਕੋਈ ਗੱਲ ਹੀ ਨਹੀਂ ਸੀਗੀ, ਵਿੱਚ ਕੁਛ ਲੋਕ ਕਹਿ ਰਹੇ ਨੇ ਕਾਂਗਰਸ ਦੇ ਭਾਵੇਂ ਵੀਡੀਓ ਕੋਈ ਨੀ ਸਾਹਮਣੇ ਆਈ, ਫੋਟੋ ਕੋਈ ਨੀ ਸਾਹਮਣੇ ਆਈ, ਲੇਕਿਨ ਵਿੱਚ ਕਹਿ ਰਹੇ ਕਿ ਰਾਹੁਲ ਗਾਂਧੀ ਦੇ ਉੱਥੇ ਕੁਛ ਕਾਗਜ਼ ਜਾਂਦੇ ਦੇ ਡਿੱਗ ਪਏ ਸੀ, ਉਹਦੇ ਤੇ ਬੀਜੇਪੀ ਵਾਲੇ ਹੱਸੇ ਸੀ, ਤਾਂ ਕਰਕੇ ਮਤਲਬ ਉਹਨੇ ਜਿਹੜਾ ਸੰਸਦ ਕਨੀ ਇਸ ਤਰੀਕੇ ਦੇ ਨਾਲ ਕੀਤਾ ਸੀ, ਕੀਤਾ ਸੀ ਜਾਂ ਨਹੀਂ ਕੀਤਾ ਸੀ ਉਹਨੇ ਕਿਹਾ ਨੀ ਜਾ ਸਕਦਾ, ਕੋਈ ਵੀਡੀਓ ਜਾਂ ਤਸਵੀਰ ਆਵੇ ਤਾਂ ਸਾਰਾ ਕੁਝ ਸਾਹਮਣੇ ਆ ਜਾਊਗਾ। ਜੀ ਸੁਨੀਲ ਜਾਖੜ ਦੇ ਨਾਲ ਰੰਧਾਵਾ ਕਹਿ ਗਿਆ ਸੁਖਜਿੰਦਰ, ਪੂਰਾ ਚੱਲ ਰਿਹਾ ਜੀ ਇਹਨਾਂ ਦਾ ਆਪਸ ਦੇ ਵਿੱਚ ਤਣਾਤਣੀ ਦਾ ਮਾਹੌਲ। ਇਹ ਜਦੋਂ ਕਾਂਗਰਸ ਦੇ ਵਿੱਚ ਸੀ ਉਦੋਂ ਵੀ ਇਹਨਾਂ ਤੇ ਖਾਸਾ ਰੇੜਕਾ ਚੱਲਦਾ ਸੀ, ਤੇ ਹੁਣ ਤਾਂ ਪੂਰਾ ਹੀ ਕੰਮ ਵਧਿਆ ਹੋਇਆ, ਇੱਕ ਦੂਜੇ ਦੇ ਦੇਹ ਤਰੇ ਦੀ ਰਹਿ ਤਰੇ ਦਾ ਕੰਮ ਚੱਲਦਾ ਹੈਗਾ। ਜਾਖੜ ਪਿਛਲੇ ਦਿਨਾਂ ਦੇ ਵਿੱਚ ਸੁਖਜਿੰਦਰ ਰੰਧਾਵੇ ਦੇ ਪਿੱਛੇ ਪਿਆ ਹੋਇਆ ਸੀ, ਗੈਂਗਸਟਰਾਂ ਦਾ ਜ਼ਿਕਰ ਵੀ ਕਰ ਰਿਹਾ ਸੀ, ਉਦੋਂ ਰੰਧਾਵਾ ਕਹਿੰਦਾ ਵੀ ਤੈਨੂੰ ਤੇਰੇ ਪਰਿਵਾਰ ਨੂੰ ਕਾਂਗਰਸ ਨੇ ਕੀ ਕੁਛ ਨੀ ਕੀਤਾ, ਤੂੰ ਉਸੇ ਕਾਂਗਰਸ ਦੇ ਛੁਰਾ ਮਾਰ ਰਿਹਾ। ਰੰਧਾਵਾ ਕਹਿੰਦਾ ਕਿ ਤੂੰ ਜਿੰਨਾ ਨੂੰ ਸਾਰੀ ਉਮਰ ਦਾ ਗਾਲਾਂ ਕੱਢਦਾ ਸੀ, ਹੁਣ ਉਹਨਾਂ ਨੇ ਤੇਰੀ ਬਾਂਹ ਮਰੋੜ ਲਈ ਕਿਸੇ ਕਾਰਨ, ਹੁਣ ਤੂੰ ਮਤਲਬ ਉਹਨਾਂ ਦੇ ਸੋਹਲੇ ਗਾਉਣਾ, ਤਾਂ ਸਾਨੂੰ ਨੈਤਿਕਤਾ ਦੀਆਂ ਗੱਲਾਂ ਸਿਖਾਉਣਾ ਗਾ। ਖਾਸੀਆਂ ਗੱਲਾਂ ਜਿਹੜੀਆਂ ਮਤਲਬ ਸੁਖਜਿੰਦਰ ਰੰਧਾਵਾ ਸੁਨੀਲ ਜਾਖੜ ਖਿਲਾਫ਼ ਬੋਲ ਰਿਹਾ, ਤੇ ਉਧਰ ਸੁਨੀਲ ਜਾਖੜ ਰੰਧਾਵੇ ਦੇ ਖਿਲਾਫ਼ ਬੋਲ ਰਿਹਾ। ਅਸਲ ਵਿੱਚ ਪੋਲੀਟਿਕਸ ਵੀ ਇਹੀ ਰਹਿ ਗਈ ਗੱਲ ਸਾਹਿਬ, ਊਂ ਤਾਂ ਇਹ ਲਾਈਨ ਲਾਈਨ ਦੇ ਵਿੱਚ ਕੋਈ ਨਜ਼ਰ ਨਹੀਂ ਆਉਂਦੇ, ਇਹ ਬੜਾ ਵਧੀਆ ਵੀ ਇੱਕ ਦੂਜੇ ਦੇ ਖਿਲਾਫ਼ ਚੱਲੀ ਜਾਓ। ਜੀ ਅੱਛਾ, ਨਰੋੜ ਜੈਮਲ ਸਿੰਘ ਦੀ ਜ਼ਮੀਨ ਦਾ ਜਿਹੜਾ ਮਾਮਲਾ ਹੈ ਉਹ ਕੀ ਹੈ? ਗੱਲ ਸਾਹਿਬ ਇਹ ਨਰੋਟ ਜੈਮਲ ਸਿੰਘ ਦੀ ਜ਼ਮੀਨ ਦਾ ਮਸਲਾ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਅੱਜ ਇਹਦੇ ਤੇ ਖਾਸੇ ਤਣਾਕੇ ਪੂਰਾ ਦਿਨ ਪੈਂਦੇ ਨਜ਼ਰ ਆਏ ਕਿ ਪਠਾਨਕੋਟ ਜ਼ਿਲ੍ਹੇ ਦੇ ਜਿਹੜਾ ਬਾਰਡਰ ਏਰੀਏ ਦੇ ਵਿੱਚ ਇਹ ਪੈਂਦੀ ਹੈ ਜ਼ਮੀਨ, ਰਾਵੀ ਦਰਿਆ ਉੱਥੇ ਜਾ ਵੜਦਾ, ਔਰ ਇਹ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਹੈ ਖਾਬ ਦੀ, ਉਹ ਉੱਥੇ ਨਰੋਟ ਜੈਮਲ ਸਿੰਘ ਦੀ ਇਹ ਜ਼ਮੀਨ, ਕਿਉਂਕਿ ਜਿਹੜੀ ਬਲਾਕ ਦੀ ਜ਼ਮੀਨ ਆ ਉੱਥੋਂ ਜਿੰਨੀ ਮਰਜ਼ੀ ਕਹਿੰਦੇ ਖਨਨ ਕੀਤੀ ਜਾ ਸਕਦੀ ਆ, ਖਨਨ ਮਾਫੀਆ ਦੀ ਉਸ ਜ਼ਮੀਨ ਦੇ ਉੱਤੇ ਅੱਖ ਸੀਗੀ। ਔਰ ਜਿਵੇਂ ਜ਼ਿਕਰ ਕੀਤਾ ਸੀ ਕਿ ਇਸ ਦੇ ਵਿੱਚ ਕਾਫੀ ਤੰਦਾਂ ਖੁੱਲਦੀਆਂ ਨਜ਼ਰ ਆ ਰਹੀਆਂ ਨੇ, ਫਰਵਰੀ ਮਹੀਨੇ ਦੀ 21 ਤਰੀਕ ਨੂੰ ਇੱਕ BDPO ਨੂੰ ਪ੍ਰਮੋਟ ਕਰਕੇ DDPO ਬਣਾਇਆ ਗਿਆ, ਉਦੋਂ ਬਾਅਦ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਚਿੱਠੀ ਲਿਖਦਾ ਕਿ DDPO ਨੂੰ ADC ਲਾ ਦਿਓ, ਔਰ ਉਸੇ ਫਰਵਰੀ ਦੀ 27 ਤਰੀਕ ਨੂੰ ਉਹਦੀ ਰਿਟਾਇਰਮੈਂਟ ਹੁੰਦੀ ਆ, ਉਦੋਂ 3-4 ਦਿਨ ਪਹਿਲਾਂ ਉਹਨੂੰ ਚੱਕ ਕੇ ADC ਲਾਉਂਦੇ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਔਰ ਉਹ ਉਸ ਤੋਂ ਬਾਅਦ ਪੰਚਾਇਤ ਦੀ ਜ਼ਮੀਨ ਜਿਹੜੇ ਪ੍ਰਾਈਵੇਟ ਪਟੀਸ਼ਨਰ ਹੁੰਦੇ ਨੇ ਉਹਨਾਂ ਦੇ ਨਾਂ ਡਿਸੀਜਨ ਦੇ ਜਾਂਦਾ, 27 ਨੂੰ ਰਿਟਾਇਰ ਹੋ ਜਾਂਦਾ, ਤਾਂ 10 ਦਿਨਾਂ ਦੇ ਵਿੱਚ ਇੱਕ BDPO ਨੂੰ DDPO ਲਾ ਕੇ ADC ਲਾ ਕੇ ਜਿਹੜਾ ਡਿਸੀਜਨ ਹੋਇਆ ਉਹਦੇ 'ਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਤੇ ਉਂਗਲ ਉੱਠ ਰਹੀ ਆ। ਪਤਾ ਲੱਗਿਆ ਗੱਲ ਸਾਹਿਬ ਦੀਆਂ ਤੰਦਾਂ ਹੁਣ ਹੋਰ ਖੁੱਲ ਗਈਆਂ ਕਿ ਕੱਲ੍ਹ ਭਗਵੰਤ ਮਾਨ ਨੂੰ ਦਿੱਲੀ ਗਿਆ ਕੇਜਰੀਵਾਲ ਕੋਲੇ ਫਾਈਲਾਂ ਲੈ ਕੇ ਸਾਰੀਆਂ, ਔਰ ਉੱਥੋਂ ਗਿੱਲ ਸਾਹਿਬ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਮਾਝੇ ਦੇ ਵਿੱਚ ਦੁਆਬੇ ਦੇ ਵਿੱਚ ਕਾਫੀ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਣ ਦੇ ਆਸਾਰ ਵੀ ਬਣਦੇ ਨਜ਼ਰ ਆ ਰਹੇ ਨੇ, ਕਿਉਂਕਿ ਕਟਾਰੂ ਚੱਕ 1 ਨਹੀਂ 2 ਨਹੀਂ ਕਈ ਮਸਲਿਆਂ ਦੇ ਵਿੱਚ ਉਲਝਦਾ ਨਜ਼ਰ ਆ ਗਿਆ। ਉਦੋਂ ਕੁਲਦੀਪ ਸਿੰਘ ਧਾਲੀਵਾਲ ਤੋਂ 2 ਵੱਡੇ ਮਹਿਕਮੇ ਲਈ ਲਏ ਸੀ, ਪੰਚਾਇਤ ਮੰਤਰੀ ਦਾ ਉਹਨਾਂ ਕੋਲੇ ਖਾਸਾ ਵੱਡਾ ਮਹਿਕਮਾ ਸੀ ਉਹ ਲੈ ਲਿਆ ਸੀ, ਹੁਣ ਤਾਂ ਉਹ NRI ਮਾਮਲਿਆਂ ਦੇ ਮੰਤਰੀ ਨੇ, ਤੇ ਕਿਤੇ ਇਹ ਨਾ ਹੋਵੇ ਇਸ ਵਿਸ਼ੇ ਦੇ ਵਿੱਚ ਉਹ ਵੀ ਜਾਵੇ, ਕਿਉਂਕਿ ਜਿਹੜੀ ਇਹ ਜ਼ਮੀਨ ਹੈ ਨਾ 92 ਕਿੱਲੇ ਤੋਂ ਵੱਧ ਜ਼ਮੀਨ ਹੈ ਗਿੱਲ ਸਾਹਿਬ ਨਰੋਠ ਜੈਮਲ ਸਿੰਘ ਦੀ ਇਹ ਉਸ ਬਲਾਕ ਦੀ, ਔਰ ਇਸ ਜ਼ਮੀਨ ਦੇ ਉੱਤੇ ਪਹਿਲਾਂ ਵੀ ਕਈ ਵਾਰ ਜਿਹੜਾ ਗਾ ਉਹ ਭੂ ਮਾਫੀਆ ਆਖਰ ਰੱਖ ਚੁੱਕਿਆ ਗਾ, ਇਹ ਪਹਿਲੀ ਵਾਰ ਨਹੀਂ ਹੋਇਆ, ਕਿਉਂਕਿ ਇਦੋਂ ਪਹਿਲਾਂ ਵੀ ਜਿਹੜੀਆਂ ਜਦੋਂ ਇਹਦੇ ਤੱਥ ਫਰੋਲੇ ਗਏ ਆ ਤਾਂ ਪਤਾ ਲੱਗਿਆ ਗਾ ਕਿ 2021 ਦੇ ਵਿੱਚ ਵੀ ਇਸ ਜ਼ਮੀਨ ਦੇ ਉੱਤੇ ਜਿਹੜਾ ਤਾਰਾਗੜ੍ਹ ਪੁਲਿਸ ਨੇ 7 ਅਪ੍ਰੈਲ 2021 ਨੂੰ ਅਣਪਛਾਤਿਆਂ ਖਿਲਾਫ਼ ਨਜਾਇਜ਼ ਮਾਈਨਿੰਗ ਦਾ ਕੇਸ ਦਰਜ ਕੀਤਾ ਸੀ,
ਔਰ ਇਹਦੇ ਚ ਇੱਕ ਗੱਲ ਹੋਰ ਜਿਹੜੀ ਗੱਲ ਸਾਹਿਬ ਸਾਹਮਣੇ ਆਈ ਆ ਕਿ ਉੱਥੇ ਇੰਨੀ ਵੱਡੀ ਪੱਧਰ ਦੇ ਉੱਤੇ ਇਹ ਜਿਹੜਾ ਖਨਨ ਮਾਫੀਆ ਸਰਗਰਮ ਸੀ, ਪਿੰਡ ਦਾ ਇੱਕ ਬੰਦਾ ਦਰਖਾਸਤ ਦਿੰਦਾ ਜਾ ਕੇ ਸਮਾਜ ਸੇਵੀ ਕਿ ਦੇਖੋ ਜੀ ਇਸ 2021 ਦੀ ਗੱਲ ਕਰਦਾ ਮੈਂ ਪਿਛਲੀ ਸਰਕਾਰ ਵੇਲੇ ਦੀ ਉਦੋਂ ਕਿ ਦੇਖੋ ਜੀ ਇੱਥੇ ਮਾਫੀਆ ਸਰਗਰਮਾ ਇੱਥੋਂ ਜਿਹੜਾ ਗਾ ਉਹ ਮਾਫੀਆ ਖਨਨ ਲਿਜਾ ਰਿਹਾ ਔਰ ਉਸ ਤੋਂ ਬਾਅਦ ਜਿਹੜਾ ਬੰਦਾ ਦਰਖਾਸਤ ਦਿੰਦਾ ਉਹਦੇ ਖਿਲਾਫ਼ ਕੇਸ ਦਰਜ ਹੋ ਜਾਂਦਾ ਔਰ ਉਹਦੇ ਉੱਤੇ ਜਿਹੜਾ ਕੇਸ ਦਰਜ ਹੁੰਦਾ ਉਹ ਵੀ ਹੈਰਾਨੀਜਨਕ ਹੁੰਦਾ ਗਾ। ਕਹਿੰਦੇ ਜੀ ਇਹਦੇ ਟਿੱਪਰ ਇੱਥੋਂ ਚੱਲਦੇ ਆ, ਇਹਦਾ ਜਿਹੜਾ ਇੱਥੋਂ ਜਿਹੜੇ ਇਹਦੇ ਠੇਲੇ ਚੱਲਦੇ ਆ ਉਹ ਬੰਦੇ ਕੋਲੇ ਨਾ ਕੋਈ JCB ਆ ਨਾ ਕੋਈ ਟਿੱਪਰ ਆ ਨਾ ਠੇਲਾ, ਉਹ ਉਹਦੇ ਤੇ ਵਿਚਾਰੇ ਤੇ ਚੱਕ ਕੇ FIR ਕਰਤੀ। ਉਦੋਂ ਬਾਅਦ ਉਹ ਗਵਾਹ ਵੀ ਲੈ ਗਿਆ, ਸਾਰਾ ਪਿੰਡ ਪੰਚਾਇਤ ਵੀ ਜਾ ਖੜੀ ਉਹਦੇ ਨਾਲ, ਫਿਰ ਵੀ ਉਹਦਾ ਕੇਸ ਦਰਜ ਰੱਦ ਨਹੀਂ ਕੀਤਾ ਔਰ ਦੂਜੇ ਪਾਸੇ ਮਾਫੀਆ ਖਿਲਾਫ ਦਰਜ ਨਹੀਂ ਕੀਤਾ। ਸੋ ਇਹਦੇ ਚ ਪਿਛਲੀਆਂ ਸਰਕਾਰਾਂ ਵੀ ਇਨਵੋਲਵ ਨੇ, ਹੁਣ ਵਾਲੀ ਸਰਕਾਰ ਦੇ ਵੀ ਕੈਬਨਿਟ ਮੰਤਰੀਆਂ ਦੀ ਜਾਂਚ ਹੋਣੀ ਚਾਹੀਦੀ ਆ ਤੇ ਅਫਸਰਸ਼ਾਹੀ ਦੇ ਵਿੱਚ ਇਸ ਵਿਸ਼ੇ ਨੂੰ ਲੈ ਕੇ ਬਹੁਤ ਵੱਡੀ ਚਰਚਾ ਛਿੜੀ ਹੋਈ ਆ ਜੀ। ਕਮਲਨਾਥ 1984 ਦੀ ਸਿੱਖ ਨਸਲ ਕੁਸ਼ੀ 'ਚ ਇਹਦਾ ਹੱਥ ਸੀ ਤੇ ਸਾਬਕਾ ਮੁੱਖ ਮੰਤਰੀ ਹੈ ਮੱਧ ਪ੍ਰਦੇਸ਼ ਦਾ, ਹੁਣ ਕੀ ਕਹਿੰਦਾ ਹਿੰਦੂ ਰਾਸ਼ਟਰ ਬਾਰੇ? ਇੱਕ ਨਾ ਬਾਬਾ ਹੈਗਾ ਗਿੱਲ ਸਾਹਿਬ, ਬਾਬਾ ਦਾ ਕਹਿੰਦਾ ਹੈਗਾ ਉਹ, ਮੈਨੂੰ ਤਾਂ ਉਹ ਐਂ ਲੱਗਦਾ ਹੁੰਦਾ ਵੀ ਬੜਾ ਬੰਦਾ ਇਹ, ਉਹ ਜਿਹਦੇ ਕੋਲ ਇੰਦਰਜੀਤ ਨਿੱਕੂ ਗਿਆ ਸੀ ਵੱਲ ਜਾਇਆ ਆ, ਉਹ ਬਾਬਾ ਅਸਲ ਦੇ ਵਿੱਚ ਸਾਰੇ ਮਸਲੇ ਦੀ ਜੜ, ਉਹ ਜਿਹਦੇ ਕੋਲ ਦੋ ਵਾਰ ਇੰਦਰਜੀਤ ਨਿੱਕੂ ਜਾਇਆ ਆ, ਪਹਿਲੀ ਵਾਰ ਗਿਆ ਲੋਕਾਂ ਨੇ ਨਿੱਕੂ ਗੱਲ ਨਾਲ ਲਾਇਆ, ਲੋਕਾਂ ਨੂੰ ਬਾਬੇ ਕਰਕੇ ਨੀ, ਲੋਕਾਂ ਨੂੰ ਇਹ ਆਇਆ ਵੀ ਆ ਸਾਡਾ ਪੰਜਾਬੀ ਭਾਈ ਆ, ਕਿਉਂ ਬਾਬੇ ਦੇ ਜਾ ਕੇ ਇਹ ਜਿਹੜਾ ਗਾ ਉਹ ਮੱਥਾ ਰਗੜ ਰਿਹਾ, ਇਹਦੀ ਸਾਨੂੰ ਹੈਲਪ ਕਰਨੀ ਚਾਹੀਦੀ ਆ, ਲੋਕਾਂ ਨੇ ਉਹਦੀ ਹੈਲਪ ਕੀਤੀ। ਪਰ ਉਹ ਦੁਬਾਰੇ ਫਿਰ ਉਸ ਬਾਬੇ ਦੇ ਗਿਆ ਔਰ ਉੱਥੇ ਜਾ ਕੇ ਉਹ ਬਾਬੇ ਨੇ ਫਿਰ ਉਹਨੂੰ ਮਤਲਬ ਜਿਹੜਾ ਗਾ ਕਿਹਾ ਕਿ ਦੇਖੋ, ਉਦੋਂ ਵੀ ਬਿਆਨ ਜਿਹੜਾ ਬਾਬੇ ਨੇ ਬੜਾ ਜਿਹੜਾ ਗਾ ਤੱਥਾਂ ਤੋਂ ਦੂਰ ਹੋ ਕੇ ਦਿੱਤਾ ਸੀਗਾ ਕਿ ਸਿੱਖ ਤਾਂ ਜਿਹੜੇ ਉਹ ਹਿੰਦੂਤਵ ਨੂੰ ਬਚਾਉਣ ਦੇ ਲਈ ਸੀ। ਔਰ ਹੁਣ ਕਮਲਨਾਥ ਜਿਹੜਾ ਮੱਧ ਪ੍ਰਦੇਸ਼ ਦਾ ਸਾਬਕਾ ਮੁੱਖ ਮੰਤਰੀ ਆ, ਕਾਂਗਰਸ ਦਾ ਲੀਡਰ ਹੈ, ਉਹਨੇ ਉਸੇ ਬਾਬੇ ਨੂੰ ਮੱਧ ਪ੍ਰਦੇਸ਼ ਸੱਦਿਆ, ਬਾਬਾ ਬਗੇਸ਼ਵਰ ਧਾਮ ਵਾਲਾ ਧਰਿੰਦਰ ਸ਼ਾਸਤਰੀ ਹੈ ਇਹਦਾ ਨਾਂ, ਧਰਿੰਦਰ ਸ਼ਾਸਤਰੀ ਨੂੰ, ਔਰ ਉੱਥੇ ਸੱਦ ਕੇ ਗਿੱਲ ਸਾਹਿਬ ਉਹਦੀ ਬੜੀ ਪੂਜਾ ਕੀਤੀ, ਉਹਦਾ ਬੜਾ ਮਤਲਬ ਸਾਰੇ ਪਰਿਵਾਰ ਨੇ ਬਾਬੇ ਦੀ ਸੇਵਾ ਕੀਤੀ ਔਰ ਉੱਥੇ ਉਹਨੂੰ ਸਵਾਲ ਖੜਾ ਕਰਤਾ ਪੱਤਰਕਾਰਾਂ ਨੇ ਕਮਲਨਾਥ ਨੂੰ, ਕਹਿੰਦੇ ਕਮਲਨਾਥ ਜੀ ਇਹ ਜਿਹੜਾ ਬਾਬਾ ਤੁਸੀਂ ਸੱਦੀ ਬੈਠੇ ਹੋ ਇਹ ਤਾਂ ਸਿੱਧਾ ਕਹਿੰਦਾ ਹਿੰਦੂ ਰਾਸ਼ਟਰ ਬਣੂ, ਹਿੰਦੂ ਰਾਸ਼ਟਰ ਬਣਾਵਾਂਗੇ, ਇਹ ਤਾਂ ਕੰਮ ਹੀ ਹਿੰਦੂ ਰਾਸ਼ਟਰ ਲਈ ਕਰ ਰਿਹਾ, ਤੁਸੀਂ ਕਾਂਗਰਸੀ ਲੀਡਰ ਤੁਹਾਡਾ ਦੇ ਨਾਲ ਕੀ ਉਹ ਹੈ ਮੇਲ ਹੈ? ਤਾਂ ਕਮਲਨਾਥ ਉੱਥੇ ਕਹਿੰਦਾ ਕਿ ਹਿੰਦੂ ਰਾਸ਼ਟਰ ਬਣਾਉਣ ਦੀ ਜਿਹੜੀ ਬਾਤ ਹੈ, 82% ਲੋਕ ਤਾਂ ਭਾਰਤ ਦੇ ਕਹਿੰਦਾ ਹਿੰਦੂ ਹੈਗੇ ਨੇ, ਧਰਮਿੰਦਰ ਸ਼ਾਸਤਰੀ ਜਿਹੜਾ ਬਾਬਾ ਇਹ ਕੀ ਕਹਿੰਦਾ ਹਿੰਦੂ ਪੈਦਾ ਕਰ ਰਿਹਾ? ਜਿਸ ਦੇਸ਼ ਦੇ ਕਹਿੰਦਾ 82% ਲੋਕ ਹਿੰਦੂ ਹੋਣ ਉੱਥੇ ਬਹਿਸ ਹੀ ਨਹੀਂ ਹੋਣੀ ਚਾਹੀਦੀ, ਜੇ 82% ਲੋਕ ਹਿੰਦੂ ਨੇ ਤਾਂ ਇਹ ਕਹਿੰਦਾ ਹਿੰਦੂ ਰਾਸ਼ਟਰੀ ਆ, ਇਹ ਗੱਲ ਕਮਲਨਾਥ ਕਹਿ ਰਿਹਾ। ਉਸ ਕਾਂਗਰਸ ਦਾ ਲੀਡਰ, ਜਿਹੜੀ ਕਾਂਗਰਸ ਕਹਿੰਦੀ ਆ ਕਿ ਭਾਰਤ ਲੋਕਤੰਤਰ ਹੈ, ਭਾਰਤ ਜਮਹੂਰੀਅਤ ਪਸੰਦ ਮੁਲਕ ਹੈ, ਭਾਰਤ ਦੇ ਵਿੱਚ ਜਮਹੂਰੀਅਤ ਹੈ, ਉਹਦਾ ਕਮਲਨਾਥ ਕਹਿ ਰਿਹਾ ਕਿ 82% ਲੋਕ ਹਿੰਦੂ ਨੇ, ਭਾਰਤ ਹਿੰਦੂ ਰਾਸ਼ਟਰ ਹੈ। ਤੇ ਕਮਲਨਾਥ ਨੂੰ ਜੇ ਕੋਈ ਪੁੱਛੇ ਵੀ ਅਮਰੀਕਾ ਦੇ ਵਿੱਚ ਫਿਰ ਅਮਰੀਕਾ ਕ੍ਰਿਸਚੀਅਨ ਮੁਲਕ ਹੋ ਗਿਆ, ਯੂਰਪ ਦੇ ਵਿੱਚ ਫਿਰ ਯੂਰਪ ਦੇ ਵਿੱਚ ਯੂਰਪ ਕ੍ਰਿਸਚੀਅਨ ਮੁਲਕ ਹੋ ਗਿਆ, ਇਹ ਇਸ ਤਰੀਕੇ ਦੇ ਨਾਲ ਥੋੜੀ ਸਟਰਕਚਰ ਚੇਂਜ ਹੁੰਦੇ ਆ। ਇਹ ਸਵਾਲ ਕਮਲਨਾਥ ਦੇ ਉੱਤੇ ਖੜਾ ਹੁੰਦਾ, ਜਾਂ ਤਾਂ ਕਮਲਨਾਥ ਗਿੱਲ ਸਾਹਿਬ RSS ਕਣੀ ਨੂੰ ਜਾ ਰਹੇ ਆ, ਧਰਮਿੰਦਰ ਸ਼ਾਸਤਰੀ ਜਿਹੜਾ ਬਾਬਾ ਗਾ ਇਹ ਬੜਾ ਮਤਲਬ ਪਿੱਛੇ ਰਹਿ ਕੇ ਜਿਹੜਾ ਕੰਮ ਅੰਨਾ ਹਜ਼ਾਰੇ ਨਹੀਂ ਕਰ ਸਕਿਆ, ਰਾਮਦੇਵ ਨਹੀਂ ਕਰ ਸਕਿਆ, ਇਹ ਕਰਨ ਨੂੰ ਫਿਰਦਾ, ਇਹ ਕਾਂਗਰਸ ਦੇ ਵਿੱਚੋਂ ਹੀ ਬੰਦੇ ਲਿਜਾ ਰਿਹਾ ਜੀ। ਆਖਰੀ ਖਬਰ ਦਿਓ, ਪੰਜਾਬ ਤੋਂ ਵਿਦਿਆਰਥੀ ਵਿਦਿਆਰਥਣਾਂ ਜਿਹੜੀਆਂ ਆ ਰਹੀਆਂ ਘੱਟ ਉਮਰ ਦੇ, ਉਹਨਾਂ ਦੇ ਉਹਨਾਂ ਦੀਆਂ ਮੌਤਾਂ ਇੱਥੇ ਆਉਂਦੇ ਕੈਨੇਡਾ 'ਚ ਹੋ ਰਹੀਆਂ ਨੇ, ਜ਼ਿਆਦਾਤਰ ਦਿਲ ਫੇਲ ਹੋਣ ਕਰਕੇ। ਅਤੇ ਹਾਂ, ਬਰਨਾਲੇ ਜ਼ਿਲ੍ਹੇ 'ਚੋਂ ਕੋਈ ਕੁੜੀ ਆਈ ਸੀ ਜੀ? ਗਿੱਲ ਸਾਹਿਬ, ਸਾਡੇ ਬਰਨਾਲੇ ਜ਼ਿਲ੍ਹੇ 'ਚੋਂ ਸਹੌਰ ਪਿੰਡ ਤੋਂ ਇੱਕ ਕੁੜੀ ਆਈ ਸੀ, ਕਿਸਾਨ ਆਗੂ ਆ ਕੇਵਲ ਸਿੰਘ ਸਹੌਰ ਉਹਦੀ ਕੁੜੀ ਹੈ, ਔਰ ਇਸ ਮਨਪ੍ਰੀਤ ਕੌਰ ਦੀ 22 ਸਾਲਾਂ ਦੇ ਵਿੱਚ ਹਾਰਟ ਅਟੈਕ ਦੇ ਨਾਲ ਅੱਜ ਮੌਤ ਹੋ ਗਈ। ਇਹਦੇ ਬਾਪ ਨੇ 1 ਕਿੱਲਾ ਜ਼ਮੀਨ ਦਾ ਵੇਚ ਕੇ ਇਸ ਬੱਚੀ ਨੂੰ ਜਿਹੜਾ ਆਈਲੈਟਸ ਕਰਾ ਕੇ ਕੈਨੇਡਾ ਭੇਜਿਆ ਸੀ, ਟੋਰਾਂਟੋ ਦੇ ਵਿੱਚ ਪੜ੍ਹ ਰਹੀ ਸੀਗੀ, ਔਰ ਅੱਜ ਸਵੇਰੇ 3 ਵਜੇ ਪਰਿਵਾਰ ਨੂੰ ਫੋਨ ਆਇਆ ਹੈਗਾ ਕਿ ਤੁਹਾਡੀ ਬੱਚੀ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਇਸੇ ਤਰੀਕੇ ਨਾਲ ਹੁਸ਼ਿਆਰਪੁਰ ਦੇ ਵਿੱਚ ਅੱਜ ਇੱਕ ਫੋਨ ਆਇਆ ਕਿ ਤੁਹਾਡੇ ਬੱਚੇ ਦੀ ਜਿਹੜੀ ਬੁਖਾਰ ਚੜ੍ਹਨ ਦੇ ਨਾਲ ਮੌਤ ਹੋ ਗਈ। ਗਿੱਲ ਸਾਹਿਬ, ਪੰਜਾਬ ਦੇ ਵਿੱਚ ਕੋਈ ਹਫ਼ਤਾ ਅਜਿਹਾ ਨਹੀਂ ਜਾਂਦਾ ਜਦੋਂ ਹਾਰਟ ਅਟੈਕ ਦੇ ਨਾਲ 18, 19, 22 ਸਾਲਾਂ ਦੇ ਬੱਚਿਆਂ ਦੀਆਂ ਮੌਤਾਂ ਦੀਆਂ ਖ਼ਬਰਾਂ ਨਹੀਂ ਆ ਰਹੀਆਂ। ਮਾਪੇ ਚਿੰਤਤ ਨੇ, ਪੰਜਾਬ 'ਚ ਇੱਕ ਬਹੁਤ ਵੱਡੀ ਚਰਚਾ ਚੱਲ ਰਹੀ ਆ
ਕਿ ਕੈਨੇਡਾ ਦੇ ਵਿੱਚ ਹਾਰਟ ਅਟੈਕ ਦੇ ਨਾਲ ਸਟੱਡੀ ਵੀਜ਼ੇ ਤੇ ਗਏ ਹੋਏ ਬੱਚਿਆਂ ਦੀਆਂ ਐਡੀ ਵੱਡੀ ਪੱਧਰ ਤੇ ਮੌਤਾਂ ਕਿਉਂ ਹੋ ਰਹੀਆਂ? ਪੜ੍ਹਾਈ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਜਾਂ ਕੰਮ ਨਹੀਂ ਮਿਲ ਰਿਹਾ, ਜਾਂ ਉੱਥੇ ਗਿੱਲ ਸਾਹਿਬ ਜਿਹੜਾ ਹੈਗਾ ਵਰਕਲੋਡ ਬਹੁਤ ਜ਼ਿਆਦਾ ਆ, ਜਾਂ ਮਹਿੰਗਾਈ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਆ, ਜਾਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਕੀ ਕਾਰਨ ਹੈ? ਆਪਾਂ ਤਾਂ ਕੁਛ ਕਹਿ ਨਹੀਂ ਸਕਦੇ, ਆਉਣ ਵਾਲੇ ਦਿਨਾਂ ਦੇ ਵਿੱਚ ਸੋਚਣਾ ਜ਼ਰੂਰ ਚਾਹੀਦਾ ਗਿੱਲ ਸਾਹਿਬ, ਇਸ ਵਿਸ਼ੇ ਦੇ ਉੱਤੇ ਚਰਚਾ ਜ਼ਰੂਰ ਛੱਡਣੀ ਚਾਹੀਦੀ ਹੈ ਤਾਂ ਕਿ ਮਾਪਿਆਂ ਦੀ ਇੱਥੇ ਬੈਠਿਆਂ ਦੀ ਚਿੰਤਾ ਵੀ ਦੂਰ ਹੋਵੇ ਤੇ ਬੱਚਿਆਂ ਨੂੰ ਵੀ ਬਚਾਇਆ ਜਾਵੇ। ਬਹੁਤ ਔਖਾ ਹੈਗਾ ਜਦੋਂ ਆਪਣੀ ਜ਼ਿੰਦਗੀ ਦੀ ਸਾਰੀ ਪੂੰਜੀ ਵਿਦਿਆਰਥੀਆਂ ਦੇ ਉੱਤੇ ਲਾ ਕੇ ਮਾਪੇ ਸੱਤ ਸਮੁੰਦਰੋਂ ਪਾਰ ਭੇਜਦੇ ਨੇ ਤੇ ਉੱਥੋਂ ਜਦੋਂ ਮੰਦਭਾਗੀ ਖ਼ਬਰ ਆਉਂਦੀ ਹੈ ਨਾ ਤਾਂ ਬੜਾ ਪਰਿਵਾਰ ਝੱਲੇ ਨਹੀਂ ਜਾਂਦੇ, ਇਸ ਤਰ੍ਹਾਂ ਦੀ ਹਾਲਤ ਬਣੀ ਹੋਈ ਹੈ ਜੀ। ਲਓ ਜੀ, ਬਾਕੀ ਫਿਰ ਕੱਲ੍ਹ ਨੂੰ ਕਰਾਂਗੇ ਰਹਿੰਦੀਆਂ ਗੱਲਾਂ। ਧੰਨਵਾਦ, ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। ਦੋ ਹਫ਼ਤੇ ਬਾਅਦ ਉੱਗੇ ਵੈਦ ਰੂਬਲ ਜੀ ਮੇਰੇ ਨਾਲ ਸ਼ਾਮਿਲ ਹੁੰਦੇ ਨੇ। ਪੰਜ ਪੀੜ੍ਹੀਆਂ ਦੀ ਹਿਕਮਤ ਹੈ, ਪਰਿਵਾਰ ਜਿਹੜਾ ਟਾਂਡੇ ਦੇ ਨੇੜੇ ਪਿੰਡ ਹੈ, ਗਿੱਲ ਪਰਿਵਾਰ ਹੈ, ਪਰ ਵੈਦ ਰੂਬਲ ਕਰਕੇ ਕਿਉਂਕਿ ਸਾਰਾ ਪਰਿਵਾਰ ਇਸ ਪਾਸੇ ਹੈ, ਤੇ ਕਿਵੇਂ ਉਸ ਸਮੇਂ ਤੋਂ ਖਰਲਾਂ ਦੇ ਵਿੱਚੋਂ ਤੇ ਨਾਲ ਮਾਮਜਿਸਤਿਆਂ ਦੇ ਵਿੱਚੋਂ ਕੁੱਟੀਆਂ ਔਸ਼ਧੀਆਂ ਆਮ ਘਰਾਂ ਦੇ ਵਿੱਚ ਪਹੁੰਚਦੀਆਂ ਸੀ ਤੇ ਅਜੋਕੇ ਯੁੱਗ ਦੇ ਵਿੱਚ ਕਿਵੇਂ ਇਹ ਗੋਲੀਆਂ ਦੀ ਸ਼ਕਲ ਦੇ ਵਿੱਚ ਤੇ ਅਰਕ ਦੀ ਸ਼ਕਲ ਦੇ ਵਿੱਚ ਤੁਹਾਡੇ ਤੱਕ ਪਹੁੰਚਦੀਆਂ ਨੇ, ਅੱਜ ਗੱਲ ਮੈਂ ਇਹਦੇ ਤੇ ਕਰਨੀ ਹੈ ਤੇ ਆਯੁਰਵੇਦ ਨੂੰ ਵਰਤਿਆ ਕਿਵੇਂ ਜਾਣਾ ਹੈ, ਔਸ਼ਧੀਆਂ ਕਿਵੇਂ ਤਿਆਰ ਹੁੰਦੀਆਂ ਨੇ, ਇਹਦਾ ਖਾਣ ਦਾ ਕਿਸ ਤਰ੍ਹਾਂ ਤਰੀਕਾ, ਕਈ ਵਾਰ ਸ਼ਕਤੀ ਵਰਧਕ ਦੇ ਤੌਰ ਤੇ ਜਦ ਬੰਦਾ ਜੀ ਕਰਦਾ ਚੱਕ ਕੇ ਗੋਲੀ ਮੂੰਹ ਚ ਪਾ ਲੈਂਦਾ, ਇਸ ਤਰ੍ਹਾਂ ਨਹੀਂ ਹੈ। ਵੈਦ ਰੂਬਲ ਜੀ ਨੂੰ ਦੇ ਨਾਲ ਗੱਲਬਾਤ ਕਰਦੇ ਹਾਂ। ਵੈਦ ਜੀ ਸਵਾਗਤ ਹੈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਦ ਜੀ, ਮੈਂ ਗੱਲਬਾਤ ਕਰ ਰਿਹਾ ਸੀ ਬਈ ਇਹ ਹਿਕਮਤ ਆ ਜਿਹੜੀ ਇਹ ਅੱਜ ਦੀ ਨਹੀਂ, ਪਿਛਲੀਆਂ ਪੰਜ ਪੀੜ੍ਹੀਆਂ ਤੋਂ ਪਰਿਵਾਰ ਦੇ ਵਿੱਚ ਤੁਹਾਡੇ ਚੱਲੀ ਆਉਂਦੀ ਆ, ਪਰ ਹੁਣ ਤੋਂ ਜਦ ਤੋਂ ਲੈ ਕੇ ਆਯੁਰਵੇਦ ਪ੍ਰਣਾਲੀ ਦੇ ਬੇਸ ਦਾ ਕੋਈ ਫਰਕ ਨਹੀਂ, ਪਰ ਉਹ ਔਸ਼ਧੀਆਂ ਨੇ ਰੂਪ ਦੂਜਾ ਲੈ ਲਿਆ ਤੇ ਕੈਨੇਡਾ ਕੀ ਦੁਨੀਆ ਦੇ ਵਿੱਚ ਇਹ ਦਵਾਈਆਂ ਪਹੁੰਚਣ ਲੱਗ ਗਈਆਂ, ਤੇ ਇਸ ਦੇ ਬਾਰੇ ਅੱਜ ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਪਰਿਵਾਰ ਦੇ ਵਿੱਚ ਹਿਕਮਤ ਕਦ ਸ਼ੁਰੂ ਹੋਈ, ਉਹ ਜਿਹੜੇ ਨੁਸਖੇ ਨੇ ਉਹ ਅੱਜ ਤੱਕ ਕਿਵੇਂ ਚੱਲ ਰਹੇ ਨੇ? ਗਿੱਲ ਸਾਹਿਬ, 1890 ਤੋਂ ਲੈ ਕੇ ਸਟਾਰਟ ਹੋਇਆ, ਪੜਦਾਦਾ ਜੀ, ਦਾਦਾ ਜੀ, ਫਾਦਰ ਸਾਹਿਬ, ਮੈਂ ਤੇ ਹੁਣ ਮੇਰੇ ਬੱਚੇ ਅੱਗੇ ਇਹਨਾਂ ਦੇ ਬੱਚੇ ਵੀ ਜਿਹੜੇ ਆ ਉਹ ਸਾਰੇ ਜਿਹੜੇ ਕੋਰਸਾਂ ਦੇ ਵਿੱਚ ਪੈ ਗਏ। ਠੀਕ, ਸੋ 6ਵੀਂ ਪੀੜ੍ਹੀ ਤਿਆਰ ਹੁੰਦੀ ਪਈ ਹੈ। ਜਦੋਂ ਦੇਖੋ ਅਸੀਂ ਸਾਡੇ ਬਜ਼ੁਰਗ ਜਿਹੜੇ ਆ ਜਦੋਂ ਇਹ ਬਣਾਉਂਦੇ ਸੀ ਜੜੀਆਂ ਬੂਟੀਆਂ ਜਾਂ ਭਸਮਾਂ ਬਣਾਉਂਦੇ ਸੀ ਤੇ ਇਹਨਾਂ ਨੂੰ ਬੜਾ ਟਾਈਮ ਲੱਗਦਾ ਸੀ। ਜਿਵੇਂ ਲੋਹ ਭਸਮ ਹੈਗੀ ਹੈ, ਲੋਹ ਭਸਮ ਨੂੰ ਬਣਾਉਣ ਵਾਸਤੇ ਆਯੁਰਵੈਦਿਕ ਨੂੰ ਦਾ ਨਾਂ ਲੈਣਾ ਬੜਾ ਸੌਖਾ ਹੈ, ਪਰ ਇਹਨੂੰ ਬਣਾਉਣਾ, ਇਹਨੂੰ ਵਰਤਣਾ, ਕਿੱਦਾਂ ਵਰਤਣਾ, ਇਹ ਬੜੀ ਔਖੀ ਗੱਲ ਹੈ। ਜਦੋਂ ਇਹਦੇ ਰਿਜ਼ਲਟ ਮਿਲਦੇ ਆ ਤੇ ਫਿਰ ਸੋਨੇ ਦੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਸੋ ਮੈਨੂੰ ਯਾਦ ਹੈ ਜੀ ਕਿ ਜਦੋਂ ਲੋਹ ਭਸਮ ਦੀ ਮੈਂ ਇਕੱਲੀ ਗੱਲ ਕਰਨ ਲੱਗਾ ਛੋਟੀ ਜਿਹੀ, ਕਿ ਲੋਹ ਭਸਮ ਬਣਾਉਣ ਵਾਸਤੇ ਤੁਸੀਂ ਇਹ ਦੇਖੋ ਕਿ ਪਹਿਲੇ ਲੋਹਾ ਲਿਆਉਣਾ, ਲੋਹਾ ਜਿਹੜਾ ਹੈਗਾ ਜਦੋਂ ਖਰਾਦ ਦੇ ਵਿੱਚੋਂ ਆਪਾਂ ਖਰਾਦਦੇ ਹਾਂ ਤਾਂ ਉਹਦੀਆਂ ਧਾਰੀਆਂ ਜਿਹੀਆਂ ਨਿਕਲਦੀਆਂ ਜਿਹੜੀਆਂ, ਉਹ ਲੋਹਾ ਜਿਹੜਾ ਉਹ ਲੈ ਕੇ ਤੇ ਕੁੱਜੇ ਦੇ ਵਿੱਚ ਉਹਨਾਂ ਨੇ ਵੱਡੀ ਸਾਰੀ ਚਾਠੀ ਜਿਹੜੀ ਹੈ ਉਹਦੇ ਵਿੱਚ ਉਹਨੂੰ ਭਰ ਦੇਣਾ ਤੇ ਲਿਫ ਗਲਗਲ, ਇੱਕ ਗਲਗਲ ਆਉਂਦੀ ਹੈ, ਇੱਕ ਲਿਫ ਗਲਗਲ ਆਉਂਦੀ ਹੈ। ਜਿਹੜੀ ਲਿਫ ਗਲਗਲ ਹੈ ਉਹ ਘੱਟ ਤੋਂ ਘੱਟ ਵੀ 8-9-10 ਕਿਲੋ ਦੀ ਇੱਕ ਗਲਗਲ ਹੁੰਦੀ ਹੈ। ਸੋ ਉਹ ਗਲਗਲ ਦਾ ਪਾਣੀ ਕੱਢ ਕੱਢ ਉਹਦੇ ਵਿੱਚ ਪਾਣਾ, 1.5 ਸਾਲ ਤੱਕ ਪਾਣੀ ਪਾਉਂਦੇ ਰਹਿਣਾ, ਘੁੱਕਰ ਰੱਖਿਆ ਉਹਨੇ ਕੱਪੜਾ ਬੰਨ ਕੇ, ਤੇ 1.5 ਸਾਲ ਬਾਅਦ ਫਿਰ ਉਹਨੂੰ 101 ਵਾਰੀ ਪਾਠੀਆਂ ਦੀ ਅੱਗ ਦੇਣੀ। ਪਹਿਲੇ ਉਹਨੂੰ ਅੱਗ ਦੇਣੀ ਹੈ, ਫਿਰ ਸਟਾਰਟਿੰਗ ਤੋਂ ਅੱਗ ਦੇ ਕੇ ਸਵੇਰੇ ਕੱਢਣੀਆਂ, ਕੱਢ ਕੇ ਉਹਦੀਆਂ ਉਹਨੂੰ ਪੀਸ ਕੇ ਉਹਦੀਆਂ ਟਿੱਕੀਆਂ ਬਣਾਉਣੀਆਂ, ਫਿਰ ਉਹ ਟਿੱਕੀਆਂ ਉਹ ਜਿਹੜੀਆਂ ਹੈਗੀਆਂ ਉਹ ਕਦੀ ਕੁਆਰ ਦੇ ਵਿੱਚ, ਕਦੀ ਨਿੰਮ ਦੇ ਪੱਤਿਆਂ ਦੇ ਵਿੱਚ, ਕਦੀ ਅੱਕ ਦੇ ਪੱਤਿਆਂ ਦੇ ਵਿੱਚ ਵਾਰੀ ਵਾਰੀ ਰੱਖ ਕੇ ਤੇ ਉਹਨਾਂ ਨੂੰ 101 ਵਾਰੀ ਅੱਗ ਦੇਣੀ ਹੈ, 101 ਵਾਰੀ ਪੀਸੀ ਜਾਣੀ ਹੈ। ਫਿਰ ਉਹ ਜਿਹੜਾ ਲੋਹਾ ਜਦੋਂ ਬਣ ਗਿਆ ਭਸਮ ਤੇ ਪਾਣੀ ਦੇ ਉੱਤੇ ਸਿੱਟ ਦਿਓ ਤੇ ਪਾਣੀ ਦੇ ਉੱਤੇ ਤਰੇਗਾ, ਜਿਹੜਾ ਤਰੇਗਾ ਉਹ ਲੋਹ ਭਸਮ ਹੈ, ਤੇ ਜਿਹੜਾ ਬਹਿ ਜਾਏਗਾ ਉਹ ਕੁਛ ਨਹੀਂ, ਉਹ ਸਮਝੋ ਕਿ ਡੁਪਲੀਕੇਟ ਕੰਮ ਹੈ। ਸੋ ਇਸ ਤਰੀਕੇ ਦੇ ਨਾਲ
ਆਯੁਰਵੈਦਿਕ ਔਸ਼ਧੀਆਂ ਜਿਹੜੀਆਂ ਇਹ ਬਣਦੀਆਂ ਸੋ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਅੱਜ ਦੇ ਜਮਾਨੇ ਦੇ ਵਿੱਚ ਕਿ ਜੀ ਇਹ ਅਸੀਂ ਕੈਨੇਡਾ ਦੇ ਵਿੱਚ ਹੀ ਆਪ ਤਿਆਰ ਕਰਦੇ ਹਾਂ ਜਾਂ ਇੱਥੇ ਅਮਰੀਕਾ ਦੇ ਵਿੱਚ ਹੀ ਆਪ ਤਿਆਰ ਕਰਦੇ ਹਾਂ ਜਾਂ ਇੰਗਲੈਂਡ ਦੇ ਵਿੱਚ ਹੀ ਆਪ ਤਿਆਰ ਕਰਦੇ ਹਾਂ ਸੋ ਕਿਉਂਕਿ ਜਿਹੜੀਆਂ ਚੀਜ਼ਾਂ ਆਯੁਰਵੈਦਿਕ ਦੀਆਂ ਵਿਧੀ ਅਨੁਸਾਰ ਬਣਦੀਆਂ ਉਹਨਾਂ ਨੂੰ ਬਣਾਉਣ ਵਾਸਤੇ ਬੜਾ ਤਜਰਬਾ ਚਾਹੀਦਾ ਬੜਾ ਐਕਸਪੀਰੀਅੰਸ ਚਾਹੀਦਾ ਗੱਲੀ ਬਾਤੀ ਕੋਈ ਨਹੀਂ ਐਡਾ ਕਰਨੀਆਂ ਬੜੀਆਂ ਸੌਖੀਆਂ ਸੋ ਜੇ ਅਸੀਂ ਤਾਂ ਆਮ ਦੇਖਦੇ ਹਾਂ ਕਿ ਜਿਹੜੇ ਭੈਣ ਭਾਈ ਕੈਨੇਡਾ ਅਮਰੀਕਾ ਤੋਂ ਆਸਟ੍ਰੇਲੀਆ ਤੋਂ ਸਾਡੇ ਕੋਲ ਆਉਂਦੇ ਆ ਉਹ ਇੱਥੇ ਬਣਦੇ ਆ ਦੇਖ ਕੇ ਜਾਂਦੇ ਆ ਤੇ ਫਿਰ ਉਹ ਕਹਿੰਦੇ ਜੀ ਠੀਕ ਹੈ ਬਿਲਕੁਲ ਜਿਹੜਾ ਜਿੱਦਾਂ ਤੁਸੀਂ ਕਹਿੰਦੇ ਆ ਉਸੇ ਤਰੀਕੇ ਦੇ ਨਾਲ ਇਹ ਕੰਮ ਹੁੰਦਾ ਸੋ ਮੈਂ ਇਹ ਗੱਲ ਕਰਦੇ ਕਰਦੇ ਆਪਣਾ ਤੁਹਾਨੂੰ ਸਰੀ ਦਾ ਐਡਰੈਸ ਵੀ ਦੇ ਦਿੰਦਾ ਸੋ ਸਰੀ ਦੇ ਵਿੱਚ ਸਾਡਾ ਜਿਹੜਾ ਫੋਨ ਨੰਬਰ ਹੈ 7789170444 ਦੇ ਉੱਤੇ ਤੁਸੀਂ ਬਲਵਿੰਦਰ ਉਬਲ ਜੀ ਨਾਲ ਗੱਲ ਕਰ ਸਕਦੇ ਆ ਬੜੇ ਸਾਡੇ ਤਜਰਬੇਕਾਰ ਤੇ ਪੁਰਾਣੇ ਠੰਡੇ ਹੋਏ ਤਜਰਬੇਕਾਰ ਜਿਹੜੇ ਵੈਦ ਹੈ ਬਲਵਿੰਦਰ ਉਬਲ ਜੀ ਸੋ ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਹੋਵੇ ਕੋਈ ਵੀ ਪੇਟ ਦੀ ਬਿਮਾਰੀ ਜਾਂ ਚਮੜੀ ਦੀ ਬਿਮਾਰੀ ਜਾਂ ਦਿਮਾਗੀ ਪਰੇਸ਼ਾਨੀ ਜਾਂ ਜੋੜਾਂ ਦੀਆਂ ਦਰਦਾਂ ਜਾਂ ਡਿਸਕ ਦੀ ਪ੍ਰੋਬਲਮ ਸਰਵਾਈਕਲ ਪ੍ਰੋਬਲਮ ਜਾਂ ਲਾ ਇਲਾਜ ਬਿਮਾਰੀਆਂ ਜਿਹਨਾਂ ਦਾ ਕੋਈ ਅੰਗਰੇਜ਼ੀ ਇਲਾਜ ਨਹੀਂ ਹੁੰਦਾ ਦਵਾਈਆਂ ਖਾ ਖਾ ਕੇ ਤੁਸੀਂ ਥੱਕ ਚੁੱਕੇ ਹੈ ਤਾਂ ਇੱਕ ਵਾਰੀ ਆ ਕੇ ਬਲਵਿੰਦਰ ਉਬਲ ਜੀ ਨੂੰ ਮਿਲੋ ਮਿਲ ਕੇ ਤੇ ਆਪਣੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਆ ਐਪੀਸੋਡ ਦੇ ਵਿੱਚ ਵੀ ਹਰ ਬੁੱਧਵਾਰ ਨੂੰ ਜਿਹੜਾ ਇਹ ਦੇਖਦੇ ਆ ਸੋ ਐਪੀਸੋਡ ਦੇ ਵਿੱਚ ਜ਼ਿਆਦਾ ਰਸ਼ ਹੋਣ ਕਰਕੇ ਪਹਿਲੇ ਅਪੁਆਇੰਟਮੈਂਟ ਜ਼ਰੂਰ ਬਣਾ ਲਿਆ ਕਰੋ ਤਾਂ ਕਿ ਉੱਥੇ ਤੁਹਾਨੂੰ ਕਿਉਂਕਿ ਜਗ੍ਹਾ ਥੋੜੀ ਹੈਗੀ ਹੈ ਤੇ ਜਾ ਕੇ ਜਾਂਦੇ ਆ ਤੁਹਾਡਾ ਜਿਹੜਾ ਕੰਮ ਹੋ ਜੇ ਤੁਹਾਨੂੰ ਵੇਟ ਨਾ ਕਰਨੀ ਪਵੇ ਜੀ ਸੋ ਗਿੱਲ ਸਾਹਿਬ ਆਯੁਰਵੈਦਿਕ ਜਿਹੜਾ ਹੈਗਾ ਇਹਨੂੰ ਬਣਾਉਣ ਵਾਸਤੇ ਇਹਨੂੰ ਵਰਤਣ ਵਾਸਤੇ ਬੜੇ ਐਕਸਪੀਰੀਅੰਸ ਦੀ ਲੋੜ ਹੈ ਹਰ ਜੜੀ ਬੂਟੀ ਨੂੰ ਪਛਾਣਨ ਦੀ ਲੋੜ ਹੈ ਜਿਹੜੀਆਂ ਜੜੀਆਂ ਬੂਟੀਆਂ ਅਸੀਂ ਇੱਥੇ ਯੂਜ ਕਰਦੇ ਹਾਂ ਸਪੋਜ਼ ਕਰੋ ਆਪਣੇ ਸੈਂਪਲ ਦੇ ਤੌਰ ਤੇ ਗੱਲ ਕਰ ਲੈਂਦੇ ਕਿ ਨਿੰਮ ਹੀ ਹੈ ਸੋ ਨਿੰਮ ਦੇ ਪੱਤਿਆਂ ਨੂੰ ਵੀ ਯੂਜ ਕਰਨਾ ਇੱਕ ਬੜੀ ਬਣਾਉਣਾ ਇੱਕ ਬੜੇ ਤਜਰਬੇ ਦੀ ਗੱਲ ਹੈਗੀ ਆ ਸੁੱਕੇ ਪੱਤੇ ਲੈ ਕੇ ਸਾਰੇ ਘੋਟ ਕੇ ਪਾਊਡਰ ਬਣਾ ਲੈਂਦੇ ਆ ਬਣਾ ਕੇ ਤੇ ਕਹਿੰਦੇ ਜੀ ਆਹ ਲਓ ਜੀ ਅੱਧਾ ਚਮਚ ਖਾ ਲਓ ਏਦਾਂ ਨਹੀਂ ਹੁੰਦਾ ਸੋ ਸੁੱਕੇ ਪੱਤੇ ਜਿਹੜੇ ਆ ਉਹ ਲੈ ਕੇ ਦੇਖਣਾ ਪੈਂਦਾ ਕਿ ਇਹਨਾਂ ਦੇ ਵਿੱਚ ਕਿੰਨਾ ਐਕਸਟ੍ਰੈਕਟ ਨਿਕਲੇਗਾ ਕਿੰਨਾ ਸਾਧ ਨਿਕਲੇਗਾ ਫਿਰ ਅੱਗੇ ਜਾ ਕੇ ਇਹਨੂੰ ਇਹਨਾਂ ਕਿੰਨਾ ਅਸਰ ਕਰੇਗੀ ਇਹ ਤੇ ਫਿਰ ਇਹ ਬਿਮਾਰੀ ਦਾ ਪਤਾ ਲੱਗਦਾ ਕਈ ਵਾਰੀ ਕਈ ਪੱਤੇ ਇਹੋ ਜਿਹੇ ਸਾਨੂੰ ਮਿਲ ਜਾਂਦੇ ਆ ਕਿ ਜਿਹਨਾਂ ਦੇ ਵਿੱਚ ਅਸਰ ਹੀ ਨਹੀਂ ਰਹਿ ਗਿਆ ਹੁੰਦਾ ਜਾਂ ਅਸਰ ਘੱਟ ਹੁੰਦਾ ਸੋ ਜਦੋਂ ਅਸੀਂ ਦਵਾਈਆਂ ਉਸੀਆਂ ਜਿਹੜੀਆਂ ਆਯੁਰਵੈਦਿਕ ਦੀਆਂ ਤਿਆਰ ਕਰਦੇ ਹਾਂ ਬੜੀ ਵਿਧੀ ਦੇ ਹਿਸਾਬ ਦੇ ਨਾਲ ਤਿਆਰ ਕਰਦੇ ਹਾਂ ਬੜੇ ਤਜਰਬੇ ਦੇ ਹਿਸਾਬ ਦੇ ਨਾਲ ਤਿਆਰ ਕਰਦੇ ਕਿਉਂਕਿ ਸਾਡੇ ਬਜ਼ੁਰਗ ਜਿਹੜੇ ਆ ਉਹ ਤਜਰਬੇ ਨਾਲ ਹੀ ਚੱਲਦਾ ਸੀ ਕੰਮ ਉਦੋਂ ਮਸ਼ੀਨਾਂ ਦਾ ਕੰਮ ਨਹੀਂ ਸੀ ਹੁੰਦਾ ਦਿਮਾਗ ਦਾ ਹੀ ਕੰਮ ਹੁੰਦਾ ਸੀ ਉਹ ਅੱਜ ਵੀ ਗਿੱਲ ਸਾਹਿਬ ਅਸੀਂ ਜਿੰਨੀਆਂ ਵੀ ਆਯੁਰਵੈਦਿਕ ਔਸ਼ਧੀਆਂ ਹੈਗੀਆਂ ਸਾਰੀਆਂ ਇੰਡੀਆ ਤੋਂ ਬਣਾਉਂਦੇ ਹਾਂ ਅਸੀਂ ਵੀ ਸਾਡੇ ਕੋਲ ਵੀ ਜ਼ਮੀਨ ਜਾਇਦਾਦ ਕੈਨੇਡਾ ਦੇ ਵਿੱਚ ਹੈਗੀ ਹੈ ਕਿ ਜਿੱਥੇ ਅਸੀਂ ਆਪੇ ਲੋਕਾਂ ਨੂੰ ਝੂਠ ਬੋਲ ਕੇ ਦੱਸ ਸਕਦੇ ਹਾਂ ਜੀ ਅਸੀਂ ਕੈਨੇਡਾ ਦੇ ਵਿੱਚ ਹੀ ਅਸੀਂ ਬਣਾਉਂਦੇ ਹਾਂ ਜਾਂ ਕੈਨੇਡੀਅਨ ਸਟੈਂਡਰਡ ਦੇ ਹਿਸਾਬ ਨਾਲ ਬਣਾ ਕੇ ਦੇ ਦਿੰਦੇ ਹਾਂ ਸੋ ਅਸੀਂ ਇੰਡੀਆ ਤੋਂ ਕੈਨੇਡੀਅਨ ਸਟੈਂਡਰਡ ਦੇ ਹਿਸਾਬ ਦੇ ਨਾਲ ਔਸ਼ਧੀਆਂ ਬਣਾ ਕੇ ਕੈਨੇਡਾ ਕੋਲੋਂ ਪਾਸ ਕਰਾ ਕੇ ਤੇ ਫਿਰ ਅਸੀਂ ਇੱਥੇ ਕੈਨੇਡਾ ਦੇ ਵਿੱਚ ਲਿਆ ਕੇ ਮਰੀਜ਼ਾਂ ਨੂੰ ਦਿੰਦੇ ਹਾਂ ਜਿਹਦੇ ਨਾਲ ਤੇ ਠੀਕ ਹੋ ਕੇ ਰੱਬ ਦੇ ਗੁਣ ਗਾਉਂਦੇ ਆ ਸੋ ਗਿੱਲ ਸਾਹਿਬ ਜਿਹੜੀਆਂ ਆਯੁਰਵੈਦਿਕ ਦੀਆਂ ਚੀਜ਼ਾਂ ਹੈਗੀਆਂ ਤਜਰਬੇ ਦੀਆਂ ਚੀਜ਼ਾਂ ਹੈਗੀਆਂ ਐਕਸਪੀਰੀਅੰਸ ਦੀਆਂ ਚੀਜ਼ਾਂ ਹੈਗੀਆਂ ਸਪੋਜ਼ ਕਰੋ ਕਿ ਚਵਨਪ੍ਰਾਸ਼ ਹੀ ਹੈ ਚਵਨਪ੍ਰਾਸ਼ ਜਿਹੜਾ ਅਸੀਂ ਬਣਾਉਂਦੇ ਹਾਂ ਉਹ ਸਾਨੂੰ ਇੰਡੀਆ ਦੇ ਵਿੱਚ ਅੱਜ ਦੀ ਰੇਟ ਦੇ ਵਿੱਚ 5200-5500 ਰੁਪਏ ਕਿਲੋ ਘਰ ਪੈ ਰਿਹਾ ਮਾਰਕੀਟ ਦੇ ਵਿੱਚ ਇੱਥੇ ਇੰਡੀਆ ਦੇ ਵਿੱਚ 400 ਰੁਪਏ ਕਿਲੋ ਵਿਕ ਰਿਹਾ ਇੱਥੇ 400 ਰੁਪਏ ਕਿਲੋ ਵਿਕ ਰਿਹਾ ਇੱਥੇ 5200-5500 ਰੁਪਏ ਕਿਲੋ ਘਰ ਪੈ ਰਿਹਾ ਇਹਦਾ ਮਤਲਬ ਇਹ ਹੋਇਆ ਕਿ ਬਣਾਉਣ ਦੇ ਵਿੱਚ ਜਿਹੜਾ ਸਮਾਨ ਲੈ ਕੇ ਰੀਜਨਲ ਪਾ ਕੇ ਤੁਸੀਂ ਘਰ ਬਣਾਉਣਾ ਉਹਦਾ ਤੇ ਬਜ਼ਾਰੀ ਦਾ ਫਰਕ ਹੈ ਸੋ ਜੇ ਤੁਸੀਂ ਚੰਗੀਆਂ ਚੀਜ਼ਾਂ ਖਾਣੀਆਂ ਚਾਹੁੰਦੇ ਹੈ ਵਧੀਆ ਨਰਵੈ ਆਪਣਾ ਜੀਵਨ ਜੀਣਾ ਚਾਹੁੰਦੇ ਹੈ ਤਾਂ ਤੁਸੀਂ ਸਾਫ਼ ਸੁਥਰੀਆਂ ਚੀਜ਼ਾਂ ਬਿਨਾਂ ਕੈਮੀਕਲ ਤੋਂ ਤੁਸੀਂ ਇਹ ਸਾਰੀਆਂ ਚੀਜ਼ਾਂ ਲੈ ਕੇ ਆਪਣੇ ਯੂਜ ਕਰਿਆ ਕਰੋ ਤਾਂ ਕਿ ਤੁਹਾਨੂੰ ਕੋਈ ਬਿਮਾਰੀ ਨਾ ਲੱਗੇ ਅੱਜ ਕੱਲ੍ਹ ਤੇ ਇੰਨਾ ਕੁ ਛਿੜਕਾਅ ਹੋ ਗਿਆ ਕੈਮੀਕਲ ਦਾ ਕਿ ਤੁਸੀਂ ਪੁੱਛੋ ਨਾ ਹਰ ਚੀਜ਼ ਦੇ ਉੱਤੇ ਛਿੜਕਾਅ ਕੀਤਾ ਜਾਂਦਾ ਟਮਾਟਰ ਹੈ ਗੋਭੀ ਹੈ ਗਾਜਰ ਹੈ ਸੋ ਦੇਖੋ ਰਾਤ ਨੂੰ ਜਿਹੜੇ ਟਮਾਟਰ ਕੰਪਨੀਆਂ ਨੇ ਕੀ ਕੀਤਾ ਕਿ ਕੱਲ੍ਹ ਨੂੰ 10 ਟਨ ਤੋੜਨੇ
ਤੇ ਉਹਨਾਂ ਨੇ ਰਾਤ ਨੂੰ ਹੀ ਕੈਮੀਕਲ 200 ਬੂੰਦਾਂ ਬੂਟਿਆਂ ਦੇ ਵਿੱਚ ਪਾਣੀਆਂ ਤਾਂ ਕਿ ਕੱਲ ਨੂੰ 10 ਕੁਇੰਟਲ ਜਿਹੜਾ ਜਾਂ 20 ਕੁਇੰਟਲ ਜਿੰਨਾ ਉਹਨਾਂ ਨੂੰ ਚਾਹੀਦਾ ਉਹਦਾ ਟਮਾਟਰ ਰਾਤੋ ਰਾਤ ਹੋ ਜਾਵੇ। ਸੋ ਕੈਮੀਕਲ ਦੀ ਕਰਾਮਾਤ ਹੈ। ਸੋ ਮੈਂ ਹੁਣ ਥੋੜੇ ਦਿਨਾਂ ਦੀ ਗੱਲ ਹੈ ਜੀ ਕਿ ਇੱਕ ਹਦਵਾਣਾ ਬਾਜ਼ਾਰੋਂ ਲੈ ਕੇ ਆਇਆ ਤੇ ਆ ਕੇ ਮੈਂ ਫਰਿੱਜ ਦੇ ਵਿੱਚ ਰੱਖ ਦਿੱਤਾ। ਜਦੋਂ ਸਵੇਰੇ ਮੈਂ ਕੱਢਣ ਲੱਗਾ ਤੇ ਨਿਕਲਿਆ ਨੀ ਵਿੱਚੋਂ, ਏਡਾ ਵੱਡਾ ਹੋ ਗਿਆ ਉਹ ਫਰਿੱਜ ਦੇ ਵਿੱਚ ਹੀ। ਤੇ ਉਹਨੇ ਫਰਿੱਜ ਦੀਆਂ ਜਿਹੜੀਆਂ ਉੱਪਰ ਹੇਠਲੀਆਂ ਜਾਲੀਆਂ ਸੀਗੀਆਂ ਉਹ ਵੀ ਤਾਂ ਚੱਕਦੀਆਂ ਵਿੱਚ ਫਸ ਗਿਆ। ਸੋ ਉਹਦੇ ਵਿੱਚ ਕਿੱਡਾ ਕੈਮੀਕਲ ਹੋਏਗਾ। ਜਦੋਂ ਉਹਨੂੰ ਮੈਂ ਖੋਲ ਕੇ ਉਹਨੂੰ ਕੱਢਿਆ ਵਿੱਚੋਂ ਤੇ ਵਿੱਚ ਉਹਦੇ ਏਡਾ ਉਹ ਫੁੱਲ ਗਿਆ ਤੇ ਵਿੱਚ ਉਹਦੇ ਕੁਛ ਨੀ ਫੁੱਲੀ ਜਾਂਦਾ, ਉਹ ਫੁੱਲੀ ਜਾਂਦਾ ਦਿਨੋਂ ਦਿਨ। ਸੋ ਕੈਮੀਕਲ ਇਹੋ ਜਿਹੇ ਹੈਗੇ ਆ, ਪਿਟੋਸਨ ਦੇ ਟੀਕੇ ਲਾਈ ਜਾਂਦੇ ਆ ਜਾਂ ਹੋਰ ਟੀਕੇ ਲਾਈ ਜਾਂਦੇ ਆ। ਰਾਤ ਨੂੰ ਫਾਲੀ ਜੀ ਛੋਟੀ ਜੀ ਹੁੰਦੀ ਆ ਤੇ ਪਰ ਕੱਲ ਨੂੰ ਵੱਡੀ ਹੋ ਜਾਂਦੀ। ਇਸੇ ਤਰੀਕੇ ਦੇ ਨਾਲ ਜੀ ਚੀਜ਼ਾਂ ਸਾਡੇ ਅੰਦਰ ਜਾ ਕੇ ਸਾਡੇ ਲਿਵਰ ਨੂੰ, ਸਾਡੇ ਡਾਈਜੈਸਟ ਸਿਸਟਮ ਨੂੰ, ਸਾਡੀਆਂ ਕਿਡਨੀਆਂ ਨੂੰ, ਸਾਡੇ ਫੇਫੜਿਆਂ ਨੂੰ ਖਰਾਬ ਕਰਦੀਆਂ। ਉਹਦੇ ਨਾਲ ਸਾਨੂੰ ਬਿਮਾਰੀਆਂ ਲੱਗਦੀਆਂ। ਜਦੋਂ ਬਿਮਾਰੀਆਂ ਲੱਗਦੀਆਂ ਤਾਂ ਫਿਰ ਕੋਈ ਇਲਾਜ ਨਹੀਂ। ਸੋ ਵਧੀਆ ਖਾਓ, ਚੰਗਾ ਖਾਓ ਤੇ ਸਿਹਤ ਬਣਾਓ, ਮੈਂ ਏਦਾਂ ਹੀ ਕਹਿੰਦਾ। ਸੋ ਕਿਸੇ ਭੈਣ ਭਾਈ ਨੂੰ ਕਿਸੇ ਵੇਲੇ ਵੀ ਕੋਈ ਜ਼ਰੂਰਤ ਪੈਂਦੀ ਹੈ, ਟੋਰਾਂਟੋ, ਵੈਨਕੂਵਰ ਜਾਂ ਇੰਡੀਆ ਦੇ ਵਿੱਚ ਆਇਆ, ਸੋ ਇੰਡੀਆ ਦੇ ਵਿੱਚ ਵੀ ਉਹ ਆ ਕੇ ਸਾਨੂੰ ਮਿਲ ਸਕਦਾ, ਟੋਰਾਂਟੋ ਦੇ ਵਿੱਚ ਮਿਲ ਸਕਦਾ ਤੇ ਐਬਸਫੋਰਟ ਤੇ ਵੈਨਕੂਵਰ ਦੇ ਵਿੱਚ ਉਹ ਸਾਡੇ ਨਾਲ ਆ ਕੇ ਗੱਲਬਾਤ ਕਰ ਸਕਦੇ। ਵੈਨਕੂਵਰ ਦਾ ਨੰਬਰ ਫਿਰ ਮੈਂ ਇੱਕ ਵਾਰੀ ਦੱਸ ਦਿੰਦਾ, 7789170444 ਦੇ ਉੱਤੇ ਤੁਸੀਂ ਵੈਦ ਬਲਵਿੰਦਰ ਰੂਬਲ ਜੀ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ ਜੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੈਦ ਜੀ, ਧੰਨਵਾਦ ਬਹੁਤ ਬਹੁਤ। ਸਾਡੇ ਵਿਦਿਆਰਥੀ ਜਿਹੜੇ ਵਿਦਿਆਰਥਣਾਂ ਆਉਂਦੇ ਨੇ ਪੰਜਾਬ ਤੋਂ, ਉਹਨਾਂ ਦੀਆਂ ਜਦੋਂ ਰੈਂਟ 'ਤੇ ਰਹਿੰਦੇ ਨੇ ਕੁਛ ਮੁਸ਼ਕਲਾਂ ਨੇ। ਕਿਤੇ ਤਾਂ ਉਹਨਾਂ ਦਾ ਲੈਂਡਲੋਰਡ 'ਤੇ ਉਹਨਾਂ ਦਾ ਬਹੁਤ ਸੂਤ ਰਹਿੰਦੀ ਆ ਕਹਾਣੀ, ਗੱਲ ਕੰਨ ਪਈ ਨਹੀਂ ਪੈਂਦੀ, ਦੋਨਾਂ ਦੀਆਂ ਬਣਦੀ ਆ। ਕਿਤੇ ਕੋਈ ਨਾ ਕੋਈ ਮੁਸ਼ਕਲ ਪੈਂਦੀ ਆ। ਕੱਲ੍ਹ ਇੱਕ ਫੋਨ ਵਿਦਿਆਰਥਣ ਦਾ ਆਇਆ ਦਵਿੰਦਰ ਕੌਰ ਦਾ, ਉਹਦੇ ਕਹਿਣ ਮੁਤਾਬਕ ਕਿ ਮੈਂ ਰੈਂਟ 'ਤੇ ਰਹਿੰਦੀ ਸੀ, ਮੈਂ ਰੈਂਟ ਵੀ ਦਿੱਤਾ, ਮੇਰਾ ਸਮਾਨ ਨਹੀਂ ਲੱਭ ਰਿਹਾ, ਮੇਰੇ ਕਾਗਜ਼ ਪੱਤਰ ਨਹੀਂ ਲੱਭ ਰਹੇ। ਗੁਰਮੀਤ ਕੌਰ ਅਟਵਾਲ ਸਾਡੇ ਪੁਰਾਣੇ ਹੋਸਟ, ਉਹਨਾਂ ਨੇ ਫੋਨ ਕਰਕੇ ਦੱਸਿਆ ਤਾਂ ਮੇਰੀ ਲੜਕੀ ਨਾਲ ਤਾਂ ਨਹੀਂ ਕੁਦਰਤੀ ਗੱਲ ਹੋ ਸਕੀ। ਮੈਂ ਕਿਹਾ ਕੱਲ੍ਹ ਨੂੰ ਆਪਾਂ ਗੱਲ ਕਰ ਲਾਂਗੇ। ਉੱਧਰੋਂ ਲੈਂਡਲੋਰਡ ਜਸਵੀਰ ਕੌਰ ਦੁਲੇ, ਉਹਨਾਂ ਦਾ ਫੋਨ ਆ ਗਿਆ, ਉਹ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ, ਦੋਨਾਂ ਨੂੰ ਹੁਣ ਸੱਦਿਆ ਹੋਇਆ, ਦੋਨਾਂ ਦੀ ਗੱਲਬਾਤ ਪੁੱਛਦੇ ਹਾਂ ਵੀ ਹੋਇਆ ਕੀ ਹੈ। ਸਭ ਤੋਂ ਪਹਿਲਾਂ ਦਵਿੰਦਰ ਕੌਰ ਜੀ ਨਾਲ ਕੁੜੀ ਨਾਲ ਗੱਲ ਕਰਦੇ ਹਾਂ ਵੀ ਕਿੱਥੇ ਕਾਹਦੋਂ ਰੈਂਟ 'ਤੇ ਆਏ, ਕੀ ਗੱਲ ਹੋਈ ਅਤੇ ਕੀ ਮੁਸ਼ਕਲ ਆ ਹੁਣ। ਦਵਿੰਦਰ ਕੌਰ ਜੀ, ਸਵਾਗਤ ਤੁਹਾਡਾ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਅੱਛਾ ਬੇਟਾ, ਦੱਸੋ ਕੀ ਗੱਲ ਹੋਈ, ਤੁਸੀਂ ਕਿੱਥੇ ਰੈਂਟ 'ਤੇ ਰਹਿੰਦੇ ਸੀ, ਕਦ ਰਹਿਣ ਲੱਗੇ, ਕੀ ਮੁਸ਼ਕਲ ਆਈ? ਹਾਂਜੀ, ਮੈਂ ਇੰਡੀਆ ਤੋਂ ਕੈਨੇਡਾ 14 ਜੂਨ ਨੂੰ ਆਈ ਸੀ। ਇਸ ਤੋਂ ਬਾਅਦ ਮੈਂ 15 ਦਿਨ ਆਪਣੇ ਵੀਰੇ ਕੋਲੇ ਰਹੀ, ਕਿਉਂਕਿ ਮੇਰੀ ਏਜ 17 ਹੈ ਤੇ ਉਹ ਮੇਰੀ ਲੀਗਲੀ ਗਾਰਡੀਅਨ ਸੀ। ਇਸ ਤੋਂ ਬਾਅਦ ਉਹਨਾਂ ਨੇ ਮਤਲਬ ਇੱਕ ਬੇਸਮੈਂਟ ਪਾ ਲਈ ਜਿੱਥੇ ਮੈਂ ਹੁਣ ਵੀ ਰਹਿ ਰਹੀ ਹਾਂ, 141 ਸਟ੍ਰੀਟ 'ਤੇ। ਉੱਥੇ ਮਤਲਬ ਉਦੋਂ ਮੇਰੇ ਔਨਲਾਈਨ ਬੈਂਕ ਸੀ, ਇਸ ਲਈ ਕੰਮ ਨਹੀਂ ਕਰ ਰਹੀ ਸੀ, ਤਾਂ ਇਹਨਾਂ ਨੇ ਮੈਂ 1000 ਰੁਪਿਆ ਕੈਸ਼ ਤੇ 800 ਇਹਨਾਂ ਨੂੰ ਔਨਲਾਈਨ ਈ ਟ੍ਰਾਂਸਫਰ ਕੀਤਾ ਸੀ। ਤੇ ਇਸ ਤੋਂ ਬਾਅਦ ਪਹਿਲਾਂ ਤਾਂ ਇਹਨਾਂ ਨੇ ਕਿਹਾ ਸੀਗਾ ਵੀ ਤੁਹਾਡੇ ਮਤਲਬ ਪਹਿਲਾਂ ਇੱਕ ਕੁੜੀ ਰਹਿ ਰਹੀ ਸੀ, ਕਹਿੰਦੇ ਵੀ ਇਸ ਤੋਂ ਬਾਅਦ 15 ਦਿਨਾਂ ਬਾਅਦ ਤੁਹਾਡਾ ਇਹ ਰੂਮ ਪ੍ਰਾਈਵੇਟ ਹੋ ਜੂਗਾ ਤੇ ਤੁਸੀਂ ਮਤਲਬ ਰਹਿ ਸਕਦੇ ਹੋ। ਬਟ 15 ਦਿਨਾਂ ਬਾਅਦ ਰੌਲਾ ਸ਼ੁਰੂ ਹੋ ਗਿਆ ਕਿਉਂਕਿ ਇਹਨਾਂ ਨੇ ਮਤਲਬ ਪ੍ਰਾਈਵੇਟ ਤਾਂ ਕਿਹਾ ਸੀ ਤੇ ਇਹਨਾਂ ਨੇ ਸ਼ੇਅਰਿੰਗ 'ਚ ਇੱਕ ਕੁੜੀ ਹੋਰ ਰੱਖ ਲਈ ਤੇ 15 ਦਿਨਾਂ ਬਾਅਦ ਇੱਕ ਕੁੜੀ ਹੋਰ ਰੱਖ ਲਈ ਜੋ ਹਜੇ ਵੀ ਹੁਣ ਇੱਥੇ ਹੈਗੀਆਂ। 2 ਬੈਡਰੂਮ ਬੇਸਮੈਂਟ ਹੈ, 1 ਹਸਬੈਂਡ ਵਾਈਫ ਰਹਿੰਦੇ ਆ ਤੇ 3 ਕੁੜੀਆਂ ਇਹਨਾਂ ਨੇ ਰੱਖ ਰੱਖੀਆਂ। ਤੇ 1800 ਜਿਹੜਾ ਰੈਂਟ ਬੇਟਾ ਕਿਹਾ ਸੀ, $1800, ਉਹ ਤੁਹਾਡਾ ਇਕੱਲੇ ਦਾ ਰੈਂਟ ਸੀ ਜਿਹੜਾ ਤੁਸੀਂ 1800 ਦਿੱਤਾ, ਇੱਕ ਮਹੀਨੇ ਦਾ ਜਾਂ ਕਿੰਨਾ ਰੈਂਟ ਸੀ? ਇਹਨਾਂ ਨੇ ਉਹ ਕੀਤਾ ਸੀ, ਇਹਨਾਂ ਨੇ ਆਖਿਆ ਸੀ ਪਹਿਲਾਂ ਵੀ ਜਿਹੜੀਆਂ ਕੁੜੀਆਂ ਰਹਿੰਦੀਆਂ ਸੀ ਮਤਲਬ ਉਹ ਜ਼ਿਆਦਾ ਟਾਈਮ ਇੱਥੇ ਨਹੀਂ ਰਹਿੰਦੀਆਂ ਸੀ, ਮਹੀਨਾ ਲਾ ਕੇ ਚਲੀ ਜਾਂਦੀਆਂ ਸੀ। ਉਹ ਕਹਿੰਦੇ ਵੀ ਤੁਹਾਨੂੰ ਰੂਮ ਦੇ ਰਹੇ ਹਾਂ, ਤੁਸੀਂ 3 ਮਹੀਨੇ ਦਾ ਮਤਲਬ 3 ਮਹੀਨਿਆਂ ਦਾ ਉਹ ਕਰੋ ਵੀ ਤੁਸੀਂ 3 ਮਹੀਨੇ ਇੱਥੇ ਰਹੋਗੇ। $600 ਤੋਂ ਲੈਣਾ ਸੀ ਮਹੀਨੇ ਦਾ? ਨਹੀਂ, 500। 500, ਅੱਛਾ। ਹਾਂਜੀ, ਮਤਲਬ ਇਸ ਤੋਂ ਬਾਅਦ ਇਹਨਾਂ ਨੇ ਮਤਲਬ ਮੈਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰਤਾ ਵੀ ਅਸੀਂ ਪੁਲਿਸ ਨੂੰ ਕਾਲ ਕਰ ਦਾਂਗੇ, ਤੁਹਾਨੂੰ ਐਵੇਂ ਕਰ ਦਾਂਗੇ, ਤੁਹਾਨੂੰ ਐਵੇਂ ਕਰ ਦਾਂਗੇ। ਮੈਂ ਆਪਣਾ ਸਮਾਨ ਪੈਕ ਕਰ ਲਿਆ, ਮੈਂ ਕਿਹਾ ਵੀਰੇ ਮੈਂ ਇੱਥੇ ਹੋਰ ਨਹੀਂ ਰਹਿਣਾ। ਤੇ ਫਿਰ ਮੇਰੇ ਵੀਰੇ ਨੇ ਮੈਨੂੰ ਕਿਹਾ ਵੀ ਤੁਸੀਂ ਮਤਲਬ ਇੱਥੇ ਰਹੋ, ਤੁਸੀਂ ਪੈਸੇ ਪੇ ਕੀਤੇ ਇਹਨਾਂ ਨੂੰ, ਮਤਲਬ ਐਜ਼ ਅ ਸਟੂਡੈਂਟ ਮਤਲਬ ਮੇਰੇ ਕੋਲ ਇੰਨੇ ਪੈਸੇ ਵੀ ਹੈ ਨਹੀਂ ਕਿ ਮਤਲਬ ਮੈਂ ਹੁਣ ਨਵੀਂ ਬੇਸਮੈਂਟ ਉਹ ਭਾਲ ਲਾਂ।
ਮਤਲਬ ਉੱਥੋਂ ਵੀ ਮਤਲਬ ਠੀਕ ਠਾਕ ਹੈ ਸਾਡੀ ਮਤਲਬ ਮੰਮੀ ਡੈਡੀ ਮਤਲਬ ਇੰਨਾ ਜ਼ਿਆਦਾ ਕੁਛ ਹੈ ਨੀ ਗਾ ਤੇ ਮਤਲਬ ਹੁਣ ਪਰਸੋਂ ਦੀ ਗੱਲ ਹੈ ਮਤਲਬ ਮੈਨੂੰ ਹਫ਼ਤੇ ਮੈਨੂੰ ਵੈਸੇ ਤਾਂ ਕੰਮ ਨਹੀਂ ਲੱਭਿਆ ਹਫ਼ਤੇ ਚ ਇੱਕ ਜਾਂ ਦੋ ਦਿਨ ਸ਼ਿਫਟ ਹੋ ਗਿਆ ਮਤਲਬ ਮੈਂ ਸ਼ਿਫਟ ਤੇ ਗਈ ਇਹਨਾਂ ਨੂੰ ਪਤਾ ਵੀ 5:30 ਗਈ ਤੇ ਲੇਟ ਆਉਣਾ ਇਹਨੇ ਤੇ ਮਤਲਬ ਉਸ ਤੋਂ ਮਤਲਬ ਮੈਂ 5 ਵਜੇ ਜਦੋਂ ਨਿਕਲੀ ਉਸ ਤੋਂ ਬਾਅਦ ਜਦੋਂ ਮੈਂ ਆਈ ਮੇਰਾ ਸਮਾਨ ਮਤਲਬ ਕੁਛ ਵੀ ਨਹੀਂ ਸੀ ਮੇਰੇ ਡਾਕੂਮੈਂਟ ਮਤਲਬ ਮੇਰੇ ਕੱਪੜੇ ਮਤਲਬ ਮੇਰੇ ਕੋਲ ਮੈਂ ਪਰਸੋਂ ਦਾ ਮਤਲਬ ਖਾਣ ਲਈ ਵੀ ਕੁਛ ਨਹੀਂ ਹੈਗਾ ਮਤਲਬ ਸਭ ਕੁਛ ਇਹਨਾਂ ਨੇ ਉਹ ਕਰ ਲਿਆ ਮਤਲਬ ਹੋਰ ਚਲੋ ਕੋਈ ਗੱਲ ਨਹੀਂ ਬਟ ਮੇਰੇ ਡਾਕੂਮੈਂਟਸ ਮਤਲਬ ਮੇਰੇ ਕਰੀਅਰ ਮੇਰੇ ਪਾਸਪੋਰਟ ਮੇਰੇ ਸਟੱਡੀ ਪਰਮਿਟ ਸੈੱਲ ਨੰਬਰ ਸਭ ਕੁਛ ਸੀ ਮਤਲਬ ਇਸ ਹਫ਼ਤੇ ਮੇਰੇ ਪੇਪਰ ਵੀ ਚੱਲ ਰਹੇ ਆ ਅਤੇ ਨਾ ਮਤਲਬ ਮਤਲਬ ਮੇਰੇ ਕੋਲ ਕੋਈ ਵੀ ਨੋਟਸ ਨਹੀਂ ਹੈਗੇ ਜਿਹੜੇ ਉਹਨਾਂ ਨੇ ਬਣਵਾਉਣ ਨੂੰ ਆਖਿਆ ਸੀ ਅਤੇ ਮਤਲਬ ਅੱਛਾ ਅੱਛਾ ਪੁੱਤਰ ਪੁੱਤਰ ਇੱਕ ਦੱਸਿਓ ਮੈਨੂੰ ਦੋ ਬੈਡਰੂਮ ਦੀ ਬੇਸਮੈਂਟ ਦੇ ਵਿੱਚ ਇੱਕ ਰੂਮ ਦੇ ਵਿੱਚ ਹਸਬੈਂਡ ਵਾਈਫ ਰਹਿ ਰਹੇ ਨੇ ਸੁਣੋ ਪੁੱਤ ਸੁਣੋ ਮੇਰੀ ਗੱਲ ਇੱਕ ਰੂਮ ਦੇ ਵਿੱਚ ਤੁਸੀਂ ਕਿੰਨੀਆਂ ਕੁੜੀਆਂ ਰਹਿ ਰਹੇ ਹੋ ਹਾਂਜੀ ਹੁਣ ਦੋ ਕੁੜੀਆਂ ਰਹਿ ਰਹੀਆਂ ਇੱਕ ਕੁੜੀ ਇਹਨਾਂ ਨੇ ਬਾਹਰ ਰੱਖੀ ਹੋਈ ਆ ਉਹ ਕਿੱਥੇ ਰੱਖੀ ਹੋਈ ਆ ਇਹਨਾਂ ਨੇ ਲੌਬੀ 'ਚ ਰੱਖੀ ਹੋਈ ਆ ਅੱਛਾ ਤੇ ਆਪ ਕਿੱਥੇ ਰਹਿੰਦੇ ਆ ਤੁਹਾਡਾ ਉਹ ਸਮਾਨ ਚੱਕ ਕੇ ਓਨਰ ਨੂੰ ਕੀ ਫਾਇਦਾ ਤੁਹਾਡੇ ਡਾਕੂਮੈਂਟਸ ਤੇ ਤੁਹਾਡੇ ਕੱਪੜੇ ਉਹਨਾਂ ਨੇ ਕੀ ਕਰਨੇ ਨੇ ਤੁਹਾਨੂੰ ਤੁਸੀਂ ਸ਼ੋਰ ਹੋ ਵੀ ਉਹਨਾਂ ਨੇ ਚੱਕਿਆ ਤੁਹਾਡਾ ਸਮਾਨ ਹਾਂਜੀ ਮੈਂ 100% ਸ਼ੋਰ ਹਾਂ ਕਿਉਂਕਿ ਇਹ ਮਤਲਬ ਰੌਲਾ ਸਾਡਾ ਇੰਨਾ ਨਾ ਸੀ ਵਿੱਚ ਉਹ ਇੰਟਰਫੇਅਰ ਕਰਦੇ ਰਹਿੰਦੇ ਸੀ ਮਤਲਬ ਉਹਨਾਂ ਓਨਰ ਤੇ ਉਹਨਾਂ ਨੇ ਮਤਲਬ ਮੈਨੂੰ ਕਿਹਾ ਸੀਗਾ ਮਤਲਬ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਅਗਰ ਤੁਸੀਂ ਸੁਣਨਾ ਚਾਹੁੰਦੇ ਹੋ ਓਨਰ ਨੇ ਖੁਦ ਕਿਹਾ ਸੀ ਵੀ ਤੂੰ ਚੱਲ ਜਾ ਨਹੀਂ ਤਾਂ ਤੇਰਾ ਸਾਰਾ ਸਮਾਨ ਅਸੀਂ ਬਾਹਰ ਕਢਵਾ ਦਾਂਗੇ ਤੇ ਮਨੀ ਤੁਹਾਨੂੰ ਜਿਹੜੇ $1800 ਦਿੱਤੇ ਨੇ ਉਹ ਵਾਪਸ ਦੇ ਰਹੇ ਸੀ ਤੁਹਾਨੂੰ ਦੇਣ ਵੇਲੇ ਵੀ ਆ ਲੈ ਲਓ ਜਾਓ ਨਹੀਂ ਦੇ ਨਹੀਂ ਰਹੇ ਸੀ ਤੇ ਰੌਲਾ ਕਿਹੜੀ ਗੱਲੋਂ ਸ਼ੁਰੂ ਹੋਇਆ ਤੇ ਤੁਸੀਂ ਜੂਨ ਦੇ ਰਹਿ ਰਹੇ ਹੋ ਆਲਮੋਸਟ 2 ਮਹੀਨੇ ਤਾਂ ਹੋ ਗਏ ਨਹੀਂ ਮੈਂ ਜੁਲਾਈ ਦੀ ਰਹਿ ਰਹੀ ਹਾਂ ਜੁਲਾਈ ਕਿੰਨੀ ਤਾਰੀਖ ਨੂੰ ਆਏ ਸੀ ਤੁਸੀਂ ਇੱਥੇ ਮੈਂ 2 ਜੁਲਾਈ ਨੂੰ ਆਈ ਸੀ ਸੋ ਆਲਮੋਸਟ ਤੁਹਾਡੇ ਹਲੇ 1 ਮਹੀਨਾ ਹੋਇਆ ਤੇ ਫਿਰ ਰੌਲਾ ਕਿਹੜੀ ਗੱਲ ਦਾ ਪਿਆ ਪੁੱਤਰ ਸ਼ੁਰੂ ਕਿੱਥੋਂ ਹੋਈ ਗੱਲ ਇਹ ਹਾਂਜੀ 15 ਤੁਹਾਨੂੰ ਦੱਸਿਆ ਸੀ ਵੀ 15 ਤਰੀਕ ਤੱਕ ਉਹਨਾਂ ਨੇ ਕਿਹਾ ਸੀ ਵੀ ਇੱਕ ਕੁੜੀ ਰਹੂਗੀ ਇਸ ਤੋਂ ਬਾਅਦ ਤੁਹਾਡਾ ਰੂਮ ਪ੍ਰਾਈਵੇਟ ਹੋ ਜਾਊਗਾ ਤੁਹਾਡੇ ਨਾਲ ਜਿਹੜੀ ਇੱਕ ਕੁੜੀ ਰਹਿੰਦੀ ਸੀ ਵੀ ਉਹ ਚਲੇ ਜਾਊ ਫਿਰ ਤੁਸੀਂ ਇਕੱਲੇ ਰਹੋਗੇ ਹਾਂਜੀ ਮਤਲਬ ਉਹ ਕੁੜੀ ਨਾਲ ਵੀ ਇਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਉਹਦਾ ਡਿਪੋਜ਼ਿਟ ਵੀ ਨਹੀਂ ਮੋੜਿਆ ਤੇ ਮਤਲਬ ਉਹ ਵੀ ਮਤਲਬ ਮਸਾ ਬਹੁਤ ਖੁਸ਼ ਹੋ ਕੇ ਘਰ ਛੱਡ ਕੇ ਗਈ ਸੀ ਵੀ ਫਾਈਨਲੀ ਮੈਨੂੰ ਇਹ ਮੇਰਾ ਤਾਂ ਇੱਥੇ ਰੈਂਟ ਪੂਰਾ ਹੋ ਗਿਆ 3 ਮਹੀਨਿਆਂ ਦਾ ਇੱਕ ਮਿੰਟ ਫੋਲਡ ਕਰੋ ਬੇਟਾ ਇੱਕ ਮਿੰਟ ਮੇਰੇ ਨਾਲ ਓਨਰ ਨੇ ਮੈਂ ਆਪਾਂ ਹੁਣੇ ਗੱਲ ਕਰਦੇ ਹਾਂ ਜਸਵੀਰ ਕੌਰ ਜੀ ਸਵਾਗਤ ਤੁਹਾਡਾ ਸਤਿ ਸ੍ਰੀ ਅਕਾਲ ਅੱਛਾ ਭੈਣ ਜੀ ਕੀ ਗੱਲ ਹੋਈ ਹੈ ਇਹ ਬੇਟੀ ਜਦ ਰਹਿਣ ਲੱਗੀ ਆ ਕੇ ਆਪਣੇ ਤਾਂ ਫਿਰ ਮੁਸ਼ਕਲ ਕੀ ਹੋਈ $1800 ਤੁਹਾਨੂੰ ਦਿੱਤਾ ਇਹਨੇ ਸਾਰਾ ਕੁਝ ਵੀਰ ਜੀ ਝੂਠ ਬੋਲ ਰਹੀ ਆ ਇਹ 1 ਜੁਲਾਈ ਨੂੰ ਜਿਹੜੇ ਥੱਲੇ ਬੇਸਮੈਂਟ ਚ ਹਸਬੈਂਡ ਵਾਈਫ ਰਹਿ ਰਹੇ ਹਨ ਮੈਂ ਉਹਨਾਂ ਨੂੰ ਕਿਹਾ ਸੀਗਾ ਮੈਂ ਪ੍ਰਿਓਰਟੀ ਦਿੱਤੀ ਸੀ ਤੁਸੀਂ ਰੂਮ ਝਾੜ ਦਿਓ ਹਨਾ ਸਾਰੇ ਆਮ ਕੁੜੀ ਕਿੰਨੇ ਝੂਠ ਬੋਲ ਰਹੀ ਆ ਰੂਮ ਦੇ ਵਿੱਚ 3 ਬੰਦੇ ਰਹਿ ਰਹੇ ਆ ਇੱਕ ਲੌਬੀ ਚ ਰਹਿ ਰਹੀ ਆ ਇਹਨੇ ਸਾਨੂੰ 1 ਜੁਲਾਈ ਨੂੰ ਆਈ ਸੀ ਇਹਨੇ ਸਾਨੂੰ ਕਿਹਾ ਮੇਰੀ ਸਿਸਟਰ ਨੇ ਇੰਡੀਆ ਤੋਂ ਆਉਣਾ 31 ਨੂੰ ਕਿਉਂਕਿ ਮੈਂ ਗਈ ਆ ਇਹ ਥੱਲੇ ਜਦੋਂ ਇਹਨੇ ਕਿਹਾ 31 ਤਰੀਕ ਨੂੰ ਮੈਂ ਮੂਵ ਹੋ ਜਾਣਾ ਹਨਾ ਇੱਕ ਮਿੰਟ ਹੋਲਡ ਕਰਿਓ ਜਸਵੀਰ ਕੌਰ ਜੀ ਇੱਕ ਮਿੰਟ ਹੋਲਡ ਕਰਿਓ ਤੁਹਾਡਾ ਥੋੜੇ ਕਲੀਅਰ ਨਹੀਂ ਆ ਰਹੀ ਇੱਕ ਮਿੰਟ ਹੋਲਡ ਕਰਿਓ ਹਾਂਜੀ ਹੁਣ ਦੱਸੋ ਹਾਂਜੀ ਕਹਿੰਦੀ ਮੈਨੂੰ ਮੈਂ ਗਈ ਥੱਲੇ ਉਹਨਾਂ ਨੇ ਮੈਨੂੰ ਸੱਦਿਆ ਜਿਹੜੇ ਹਸਬੈਂਡ ਵਾਈਫ ਆ ਉਹ ਕਹਿੰਦੇ ਕਿ ਵੀ 31 ਤਰੀਕ ਨੂੰ ਇਹ ਆਂਟੀ ਕਹਿੰਦੀ ਮੂਵ ਹੋ ਜਾਣਾ ਮੈਂ ਕਿਹਾ ਕੋਈ ਗੱਲ ਨਹੀਂ ਰਾਜੇ ਤੂੰ 31 ਨੂੰ ਮੂਵ ਹੋ ਜਾ ਅੱਛਾ ਇਹ ਕਿੰਨੀ ਤਰੀਕ ਨੂੰ ਤੁਹਾਡੇ ਕੋਲ ਆਈ 2 ਜੁਲਾਈ ਨੂੰ ਆਈ ਇੱਕ ਮਿੰਟ ਇੱਕ ਜਣਾ ਬੋਲਿਓ ਜੀ ਦੋਨੇ ਨਾ ਬੋਲਿਓ ਫੋਨ 'ਚ ਇੱਕ ਜਣਾ ਗੱਲ ਕਰ ਲਓ ਇੱਕ ਮੇਰੀ ਕੋਈ ਗੱਲ ਹੈ ਸਾਰੀ ਮੇਰੇ ਨਾਲ ਹੀ ਕੁਝ ਹੋਇਆ ਮੈਨੂੰ ਪਤਾ ਹਨਾ ਠੀਕ ਹੈ ਤੇ ਇਹਨੇ 31 ਤਰੀਕ ਨੂੰ ਵੀ ਜੀ ਮੂਵ ਹੋਣਾ ਸੀਗਾ ਇਹਨੇ ਸਮਾਨ ਸਾਰਾ ਕੁਝ ਬੰਨਿਆ ਹਨਾ ਨਹੀਂ ਜਾਣਾ ਕਿਉਂ ਸੀ ਇਹਨੇ ਆ ਕੇ ਫਿਰ ਮੂਵ ਕਿਉਂ ਹੋਣਾ ਸੀ ਇਹਦੀ ਸਿਸਟਰ ਨੇ ਇੰਡੀਆ ਤੋਂ ਆਉਣਾ ਸੀ ਜਿਹੜਾ ਕੁਝ ਇਹਨੇ ਸਾਨੂੰ ਕਿਹਾ ਮੇਰੀ ਸਿਸਟਰ ਨੇ ਇੰਡੀਆ ਆਉਣਾ ਮੈਂ ਮੂਵ ਹੋਣਾ ਆਂਟੀ ਮੈਂ ਕਿਹਾ ਕੋਈ ਗੱਲ ਨਹੀਂ ਹੈਗੀ ਰਾਜੀ ਕਿਉਂਕਿ ਸਾਡੀ ਕੋਈ ਇਹਦੇ ਨਾਲ ਐਗਰੀਮੈਂਟ ਕੋਈ ਨਹੀਂ ਹੋਇਆ ਸੀ ਹਜੇ ਠੀਕ ਹੈ ਜੀ ਮੈਂ ਇਹਨੂੰ ਫੇਸ ਟੂ ਫੇਸ ਸਾਡੀ ਗੱਲ ਹੋਈ ਆ ਮੈਂ ਵਿੱਚ ਇਹਦੇ ਵਿੱਚ ਨਵਾ ਲਵਾਂ ਥੱਲੇ ਜਾ ਕੇ ਇਹਨੂੰ ਮੈਂ ਕਿਹਾ ਉਹ ਕੁੜੀ ਕਹਿੰਦੀ ਵੀ ਆਂਟੀ 31 ਮੈਂ ਕਿਹਾ ਕੋਈ ਗੱਲ ਨਹੀਂ ਹੋ ਲੈਂਦੇ ਵੀ ਬੇਸਮੈਂਟ ਆਪਾਂ ਹੋਰ ਕਿਸੇ ਨੂੰ ਚਾੜ ਦਾਂਗੇ ਕੋਈ ਗੱਲ ਨਹੀਂ ਪਹਿਲਾਂ ਤਾਂ ਇਹ ਗੱਲ ਦੇਖੋ ਝੂਠ ਬੋਲ ਰਹੇ ਆ ਰੂਮ ਦੇ ਵਿੱਚ 3 ਕੁੜੀਆਂ ਰਹਿ ਰਹੀਆਂ 2 ਕੁੜੀਆਂ ਸ਼ੇਅਰ ਕਰਦੀਆਂ ਫਿਰ ਇਹ ਕਹਿੰਦੀ ਆ ਕਿ ਮੈਨੂੰ ਓਨਰਾਂ ਨੇ ਇਹ ਗੱਲ ਕਹੀ ਆ
ਕਿ ਵੀ ਬਸ ਆ ਥੋੜੇ ਦਿਨ ਤੈਨੂੰ ਪ੍ਰਾਈਵੇਟ ਰੂਮ ਮਿਲ ਜੂਗਾ। ਪਹਿਲਾਂ ਤਾਂ ਇਹ ਸ਼ਰਿਆਮ ਝੂਠ, ਮੁੜ ਕੇ ਇਹ ਕਹਿੰਦੀ ਆ ਕਿ $1800 ਰੈਂਟ ਦਿੱਤਾ, ਇਹ ਕਿੱਥੇ ਪ੍ਰੂਫ ਸਾਨੂੰ ਦੇਵੇ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੱਥ ਰੱਖ ਕੇ ਸਹੁੰ ਖਾਵੇ। ਨਹੀਂ ਤੁਹਾਨੂੰ ਤੁਹਾਨੂੰ ਕਿੰਨਾ ਦਿੱਤਾ ਜੀ, ਕਿੰਨਾ ਦਿੱਤਾ ਤੁਹਾਨੂੰ? ਰੈਂਟ ਵੀਰ ਜੀ ਆਇਆ ਇਹਨੂੰ, ਇਹਦਾ ਇੱਕ ਮਹੀਨੇ ਦਾ $500-$300 ਇਹਦਾ ਡਿਪੋਜ਼ਿਟ ਆਇਆ। ਅੱਜ ਤੱਕ ਜਿੰਨੇ ਵੀ ਸਾਡੇ ਕੋਲ ਰੈਂਟ ਵਾਲੇ ਰਹਿ ਕੇ ਗਏ ਆ, ਬਹੁਤਿਆਂ ਦੇ ਮੇਰੇ ਕੋਲ ਨੰਬਰ ਪਏ ਆ, ਤੁਸੀਂ ਉਹਨਾਂ ਨੂੰ ਜਿਸੇ ਨੂੰ ਮਰਜ਼ੀ ਕਾਲ ਕਰਕੇ ਪੁੱਛ ਲਿਓ ਵੀ ਕਦੇ ਵੀ ਸਾਡੀ ਕੋਈ ਕਿਸੇ ਨਾਲ ਪ੍ਰੋਬਲਮ ਪਈ ਆ। ਸੋ ਮਤਲਬ ਜਿਹੜਾ 1000 ਉਹ ਕੈਸ਼ ਕਹਿ ਰਹੀ ਆ ਉਹ ਨਹੀਂ ਕਹਿੰਦੀ ਦਿੱਤਾ? ਮਤਲਬ ਕਿਹੜਾ ਬੰਦਾ $1000 ਕੈਸ਼ ਦੇ ਦੂ, ਤੁਸੀਂ ਵੀ ਬਹੁਤ ਕਰਦੇ ਇੱਥੇ ਰਹਿੰਦੇ ਹੋਗੇ, ਰੈਂਟ ਤਾਂ ਆਪੋ ਆਪਣਾ ਪੇਮੈਂਟਾਂ ਪੂਰੀਆਂ ਨਹੀਂ ਹੁੰਦੀਆਂ ਤੁਹਾਡੀਆਂ, ਕਿਉਂਕਿ ਜਿੱਥੋਂ ਇਹਦਾ ਕੈਸ਼ ਆਇਆ ਸੀ ਸਾਰੇ ਸਾਨੂੰ ਪ੍ਰੂਫ ਦੇਵੇ, ਇਹ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਵੇ। ਚਲੋ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡੋ, ਤੁਸੀਂ ਆਪਾਂ ਗੱਲ ਕਰੀਏ, ਇਹ ਨਾ ਕਰੋ ਤੁਸੀਂ। ਨਹੀਂ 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 ਇਸ ਤਰ੍ਹਾਂ ਮੈਂ ਤੁਸੀਂ ਉਹਨੇ ਗੱਲ ਕਰਤੀ, ਤੁਸੀਂ ਆਪਣੀ ਕਰੋ ਪਲੀਜ਼, ਗੁਰੂ ਗ੍ਰੰਥ ਸਾਹਿਬ ਦੀ ਗੱਲ ਨਾ ਕਰੋ। ਗੁਰੂ ਗ੍ਰੰਥ ਸਾਹਿਬ ਨੇ ਤੁਹਾਡੀਆਂ ਬੇਸਮੈਂਟਾਂ ਨਹੀਂ ਚੜਾਈਆਂ ਆ ਕੇ, ਤੁਸੀਂ ਗੱਲ ਕਰੋ ਆਪਣੀ। ਫਿਰ ਇਹਦਾ ਸਾਰਾ ਪਲਾਨ ਬਣਾਇਆ ਹੋਇਆ ਸੀ, ਸਮਾਨ ਪੈਕ ਕਰਕੇ ਫੋਟੋਆਂ ਖਿੱਚੀਆਂ, ਸਾਨੂੰ ਤਾਂ ਇਹੋ ਜਿਹੀਆਂ ਕੁਛ ਆਉੜੀਆਂ ਨਹੀਂ ਆ। ਜੇ ਅਸੀਂ ਗਲਤ ਸੀਗੇ, ਫੋਟੋ ਖਿੱਚ ਕੇ ਇਹਨੇ ਕਿਸੇ ਤੋਂ ਸਮਾਨ ਚੁਕਾ ਲਿਆ, ਉਹਨੂੰ ਸਾਨੂੰ ਕੀ ਪਤਾ ਕੰਮ ਤੇ ਗਈ ਆ, ਕਿਉਂਕਿ ਮੇਰਾ ਐਕਸੀਡੈਂਟ ਹੋਇਆ, ਮੈਂ ਘਰੇ ਇਕੱਲੀ ਆ, ਮੇਰੇ ਘਰ ਦੇ ਵਿੱਚ ਨਾ ਮੇਰਾ ਕੋਈ ਹਸਬੈਂਡ ਆ ਨਾ ਕੋਈ ਘਰ ਦੇ ਵਿੱਚ ਸੀਗਾ। ਮੈਂ ਜਦੋਂ ਉਹ ਕੁੜੀ ਆਈ ਆ ਜਿਹੜੇ ਨਾਲ ਸੇਡ ਰੂਮ ਕਰਦੇ ਆ, ਪਹਿਲਾਂ ਉਹ ਵੀ ਗਏ ਹੋਣੇ, ਮੈਨੂੰ ਨੀ ਪਤਾ, ਕਿਉਂਕਿ ਮੈਂ ਕਹਿੰਦਾ ਇਹਨਾਂ ਦੇ ਪਿੱਛੇ ਠੀਕ ਆ ਜੀ ਕਰਦੇ ਫਿਰਦੇ ਆ ਨਾ। ਉਹ ਕੁੜੀ ਆਈ ਥੱਲੇ, ਉਹਨੇ ਮੈਨੂੰ ਕਾਲ ਕੀਤੀ, ਮੈਂ ਫੋਨ ਆਪਦਾ ਚੱਕਿਆ ਤਾਂ ਉਹਨੇ ਮੈਨੂੰ ਇਹ ਗੱਲ ਕਹੀ ਆ, ਆਂਟੀ ਥੱਲੇ ਬੇਸਮੈਂਟ ਖੁੱਲੀ ਪਈ ਆ, ਪੱਖੇ ਸਾਰੀਆਂ ਲਾਈਟਾਂ ਚੱਲਦੀਆਂ, ਵੀ ਥੱਲੇ ਵੀ ਅਸੀਂ ਸੇਫ ਨਹੀਂ ਹੈਗੇ, ਤੁਸੀਂ ਥੱਲੇ ਆਵੋ। ਮੈਂ ਕਿਹਾ ਰਾਜੇ ਮੈਂ ਥੱਲੇ ਨਹੀਂ ਆ ਸਕਦੀ, ਪਲੀਜ਼ ਕਾਲ ਕਰ ਲਓ, ਵੀ ਮੇਰਾ ਐਕਸੀਡੈਂਟ ਹੋਇਆ, ਮੇਰੇ ਤੋਂ ਤਾਂ ਤਰ ਨਹੀਂ ਹੁੰਦਾ ਹੈ ਨਾ। ਉਹਨੇ ਪਲੀਜ਼ ਕਾਲ ਕੀਤੀ ਆ, ਪਲੀਜ਼ ਥੱਲੇ ਆ ਕੇ ਸਾਰਾ ਕੁਝ ਚੈੱਕ ਕਰਦੀ ਆ, ਉੱਥੇ ਇਹਦਾ ਕੁਛ ਨਹੀਂ ਸੀਗਾ, ਪਲੀਜ਼ ਆ ਕੇ ਨਵਾਲ ਵਿੱਚ ਹੋ ਕੇ ਲੋਕ ਚੇਂਜ ਕਰਾ ਕੇ ਜਾਂਦੀ ਆ ਹੈ ਨਾ। ਜਦੋਂ ਇਹ ਮੂਵ ਆਊਟ ਹੋ ਗਈ ਆ, ਸਾਨੂੰ ਨਹੀਂ ਪਤਾ ਇਹਨੇ ਕਿਸੇ ਤੋਂ ਕਰਾਤਾ, ਇਹਨੇ ਆਪ ਪਹਿਲਾਂ ਪਲਾਨ ਬਣਾਏ ਹੋਏ ਆ, ਸ਼ਰੇਆਮ ਝੂਠ ਬੋਲੀ ਜਾਂਦਾ, ਉੱਤੋਂ ਦੀ ਇਹਦਾ ਭਰਾ ਆ ਕੇ ਸਾਨੂੰ ਧਮਕੀਆਂ ਦਿੰਦਾ, ਮੇਰੇ ਗਲ ਦੇ ਵਿੱਚ ਹੱਥ ਪਾ ਪਾ ਕੇ ਮੈਨੂੰ ਪੁੱਛ ਕਰਦਾ, ਉਹ ਕਿਹੜਾ ਕਿਹੜਾ ਵੀ ਉਹਦਾ ਲਾ ਸੀਗਾ ਜਿਹੜਾ ਉਹਨੇ ਮੈਨੂੰ ਆ ਕੇ ਮੇਰੇ ਗਲੇ 'ਚ ਹੱਥ ਪਾ ਕੇ ਪੁੱਛ ਕਰਦਾ ਵਾ ਹੈ ਨਾ। ਸਾਰਾ ਕੁਛ ਇਹਨਾਂ ਨੇ ਇੰਨਾ ਸਾਡੇ ਨਾਲ ਗਲਤ ਕੀਤਾ ਵਾ, ਇਹ ਉੱਤੋਂ ਦੀ ਇੰਨੇ ਸ਼ਰੇਆਮ ਕੁੜੀ ਝੂਠ ਬੋਲਦੀ, ਇਹਨੂੰ ਝੂਠ ਬੋਲਦੀ ਨੂੰ ਇਹ ਸ਼ਰਮ ਨਹੀਂ ਆ ਰਹੀ ਹੈਗੀ ਕਿ ਵੀ ਇਹ ਕਿਹੜੀਆਂ ਗੱਲਾਂ ਕਰਦੀ ਹੈ, ਕਿਉਂਕਿ ਮੈਂ ਵੀ ਸੁਣ ਰਹੀ ਹਾਂ ਜੋ ਇਹ ਬੋਲ ਰਹੀ ਹੈ, ਇਹ ਵੀ ਸੁਣ ਰਹੀ ਹੋਊਗੀ, ਕਿਉਂਕਿ ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ ਹੈਗੀ, ਮਹਾਰਾਜ ਦੀ ਜੋਤ ਸਭ ਤੋਂ ਵੱਧ ਹੈ, ਝੂਠ ਕਿੰਨੇ ਬੋਲ ਰਹੀ ਆ ਕੁੜੀ, ਸਾਨੂੰ ਨਹੀਂ ਪਤਾ ਆਪ ਬੋਲ ਰਹੀ ਆ ਕਿਸੇ ਦੀ ਚੱਕਰੇ ਵਿੱਚ ਬੋਲ ਰਹੀ ਆ। ਅੱਛਾ ਜਸਵੀਰ ਕੌਰ ਜੀ, ਜਦ ਤੁਸੀਂ ਇਹਨੂੰ ਰੈਂਟ ਤੇ ਦਿੱਤੀ ਬੇਸਮੈਂਟ ਬੱਚੀ ਨੂੰ, ਇਹਦੇ ਵਾਲੇ ਰੂਮ 'ਚ ਇੱਕ ਕੁੜੀ ਪਹਿਲਾਂ ਰਹਿੰਦੀ ਸੀ, ਦੂਜੇ ਰੂਮ ਦੇ ਵਿੱਚ, ਇੱਕ ਮਿੰਟ ਮੇਰੀ ਸੁਣਿਓ ਪਲੀਜ਼, ਤੇਜ਼ੀ ਨਾ ਕਰੋ ਮੇਰੀ ਗੱਲ ਸੁਣ ਲਓ, ਦੂਜੇ ਰੂਮ ਦੇ ਵਿੱਚ ਮੀਆਂ ਬੀਵੀ ਰਹਿ ਰਹੇ ਨੇ, ਮਤਲਬ ਚਾਰ ਬੰਦੇ, ਦੋਨੇ ਦੋ ਬੈਡਰੂਮ ਰੂਮ ਦੀ ਬੇਸਮੈਂਟ ਚਾਰ ਜਣਿਆਂ ਨੂੰ ਦਿੱਤੀ ਹੋਈ ਹੈ, ਅਲੱਗ ਅਲੱਗ ਨੇ ਉਹ, ਇੱਕ ਪਰਿਵਾਰ ਅਲੱਗ ਆ, ਦੋਨੇ ਕੁੜੀਆਂ ਅਲੱਗ ਨੇ। ਕੱਲੇ ਜਵਾਕ ਨੂੰ ਚੜਾਇਆ ਹੋਇਆ ਜੀ ਸਾਰਿਆਂ ਨੇ, 500-500 ਤੇ ਨਾਲੇ 500 ਚ ਨਹੀਂ, 700-900 ਦੇ ਰਹੇ ਆ ਜਵਾਕ, ਸਾਡੇ ਵੀ ਦੇ ਰਹੇ, ਸਾਡੇ ਖੁਦ ਰਹਿ ਰਹੇ ਆ ਬਾਹਰ ਜਿਹੜੇ ਬੱਚੇ ਕਈ ਸਾਡੇ। ਅੱਛਾ ਜੀ, ਹੁਣ ਤੁਸੀਂ ਅਖੀਰ ਚ ਮੈਨੂੰ ਇਹ ਦੱਸੋ ਵੀ ਇਹਦੇ ਸਮਾਨ ਦਾ ਤੁਹਾਡੇ ਕੈਮਰੇ ਵਗੈਰਾ ਲੱਗੇ ਹੋਏ ਨੇ ਘਰ ਚ? ਕੈਮਰੇ ਤਾਂ ਹੀ ਤਾਂ ਵੀ ਇਹਨੇ ਨਜਾਇਜ਼ ਫਾਇਦਾ ਉਠਾਇਆ, ਕਿਉਂਕਿ ਆਲਰੇਡੀ ਸਾਡੀ ਪੁਲਿਸ ਕੈਮਰੇ, ਪਹਿਲਾਂ ਜਦੋਂ ਇਹਦੀ 31 ਤਰੀਕ ਨੂੰ ਪ੍ਰੋਬਲਮ ਪਈ ਸੀ, ਇਹਦਾ ਭਰਾ ਕੇ ਮੈਨੂੰ ਪੁੱਛ ਕਰਦਾ, ਪੁਲਿਸ ਇਨਵੋਲਵ ਹੋਈ ਆ, ਕੈਮਰੇ ਪੁਲਿਸ ਸਾਡੀ ਚੈੱਕ ਕਰ ਚੁੱਕੀ ਸੀ, ਇਹਨੂੰ ਪਤਾ ਸੀ ਇਹਨਾਂ ਨੂੰ ਵੀ ਇਹਨਾਂ ਦੇ ਕੈਮਰੇ ਨਹੀਂ ਚੱਲਦੇ, ਜਿਸ ਵਜ੍ਹਾ ਤੋਂ ਇਹਨੇ ਇਹ ਗੱਲ ਕੀਤੀ ਆ ਸਾਡੇ ਨਾਲ, ਜੇ ਸਾਡੇ ਕੈਮਰੇ ਚੱਲਦੇ ਹੁੰਦੇ ਤਾਂ ਇਹ ਕਿਤੇ ਫੜੀ ਨਾ ਜਾਂਦੀ ਸਾਥੋਂ, ਸਾਡੇ ਕੈਮਰੇ ਖਰਾਬ। ਸਮਾਨ ਕੋਈ ਹੋਰ ਲੈ ਗਿਆ ਤੁਹਾਨੂੰ ਉਹਦੇ ਬਾਰੇ ਕੁਛ ਨਹੀਂ ਪਤਾ? ਪਹੁੰਚ ਨਹੀਂ ਪਤਾ, ਮੈਂ ਇਕੱਲੀ ਸੀ ਘਰੇ, ਮੈਂ ਤਾਂ ਸੋਫੇ ਤੇ ਪਈ ਸੀ, ਸਮਾਨ ਜਿੱਥੋਂ ਤੱਕ ਮੇਰੀਆਂ ਇਹਦੇ ਜਿਹੜੇ ਲੱਗਦੇ ਨੇ ਪਲਾਨ ਦੇ ਨਾਲ ਚੁਕਾਇਆ ਗਿਆ, ਮੈਨੂੰ ਤਾਂ ਸ਼ੱਕ ਇਹ ਪੈਂਦੀ ਆ ਬਰਾਡ ਡਰਾਈਵਿੰਗ ਸਕੂਲ ਵਾਲਾ ਲੈ ਕੇ ਗਿਆ। ਉਹ ਚਲੋ ਇਹ ਨਹੀਂ ਕਿਸੇ ਦਾ ਨਾਂ ਨਾ ਤੁਸੀਂ ਲਓ, ਕਿਉਂਕਿ ਜਦ ਤੁਸੀਂ ਨਹੀਂ ਵੇਖਿਆ ਤੁਹਾਨੂੰ ਨਹੀਂ ਪਤਾ ਵੀ ਕੌਣ ਲੈ ਗਿਆ। ਇਹ ਦੱਸੇ ਨਾ, ਇਹ ਦੱਸੇ ਖੁਦ ਇਹਨੇ ਕਿੱਥੇ ਕੀਤਾ, ਕਿਉਂਕਿ ਸਾਡੇ ਤਾਂ ਕਦੋਂ ਬਲੇਮ ਲਾ ਰਹੇ ਅਸੀਂ, ਇਹਦੇ ਸੜੇ ਬੁਸੜੇ ਕੱਪੜੇ ਚੱਕ ਕੇ ਕੀ ਕਰਨੇ? ਉਹ ਭੈਣ ਜੀ ਤੁਸੀਂ ਥੋੜਾ ਜਿਹਾ ਪਲੀਜ਼ ਵਧੀਆ, ਤੁਹਾਡੇ ਵਾਲੇ ਜੇ ਉਹਦੇ ਸੜੇ ਵਿਸੜੇ ਨੇ, ਤੁਹਾਡੇ ਵਾਲੇ ਵੀ ਖਾਸ ਨਹੀਂ, ਕੱਪੜੇ ਕੱਪੜੇ ਹੁੰਦੇ ਨੇ, ਐ ਨਾ ਕਹੋ ਤੁਸੀਂ ਜਦੋਂ ਬੰਦਾ ਕਿਸੇ ਦੇ। ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਹਿਣ ਦੇਣਾ, ਦੇਖੋ ਤੁਸੀਂ ਬੋਲ ਚਾਲ ਠੀਕ ਰੱਖੋ, ਤੁਸੀਂ ਜਿਹੋ ਜਿਹੇ ਕੱਪੜੇ ਉਹੋ ਜਿਹੇ ਨੇ ਉਹੋ ਜਿਹੇ ਤੁਹਾਡੇ ਨੇ, ਇਸ ਤਰ੍ਹਾਂ ਸੜੇ ਵਿਸੜੇ ਨਾ ਕਹੋ, ਤੁਸੀਂ ਕਿਤੇ ਆ ਕੇ ਸਵਰਗ ਤੋਂ ਲਿਆ ਕੇ ਕੱਪੜੇ ਨਹੀਂ ਪਾਉਂਦੇ, ਤੁਸੀਂ ਵੀ ਉੱਥੋਂ ਹੀ ਲੈਣੇ ਜਿੱਥੇ ਬੱਚੀ ਲੈ ਕੇ ਆਈ ਹੈ, ਸੋ ਗੱਲਬਾਤ ਠੀਕ ਕਰੋ, ਹੋਲਡ ਕਰਿਓ ਲਾਈਨ। ਅੱਛਾ ਦਵਿੰਦਰ, ਉਹ ਤਾਂ ਕਹਿ ਰਹੇ ਨੇ ਵੀ ਗੱਲ ਤੁਸੀਂ ਹੁਣ ਸੁਣੀ ਆ ਪੁੱਤਰ, ਫਿਰ ਇੱਥੇ ਰੌਲਾ ਕੀ ਆ ਹੁਣ? ਹਾਂਜੀ, ਪਹਿਲਾਂ ਤਾਂ ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਬੇਸਮੈਂਟ ਦੀ। ਤੁਹਾਡੀ ਸਿਸਟਰ ਆ ਰਹੀ ਆ ਪੰਜਾਬ ਤੋਂ? ਹਾਂਜੀ। ਓਕੇ, ਮਤਲਬ ਇਹਨਾਂ ਨੇ ਇਲੀਗਲੀ ਤੌਰ ਤੇ, ਤੁਹਾਡੇ ਮਨ ਦੇ ਵਿੱਚ ਇਹ ਸੀ ਵੀ ਜਿਹੜੀ ਨਾਲ ਦੀ ਕੁੜੀ ਮੂਵ ਹੋਊ ਵੀ ਤੁਹਾਡੀ ਸਿਸਟਰ ਆ ਕੇ ਨਾਲ ਰਹੂ, ਤੇ ਇਹ ਸੀ?
ओके ते हुण पुत्तर फिर जदों कुड़ी नहीं मूव हो रही फिर थानू मूव होना पैना भी तुसी अपनी सिस्टर नाल रहो डॉक्यूमेंट की करने ने कौन लेके गया डॉक्यूमेंट फिर किने लॉक खोलिया की दे कोल चाबी सी स्टूडेंट्स पर परसन शेयर करके रह रहे ने हर घर च छे छे बच्चे रह रहे ने ये नवी नी गल अदरवाइज $500 जिहड़ा तुसी $1,000 कैश कहने हो वो कैश कित्थों लैके आए तुसी $1,800 मतलब इन्ह ने तीन महीने का पिछली जिहड़ी कुड़ी सी ओह तो भी तीन महीने की लैती सी मैथों भी तीन महीने की लैती सी इन्होंने आख्या सी भी साडी कोई कुड़ी नहीं हो रही ते तुसी तीन महीने का करो भी तुहाडी भैन भी आऊगी चलो तुसी ओह भी उन्हां नूं रख लियो मुड़ के ओहदे मतलब अलग पैसे हो जाणगे बट इन्हां ने की किया भी मतलब पहली गल इन्हां नूं मैं पैसे नहीं दिते बेसमेंट जिहड़े ओनर हैगे हसबैंड वाइफ नूं पैसे दिते सी ते दूजी गल मतलब इन्हां ने आख्या सी मैं पुलिस नूं कैमरे चैक करवाई सी जिते मेरे वीर आया ते ओहदे कहिंदे सी कैमरे नहीं चलदे मतलब ओहदे पुलिस खुद आई सी तुसी ओहनां तों भी पुछ सकदे हो इन्हां ने साफ दिखाउण तों मना करता भी साडे कैमरे आ साडी प्रॉपर्टी आ ते तुसी कैमरे चैक नहीं कर सकदे ते जिते समान मतलब पुलिस आई सी इन्हां ने खुद ओनर ने खुद कहा सी वी साडी प्राइवेट प्रॉपर्टी आ पुलिस वालियां नूं भी जे तुसी एह कुड़ी नाल गल करनी आ नाले इहनूं सड़क ते लै जाओ ते नाले आप सड़क ते जाओ ते मेरे को रिकॉर्डिंग भी हैगी मैं तुहानूं सुना सकदी इन्होंने खुद कहा भी अगर ये कुड़ी नहीं गई ना तो असीं इहदा समान चक के बाहर कर दांगे अच्छा पुत्र हुण इहो दस्सो तुसीं पुलिस इनवॉल्व आ इहदे विच पुलिस ने की कहा तुहाडे समान दे बारे वो कौन लै गया समान कित्थे गया लॉक चाबी तुहाडे कोल सी थर्ड परसन कौन इनवॉल्व हो गया अंदर आके ते वो कहिंदे मैं बीमार हाँ मैं तां सट लगी हाँ मैं तां तुर नहीं सकदी तुहाडी लैंडलॉर्ड कह रही है मतलब की है मतलब मैं जिद्दे मतलब मैं आई है ना मैं 3 घंटे घर तो बाहर बैठी रही हाँ मैं पुलिस नु फोन किया इन्होंने लॉक चेंज करता ना इन्होंने दरवाजा खोलिया मतलब मैं भी तो फोन करके पूछा भी वीरे मेरे उंगल दे निशान पै गया चाबी दे शायद मैं लगा भी मैं तो नहीं खोलता चाबी मैं फोन किया भी तू लॉक थोड़ी सिस्टर आ गई इंडिया तो नहीं कल होना ओके ते तुहाडे ब्रदर किथे रहंदे ने स्टूडेंट कोई रख लेना बेसमेंट मिल जाऊ इशू ए नहीं इशू ए भी तुहाडा समान ते डॉक्यूमेंट कित्थे ने गल ए मैं करनी चाहुंदा सिर्फ मतलब इन्हां दे कैमरे लगे अगर इन्हां दे कैमरे नहीं वर्किंग करते इन्हां दे मतलब नेबर पे उन्हां दे कैमरे वर्किंग है तुसी उन्हां दे देख सकदे हो अगर मैं आपदा समान चक्या होए मैं कोई पैसा जा मैनूं दे सकदे हो तुसी क्योंकि मैं अपना समान नहीं चक्या ते तुसी केड़े कॉलेज पढ़न लगे हो पुत्र मैं यूनिवर्सिटी कैनेडा वेस्ट ते तुसी उम्र किन्नी तुसी दस्सा 17 साल हां जी मैं हुणे 17 दी होई है इत्थे आके मतलब मैं अपने करियर से इफेक्ट नहीं पाउंदी कोई ना कुछ भी है हां जी मैं अपने नोट्स नहीं गायब करती कभी भी मैं अपने नोटबुक्स पे इत्थे रख के जांदी हूं मेरे आवला तुसी काम ते गए सी ज्यादा सामान थोड़ा गुम होया हां जी तुसी काम ते भी कैमरास चेक करवा सकदे हो मतलब मैं होती सी अगर ये कह रहे हैं अभी ब्राड अंकल ने चेक किया तुसी ओना ब्राड अंकल कौन ने हां जी साडी रिश्तेदारी चो ओके हां जी मतलब तुसी ओना दे कैमरे भी चेक करवा सकदे हो कि ओ कित्थे सी
एक मिनट होल्ड कर पुत्र, होल्ड करो भैन जी। फिर इन हम सिचुएशन किमें ठीक करिए दसो तुसी। बिना कागज पत्र बिना लिखत पढ़ते हैं बेसमेंटा चढ़ाई जाने पैसे लाके बस गलती हुई है $800 ਦਿੱਤੀ ਆ ਜੀ। ਸਰ ਹਾਂਜੀ ਇੱਕ ਮਿੰਟ ਤੁਸੀਂ ਇਹ ਕਹਿੰਦੇ ਆ ਨਾ ਕੈਸ਼ ਦਿੱਤੇ ਆ $500 ਈ ਟ੍ਰਾਂਸਫਰ ਕਰਕੇ ਤਾਂ ਇਹ ਰੈਕਡ ਰੱਖਦੀ ਆ $300 ਡਿਪੋਜ਼ਿਟ ਦੇ ਕੇ ਰੈਕਡ ਰੱਖਦੀ ਆ $1,000 ਇਹਨੇ ਸਾਨੂੰ ਉਦਾਂ ਹੀ ਕੈਸ਼ ਦੇ ਦਿੱਤਾ। नहीं ठीक है वो को मैं उन्हें ताही पूछा भी तू कितों ले आई हो कहनी मैं इंडिया तो लेके मेरे को रसीट है। चलो अच्छा हुण तुसी ये थोड़े कोल उत्थे रह रही है हुण थल्ले बेसमेंट च ही है ना। बेसमेंट विच जी ए शरेआम क्योंकि मूव हो चुकी सी पुलिस विच नवालवा पुलिस लॉक चेंज करा के गई आ समान चोरी जेड़ा समान रेड़का एदा नहीं समान दा समान ओदा किवें फिर कितों आले दुआले गुआंढी तो नहीं तुसी पता कीता कौन आया किसी नूं आले दुआले पुछो भी कौन गैर हाजरी च आया समान गया किवें। हुण थोड़ा बहुता तुसी बींगे लैंडलॉर्ड थोड़ी भी जिम्मेवारी आ थल्ले तुहाडे कोई जमीन समान चोरी हो जाए तुसी थोड़े घर च इह बेसमेंट आ तुसी आले दुआले पता नहीं कर सकते किसी तो कोई कैमरा किसी दे नहीं है कोई देख नहीं सकता। ਸਾਡੇ ਸਾਰੇ ਜਿੰਨਾ ਤੋਂ ਅਸੀਂ ਪੁੱਛਿਆ ਕਹਿੰਦੇ ਅਸੀਂ ਕੁਛ ਨਹੀਂ ਦੇਖਿਆ ਅਸੀਂ ਤਾਂ ਕਿ ਸਾਰੇ ਲੋਕ ਕੰਮਾਂ ਤੇ ਹੁੰਦੇ ਕਿਹੜਾ ਕੋਈ ਵਿਹਲਾ ਹੁੰਦਾ ਰਹੇ ਨਹੀਂ ਕੈਮਰੇ ਤਾਂ ਚੱਲਦੇ ਹੁੰਦੇ ਕੈਮਰੇ ਤਾਂ ਕੰਮਾਂ ਤੇ ਨਹੀਂ ਨਾ ਜਾਂਦੇ ਤੁਸੀਂ ਜਿਹੜੇ ਕੈਮਰੇ ਵਾਲੇ ਦਾ ਠਕਵਾਏ ਨੇ ਕਰਦੇ ਹੋ ਕਿਉਂ ਨਹੀਂ ਚੱਲਦੇ ਚੱਲਦੇ ਕਿਸੇ ਟਾਈਮ ਨਾਲ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ ਕੈਮਰੇ ਪਰ ਪੇਪੇ ਤੁਸੀਂ ਉਹਨੂੰ ਚੈੱਕ ਕਰਾਓ ਨਾ ਜੀ ਜੇ ਤੁਸੀਂ ਉਹਨੂੰ ਕੈਮਰੇ ਲਵਾਏ ਨੇ ਭੈਣ ਜੀ ਫਿਰ ਉਹਨੂੰ ਚੈੱਕ ਕਰਾਓ ਜਾਂ ਤੁਸੀਂ ਰੈਂਟ ਤੇ ਬੰਦੇ ਰੱਖੇ ਨੇ ਕਿਉਂ ਨਹੀਂ ਚੱਲਦੇ ਜਦੋਂ ਪ੍ਰੋਬਲਮ ਪੈ ਗਈ ਆ ਪੁਲਿਸ ਆ ਕੇ ਕਹੇ ਸਾਡੀ ਲੈਫਟ ਪ੍ਰੋਬਲਮ ਸੀਗੀ ਐਲੀਵੇਟਰ ਦੀ ਪ੍ਰੋਬਲਮ ਸੀ ਕੋਈ ਐਲੀਵੇਟਰ ਠੀਕ ਕਰਨ ਲੱਗਿਆ ਸੋ ਉਹਦੇ ਕਰਕੇ ਕੁਝ ਹਿੱਲ ਚੁੱਕ ਚੁੱਕਿਆ ਸੀਗਾ ਉਹਦਾ ਕੈਮਰੇ ਤੇ ਗਵਾਂਢੀਆਂ ਦੇ ਕੈਮਰੇ ਨਹੀਂ ਹੈ ਅਸੀਂ ਦੇਖ ਲੈਂਦੇ ਆ ਜਾ ਕੇ ਗਵਾਂਢੀ ਹੈ ਨਹੀਂ ਕਿ ਦੇ ਕੇ ਆਉਣੇ ਕੋਈ ਗੱਲ ਨਹੀਂ ਜਾ ਪਤਾ ਤਾਂ ਕਰਾਓ ਨਾ ਫਿਰ ਇਹਦਾ ਹੁਣ ਦੇਖੋ ਰੇੜਕਾ ਤਾਂ ਇੱਥੇ ਖੜਾ ਹੈ ਤੁਸੀਂ ਰੈਂਟ ਤੇ ਬੇਸਮੈਂਟ ਚੜ ਜਾਣੀ ਆ 10 ਲੈਣ ਨੂੰ ਖੜੇ ਨੇ ਉਹ ਉਹਨੇ ਆਪਣੀ ਭੈਣ ਨਾਲ ਚਲੇ ਜਾਊ ਉਹਦਾ ਭਾਈ ਹੈ ਕੋਈ ਹੀਲਾ ਹੋ ਜੂ ਉਹਦਾ ਸਮਾਨ ਤੇ ਉਹਦੇ ਡਾਕੂਮੈਂਟ ਲੱਭਣ ਮੇਰੇ ਕਹਿਣ ਦਾ ਮਤਲਬ ਇਹੀ ਆ ਸਿਰਫ ਉਹ ਉਹ ਉਹਦੇ ਲਈ ਤੁਸੀਂ ਉਹਦੀ ਮਦਦ ਕਰੋ ਜਿੱਥੋਂ ਸਾਰਾ ਤੁਹਾਡੀ ਆਪਣੀ ਪ੍ਰੋਬਲਮ ਸੋਲਵ ਹੋ ਜਾਣੀ ਆ ਠੀਕ ਹੈ ਹਾਂ ਜੀ ਕਰੋ ਪਲੀਜ਼ ਤੇ ਗਾਂ ਨੂੰ ਕਾਗਜ਼ ਪੱਤਰ ਕਿਸੇ ਨਾਲ ਬਣਾ ਕੇ ਬੇਸਮੈਂਟ ਰੈਂਟਾਂ ਕਰਿਆ ਕਰੋ पर फिर भी आप न्याय रही है कपड़े ओके डाकूमेंट वगैरह बच्ची दे मिल जाओ अपना अपनी जिंदगी अगे शुरू करे तुसी किसी नूं होर बेसमेंट रेंट ते करो गल खत्म ओदी मदद करो जी एटलीस्ट ओदा समान लभ्या जावे ਦੇਖ ਲੈਣੇ ਅਸੀਂ ਜਾ ਕੇ ਕਿਉਂਕਿ ਮੇਰੇ ਤਾਂ ਘਰ ਕੋਈ ਹੈ ਨਹੀਂ ਸੀ ਰਾਈਟ ਮੈਂ ਤੁਹਾਨੂੰ ਦੱਸੀ ਜਾਂਦੀ ਆ ਵੀ ਮੇਰਾ ਐਕਸੀਡੈਂਟ ਹੋਇਆ ਸੀ ਮੈਂ ਆਲਰੇਡੀ ਪਈ ਸੀਗੀ ਮੈਂ ਤੁਹਾਨੂੰ ਉੱਠ ਵੀ ਨਹੀਂ ਸੀਂਦਾ ਉਸ ਟਾਈਮ ਰਾਈਟ ਤੇ ਹੁਣ ਉੱਠ ਖੜਦੇ ਹੋ ਤੁਸੀਂ ਹਾਂਜੀ ਹੁਣ ਉੱਠ ਕੇ ਤੁਰ ਫਿਰ ਸਕਦੇ ਹੋ ਹਾਂਜੀ ਹੁਣ ਅੱਗੇ ਨਾਲ ਅੱਛਾ ਤੇ ਕਰੋ ਜੀ ਪਤਾ ਫਿਰ ਉੱਠ ਕੇ ਤੁਰ ਕੇ ਮਾੜਾ ਜਾਂ ਪਲੀਜ਼ ਉਹਦਾ ਕਰਕੇ ਦਿਓ ਫਿਰ ਲੋਕੇ ਕੋਈ ਨਹੀਂ ਅਸੀਂ ਪੁੱਛ ਲੈਣੇ ਨੇ ਵਰ ਆਪੇ ਜੇ ਕੋਈ ਚੰਗਾ ਜੀ ਠੀਕ ਹੈ ਧੰਨਵਾਦ ਸੋ ਆ ਕੁਛ ਹੈ ਜੀ ਕਮਿਊਨਿਟੀ ਦੇ ਵਿੱਚ 17 ਸਾਲ ਦੀ ਜਵਾਕੜੀ ਹੈ ਤੇ ਉਹ ਪੜ੍ਹਨ ਆ ਗਈ ਹਲੇ ਉਹ ਲੀਗਲ ਏਜ ਤੋਂ ਥੱਲੇ ਆ ਬ੍ਰਦਰ ਦਾ ਕੰਸੈਂਟ ਹੈ ਮੈਂ ਇਹਦੇ 'ਤੇ ਹੋਰ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਪਰ ਇਹ ਇਹ ਅਸੀਂ ਤੁਰੇ ਕਿੱਧਰ ਨੂੰ ਹੋਇਆ ਤੁਸੀਂ ਇਹ ਦੇਖੋ ਹਾਲ ਕੀ ਆ ਸਾਡਾ ਕੌਣ ਇਹਦੇ ਲਈ ਜ਼ਿੰਮੇਵਾਰ ਹੈ ਸਿਸਟਮ ਦੇ ਵਿੱਚ ਕੋਈ ਅਡਾਪਟ ਸਿਸਟਮ ਦੇ ਵਿੱਚ ਆਉਂਦਾ ਰੈਂਟ ਵਾਲਿਆਂ ਨੂੰ ਬੇਸਮੈਂਟਾਂ ਨਹੀਂ ਲੱਗਦੀਆਂ ਬੇਸਮੈਂਟ ਵਾਲਿਆਂ ਨੂੰ ਵਧੀਆ ਰੈਂਟ ਵਾਲੇ ਨਹੀਂ ਲੱਭਦੇ ਨਿੱਤ ਪਿੱਟ ਸਿਆਪਾ ਹੈ ਹੁਣ ਉਹ ਜਵਾਕੜੀ ਕਹਿੰਦੀ ਆ ਮੈਂ 800 ਦੇਣਾ ਸੀ 1000 ਮੈਂ ਕੈਸ਼ ਦੇ ਤਾਂ 1800 ਹੋ ਗਿਆ ਪਰ ਉਹ ਗੱਲ ਨਹੀਂ ਹੈ
पर ये हम मैं समझ नहीं आती बई मैं हूँ ये तो जज नहीं बनना चाहता तुम गल जो चलो मैं ये कुछ नहीं है जो आखड़ी का समान तो एटलीस्ट मिले वो डाकूमेंट मिलन तो पुलिस इनवॉल्व बिना टेनसी तो नहीं हो सकती वह कहें बी मैं ये दूजे की सेफ्टी तो सेफ्टी कह दी रहेगी चार बंद दो बेस दो रूम दते होने सेफ्टी तो प्राइवेसी कह दी रहेगी सेफ्टी तो उत्थे रहू ना जो एक को चाबी हो या चार जन को चाबिया ने सेफ्टी कि रहेगी वो सप्लाई तो डिमांड का रौला लोगों को बेसमेंटा नहीं मिलदियाँ बेसमेंट लैन लई लोग शेयर करते हैं उपर नाल दे बैडरूम के नाल दे ता कमरे रेंट पर चढ़ाए पे ने लोगों ने खर्चे नहीं चल रहे मुश्किल हुई पे मॉर्गेज नहीं चल रही सेफ्टी तो उत्थे होंदी ना तो एक टब्बर नू दो बैडरूम वालू च किसी दिती चार मैंबर एक घर दे रहिंदे ने एक चाबी है उन्होंने तुसी पुछ प्रतीत कर सकते हो चार जने दो रूम ने तो उन्होंने सेफ्टी नू तुसी किवें सेफ्टी का कंप्रोमाइज होगी जां चार बंदे रह रहे ने अलग अलग हुण किहनू कह दईए वी कौन झूठ बोलदा फिर एक दूजे नू कपड़िआं दे तुसी कहिंदे हो कपड़े सड़े बुसे ते कपड़े तुसी सोने दीआं तारां वाले सूट पाउंदे हो जह जे जवाकड़ी पा के आई है अपने भी घर धी पुत उम्र के ने झूठ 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 तो गुरु ग्रंथ साहब लिया के तुम चराहे च खड़ा दें बेसमेंटा देने गुरु ग्रंथ साहब कहें थोनू सीधी गल करिए आप जिदी जिदी बिना ही गलत है कोई लिखत नहीं पढ़त नहीं पैसा देता रूम शेयर करता हूँ वो कुड़ी का यदा बच्ची का गौं हुए की सिस्टर आँदी है उन्होंने प्रोमिस हो भी दूजी कुड़ी मूव हो जू चल दोने भैन रहन लग जाएगी गल निबड़ जानी सी जब दूजी कुड़ी ना मूव हुई उन्हों मूव होना पैना सी उन्हों मूव होना पैना सी इतों ये रिड़का पिया सारा समान चोरी हो गया जने कराता नहीं कराता कौन कराता पर बहुत औखा ये हर रोज़ दिया मुश्किल ने एक दिन दिया मुश्किल नहीं है हर रोज़ दिया हुण किहनू जिम्मेवार इहदे च ठहराईए दसो की गल की जाए कोई गल्लां ने करन वालियां मैनू दसो बई कल वो जवाकड़ी रोवे जद फोन ते मैं की कर सकदे आ किहड़ी कपैसिटी च आपां मैं जां कोई भी होवे की कर सकदा मैनू दसो बलजिंदर सिंह जी तुसीं इहते हो भाई जी सत श्री अकाल जी सत श्री अकाल जी सुणिआ दोनां दी स्टोरी देखो हुण पता नहीं कौन गलत आ कौन ठीक आ पर मैं तो यही कहना सारिआं नूं वध कसूरवार इन्हां दे मां बाप आ जिन्हां ने 17 साल की बालड़ी नूं कनेडा दे विच भेजिआ पढ़न पढ़ाउण वास्ते इत्थे यूनीवर्सिटियां बहुत आ ते बाकी भरा दी भी जिम्मेवारी बनदी है कि उहनूं नाल अपने लै जावे 17 साल की बच्ची जे हुणे ही इदां दे डिस्प्यूटां च पै गई कल नूं इन्हां दी जिंदगी इन्हां ने स्टार्ट करनी आ गाहां की होऊंगा तो इस ना मकान मालिक का भी नहीं है तो सरकार जिम्मेवार वा जिन्होंने दो दो चार चार हजार वालिया मोर्गेजा लिया के लोगों के सिर दे विच एक थोड़ा 17 साल दी संगा साहब बालड़ी फिरदी है एक थोड़ा देखो तो असीं सड़क ते जांदियां देख के अखां च पानी आउंदा बई यार आ बच्चियां इहनां दा असीं आपणे 20 22 साल दीआं जवाकड़ियां नूं घरों नहीं नेरे जाण दिंदे नेरे तुरियां फिरदियां सड़कां ते कम करदियां यार बहुत औखा थोड़ा नहीं बहुत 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 बिरही तरस आउंदा देखो फिर गाहां इदां दे जदों हालात पैदा हो जांदे आ ते उहनां दे दिल ते की बीतदी है की नहीं हुंदा उहनां उहदे विच हुण सियाने ने गल्लां जिहड़ियां ने दसदे भी नहीं बिलकुल मैं गलत नहीं है घर च मुश्किल आ मैं बीमार आ मेरे सट लगी हुई है बोल थोनू बोल तो पता लगदा हुण उह जवाक ਆਕੜੀ ਕਿਸੇ ਕਾਰਨ ਸਾਡੇ ਜਵਾਕ ਵੀ ਕਈ ਵਾਰ ਸਾਡੇ ਕੋਲ ਕੋ ਝੂਠ ਬੋਲ ਦਿੰਦੇ ਨੇ ਅਸੀਂ ਕਿਹੜਾ ਉਹਨਾਂ ਨੂੰ ਘਰੋਂ ਕੱਢ ਦਿੰਨੇ ਆ ਹਾਂ ਸਾਡੇ ਬੱਚੇ ਆ ਸਾਡੇ ਬੱਚਿਆਂ ਵਰਗੇ 17 ਸਾਲ ਦੀ ਉਮਰ ਹੀ ਕੋਈ ਨਹੀਂ ਕਿ ਇਹਨਾਂ ਦੇ ਨਾਲ ਤਾਂ ਲੜਨਾ ਝਗੜਨਾ ਵੀ ਬੇਵਕੂਫੀ ਆ ਕਿ 17 ਸਾਲ ਦੇ ਬੱਚੇ ਛੋਟੇ ਛੋਟੇ ਬੱਚੇ ਆ ਬਾਕੀ ਦੇਖੋ ਮਾਂ-ਬਾਪ ਪਤਾ ਨਹੀਂ ਕਿੰਨਾ ਹਾਲਾਤਾਂ 'ਚ ਇਹਨਾਂ ਨੂੰ ਭੇਜਦੇ ਆ ਰੱਬ ਜਾਣਦਾ ਪਲੀਜ਼ ਬੱਚੇ ਜਦੋਂ ਮੈਚੁਰ ਹੋਣ 22 24 ਸਾਲ ਦੇ ਹੋਣ ਯੂਨੀਵਰਸਿਟੀ ਕਰ ਘੱਟੋ ਘੱਟ ਡਿਗਰੀ ਤਾਂ ਕਰੇ ਹੋਣ ਬੈਚਲਰ ਤਾਂ ਕਰੇ ਹੋਣ ਉੱਥੋਂ ਬੈਚਲਰ ਕਰਿਆ ਹਾਂ ਪਲੀਜ਼ ਜਦੋਂ 10ਵੀਂ ਕਰਾ ਕੇ 12ਵੀਂ ਕਰਾ ਕੇ ਜਦੋਂ ਬੱਚਿਆਂ ਨੂੰ ਇੱਧਰ ਭੇਜਦੇ ਆ ਉਹ ਬੱਚੇ ਉਹਦੇ ਵਿੱਚ ਹੁਣ ਦੇਖੋ ਕਿੰਨੇ ਆ ਰੋਜ਼
एक नहीं ना जी, एक नहीं उत्थे देखियो तुसीं जाके फूड बैंक ते बाहर लाइनां लगियां होईयां, असीं तां भखारी बणाते सिस्टम ने, भखारी बणाता। हां ते असीं उहनां नूं प्रमोट वी कर रहे आ, हां भई आ देखो जी आ खाणा लैण आए होए ने विद्यार्थी साडे, उहनां नूं $7 दे $8 दा आटे दा बोरा दे के तुसीं मिलिया सी, खिच्ची चलो फोटो फोन ते इकट्ठे करके, तां ओह इहनां दे नां ते वी सियासत ते फंडरेज हो रहे आ, पर इह विचारे बिलकदे फिरदे आ। गुरुद्वारा साहब बहुत वधिया काम कर रहे, 8-9 गुरुद्वारा साहब जिहड़े हैगे जिन्ना मर्जी जाके प्रचादा छकण, पर उहनां दे नां दे फूड बैंकां खोल के तुसीं करोड़ां डालर इकट्ठा करके कोई इदां दा शैल्टर बना दिओ जिथे आ 17 साल दे एथलीट बच्चे बिलकुल साना $17 हो गए ते मैनू कल एक बंदा मिलिया, ओ कहंदा मेरा फेरी च 40-50 डालर ही बनदे आ ते मैनू तू रोज 70 दे जा कर ते लै जा कर। कल दिहाड़ी दे मतलब ओ कहंदा मेरा किराया नहीं बन रहा, कहंदा मेरा मत्था टेक के जाया, मैं नहीं ते मुड़ के आना, मुंडे ने मेरे ते मंगाया ते कहंदा इत्थे इन्ना बुरा हाल आ, दिहाड़ी ते कहंदा लगदी 7-8 दिन, 2 दिहाड़ियां हो गईयां। मैं बाकी जरा कुड़ी का मेरा ख्याल कोई प्यार दसदूर पैरेडुआ मगरों लाया ते इन बालड़ी नू मेरा नंबर दे दो, जे दोनों भैन है मेरे करंट ते घर आ, रूम एक हैगा, ये महीना किराया उन्हें देन फ्री रह लैण। स्वाद दी गल है जिगरियां दी कहानी है काला साहब, धन्यवाद। जदों कदे इहनां नू रूम मिल गया ते फिर मूव हो जाण ते मैं किराया नहीं रहिंदा, मेरा रूम खाली पिया उत्थे स्टूडेंट कुड़ियां रह रहीआं, आत्मा दुखी हुंदी आ, और साडे लई दोनों धिरां जिहड़ियां सन्मानित है इस वेले, अपने बेटी जिहड़ी बच्ची हैगी आ ओहदी आवाज तों ही पता लग रिहा, तुसीं पुछ रहे सीगे नवकरण नूं कि हार्ट अटैक क्यों हुंदे आ, सो हम तुसी देखी जाने गल साहब बच्चे दा की इत्थे मतलब के ओ हुण इस वेले जिहड़ी लैंडलॉर्ड धरिया ओ अपने बयानबाजी करदे हैगे आ, ओ तो वी पता लग जांदा थोड़ा बहुता, कई वारी मैनूं लगदा जदों कैमरे खराब हो हुंदे जिस वेले पुछदे आ कि कोई शॉर्टिंग करनी होवे ना उस वेले कैमरे खराब हो जांदे आ साडे। ते दूसरी गल इह आ गल साहब इहदे विच अपना पिछले संघा साहब भाई साहब कहिंदे सीगे कि मापिआं दा कसूर आ जिहड़े उत्थों भेजदे आ, मैं उहनां दी गल दे नाल 110% सहमत आ, पर उत्थे जिस वेले उस देश दे विच कोई भविख ही नहीं हैगा, मां बाप जिहड़ी एक अपने जिगर दा टुकड़ा हुंदा बच्चा चाहे लड़का होवे चाहे लड़की होवे घर अंदर हुंदी आ, कोई नहीं दूर करना चाहुंदा हैगा, ओह इहनां दे अच्छे भविष्य दे लई इधर नूं भेज रहे आ तकरीबन जिथों तक मैं समझदा आ, नहीं तां कोई मां बाप नहीं चाहुंदा हैगा उस कंट्री दे विच जिथों आपां तां भज के आ गए आ, ਅਸੀਂ ਤਾਂ ਭਗਾਉਣੇ ਹੋਏ ਹਾਂ। ਕੋਈ ਕਾਰਨ ਹੈਗਾ ਹੀ ਆ ਜੀ, ਕੋਈ ਕਾਰਨ ਗੱਲ ਸਾਹਿਬ ਗੱਲ ਉਹੀ ਆ ਨਾ ਕਿ ਅਸੀਂ ਦੋਸ਼ ਦੇ ਦਿੰਦੇ ਹਾਂ, ਦੋਸ਼ ਹੈਗਾ ਇੱਥੇ ਜਿਹੜਾ ਸੱਦਦੀ ਆ, ਇੱਥੇ ਜਿਹੜੀ ਗਵਰਨਮੈਂਟ ਆ, ਜਿਹੜਾ ਇੱਥੇ ਦਾ ਇਮੀਗ੍ਰੇਸ਼ਨ ਮਿਨਿਸਟਰ ਕਹਿੰਦਾ ਕਿ ਸਾਡੀ ਦਾ ਜਿਹੜਾ GDP ਦੇ ਵਿੱਚ ਬਹੁਤ ਵੱਡਾ ਹਿੱਸਾ ਪੈਂਦਾ ਆ, ਬਿਲਕੁਲ ਜਿਹੜੇ ਸਟੂਡੈਂਟ ਆਉਂਦੇ ਆ ਆਹ ਗਵਰਨਮੈਂਟ ਆ ਜਿਹੜੀ, ਔਰ ਜਿਹੜੀਆਂ ਬੇਸਮੈਂਟ ਆ ਐਥੀਕਲੀ ਗਲਤ ਆ, ਜਿੱਥੇ ਦੋ ਲੜਕੀਆਂ ਰਹਿ ਰਹੀਆਂ ਉੱਥੇ ਤੁਸੀਂ ਇੱਕ ਮੀਆਂ ਬੀਬੀ ਨੂੰ ਵੜ ਰਹੇ ਆ, ਉੱਥੇ ਮੇਲ ਮੈਂ ਸੋਰੀ ਲੜਕੀਆਂ ਨੂੰ ਹੀ ਸਿਰਫ ਦਿਓ ਤੁਸੀਂ, ਮਾੜੇ ਮੋਟੇ ਆਪਣੇ ਵੀ ਐਥਿਕਸ ਰੱਖੋ ਨਾ, ਜੇ ਤੁਸੀਂ ਉਹਨੂੰ ਘਰੇ ਡੇਡੇ ਲਏ ਹੋ ਤਾਂ ਉਹ ਬੇਸਮੈਂਟਾਂ, ਤੁਸੀਂ ਸਹੀ ਗੱਲ ਕੀਤੀ ਹੈ ਜੀ ਕਿ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਵਿੱਚ ਨਾ ਮਾਰੋ, ਨਾ ਨਾ ਸਹੁੰ ਚੱਕਣ ਦੀ ਲੋੜ ਹੀ ਨਹੀਂ, ਮੈਂ ਕਿਹਾ ਹੀ ਨਹੀਂ ਸਹੁੰ ਚੁਕਾਉਣ ਨੂੰ, ਕਾਹਦੇ ਲਈ ਸਹੁੰ ਤੁਸੀਂ ਚੱਕਦੇ ਹੋ, ਗੁਰੂ ਗ੍ਰੰਥ ਸਾਹਿਬ ਨੂੰ ਜਦੇ ਪਰੇ 'ਚ ਲਿਆ ਕੇ ਬਿਠਾ ਲੈਂਦੇ ਹੋ ਤੁਸੀਂ, ਜਾਗਤ ਜੋਤ ਚਵਰ ਤੱਕ ਦਾ ਮਾਲਕ ਆ ਸਾਡੇ, ਬਿਲਕੁਲ। ਔਰ ਦੂਸਰਾ ਗੱਲ ਸਾਹਿਬ ਜਿਹੜੀ $500 ਪਿੱਛੇ ਅਸੀਂ ਤੁਰੇ ਫਿਰਦੇ ਹਾਂ, ਅਸੀਂ ਲੈਂਡਲੋਰਡ ਬੜੇ ਹੋਏ ਹਾਂ, ਮਾੜਾ ਜਿਹਾ ਝੱਲੋ ਵੀ ਥੋੜ੍ਹਾ ਜਿਹਾ, ਫਿਰ ਜੇ ਇੱਧਰ ਇਹਦੀ ਉੱਟੀ ਗੱਲ ਹੋ ਗਈ, ਉਹ ਤੁਹਾਡਾ ਫਰਕ ਹੈ, ਇੱਕ ਜਿਵੇਂ ਇੰਪਲਾਇਰ ਅਤੇ ਇੰਪਲਾਈ ਦਾ ਫਰਕ ਹੈ, ਲੈਂਡਲੋਰਡ ਅਤੇ ਇੱਕ ਟੈਨੈਂਟ ਦਾ ਫਰਕ ਹੈ, ਲੈਂਡਲੋਰਡ ਲੈਂਡਲੋਰਡ ਹੈ, ਇੰਪਲਾਇਰ ਇੰਪਲਾਇਰ ਹੈ, ਜੇ ਕਿਸੇ ਦੇ ਕੰਮ ਕਰਦਾ ਇੰਪਲਾਈ ਦੁਖੀ ਹੈ, ਕਾਹਦੀ ਇੰਪਲਾਇਰਸ਼ਿਪ ਆ, ਕੀ ਤੁਸੀਂ ਮਾਲਕੀ ਕਰਦੇ ਹੋ, ਤੁਰੇ ਫਿਰਦੇ ਹੋ ਟੌਹਰੇ ਸੱਦੀ, ਇਉਂ ਹੀ ਮਾਲਕ ਮਕਾਨ ਹੈ, ਜੇ ਛੱਤੇ ਨੇ 5-5 ਹਜ਼ਾਰ ਸਕੇਅਰ ਫੁੱਟ ਦੇ, ਜੇ ਨਹੀਂ 2 ਮਹੀਨੇ ਬੇਸਮੈਂਟ ਚੜ੍ਹੀ ਦਿਓ ਕਿਸ਼ਤਾਂ, ਫਿਰ ਮਾਲਕ ਮਕਾਨ ਵੀ ਤੁਸੀਂ ਹੋਈ ਹੋ।
ਤੁਸੀਂ ਦੋ ਰੂਮ ਚਾਰ ਚਾਰ ਬੰਦੇ ਬਾੜੇ ਹੋਏ ਨੇ, ਚਾਰ ਚਾਰ ਡਿਫਰੈਂਟ ਬੰਦੇ ਬਾੜੇ ਹੋਏ ਨੇ, ਤਾਂ ਉਹਦਾ $500 ਇਕੱਠਾ ਕਰੀ ਜਾਂਦੇ ਹੋ ਤੁਸੀਂ। ਸਾਡੀ ਮੌਰਗੇਜ ਵੱਧ ਗਈ ਜੀ, ਮੌਰਗੇਜ ਵੱਧ ਗਈ, ਇਹਨਾਂ ਜਵਾਕਾਂ ਦੇ ਸਿਰ 'ਤੇ ਥੋੜ੍ਹਾ ਤੁਸੀਂ ਕਰਨੇ ਨੇ ਪੈਸੇ ਇਕੱਠੇ। ਪਰਵਿੰਦਰ ਸਿੰਘ ਜੀ ਲਾਈਨ ਨੰਬਰ 3। ਪਰਵਿੰਦਰ ਹਾਂਜੀ, ਸਤਿ ਸ੍ਰੀ ਅਕਾਲ, ਆ ਰਹੀ ਮੇਰੀ ਆਵਾਜ਼ ਜੀ? ਜੀ ਹਾਂ ਆ ਰਹੀ ਹੈ। ਹਾਂਜੀ ਭਾਜੀ, ਮੇਰਾ ਨਿਕਨੇਮ ਲੱਡੂ ਸਿੰਘ ਖਾਲਸਾ ਵਾ। ਕੱਲ ਮੈਂ ਹੀ ਬੱਚੀ ਨੂੰ ਰੋਟੀ ਪਾਣੀ ਦੇ ਕੇ ਆਇਆ ਸੀ ਉੱਥੇ ਰੂਮ ਦੇ ਵਿੱਚ। ਅੱਛਾ, ਹੁਣ ਰੋਟੀ ਪਾਣੀ ਮੈਂ ਦੇ ਕੇ ਆਇਆ ਵਾ, ਇਹ ਘਰ ਵਾਲਿਆਂ ਦੇ ਕੋਲ ਵੀ ਅਸੀਂ ਪਹੁੰਚ ਕੀਤੀ ਆ, ਪਰ ਇਹਨਾਂ ਦਾ ਕੋਈ ਬਾਹਰ ਨਹੀਂ ਨਿਕਲਿਆ। ਹੁਣ ਮੈਨੂੰ ਫੋਨ ਆ ਰਹੇ, ਪੂਰੇ ਧਮਕੀਆਂ ਭਰੇ ਫੋਨ ਆ ਰਹੇ ਆ, ਜਿਹੜੇ ਇਹਨਾਂ ਦੇ ਕੋਲ ਮੁੰਡੇ ਮਾਂਡੇ ਆ ਉਹ ਗਾਲਾਂ ਕੱਢ ਰਹੇ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਪਹਿਲਾਂ ਤੇ ਯਾਰ ਗੱਲ ਸੁਣ, ਤੂੰ ਮੈਨੂੰ ਮਾਂ ਦੀ ਭੈਣ ਦੀ ਗਾਲ ਕੱਢ ਲਈ ਜਾਂ ਮੈਂ ਕੱਢ ਲਈ, ਇਹ ਕੋਈ ਯੋਧਿਆਂ ਵਾਲਾ ਕੰਮ ਨਹੀਂ ਹੁੰਦਾ, ਠੀਕ ਆ। ਮੈਂ ਕਿਹਾ ਤੁਸੀਂ ਖਾਣਾ ਕਾਹਦੇ ਲਈ ਦੇਣ ਗਏ ਜੀ? ਖਾਣਾ ਤਾਂ ਉਹ ਅੰਦਰ ਰਸੋਈ, ਉਹਦੇ 'ਚ ਖਾਣੇ ਦੀ ਕੀ ਮੁਸ਼ਕਲ ਸੀ ਉਹਨੂੰ? ਨਾ ਨਾ, ਉਹਨੂੰ ਕੁੜੀ ਨੂੰ ਇਹਨਾਂ ਨੇ ਸਾਰਾ ਕੁਝ ਚੱਕ ਲਿਆ, ਸਿਰਫ ਇੱਕ ਆਟੇ ਦਾ ਬੋਰੂ ਪਿਆ ਹੈਗਾ, ਅਸੀਂ ਘਰੋਂ ਕੁੜੀ ਦੇ ਕੋਈ ਕੱਪੜਾ ਨਹੀਂ ਛੱਡਿਆ, ਸਿਰਫ ਉਹਦਾ ਇੱਕ ਤੌਲੀਆ ਪਿਆ, ਬਰੱਸ਼ ਹੈਗਾ। ਉਹਨਾਂ ਦੇ ਚੱਕਣ ਦੀ ਉਹ ਤਾਂ ਮੰਨ ਨਹੀਂ ਰਹੇ ਨਾ ਜੀ, ਉਹਨਾਂ ਨੇ ਥੋੜਾ ਚੱਕਿਆ। ਹੁਣ ਕੌਣ ਲੈ ਗਿਆ? ਗੱਲ ਤਾਂ ਇਹ ਕਰਨੀ ਆ, ਉਹਨਾਂ ਨੇ ਚੱਕਿਆ ਨਹੀਂ, ਉਹਨਾਂ ਨੇ ਕੀ ਕਰਨੇ ਨੇ ਕੱਪੜੇ? ਤਿੰਨ ਦਿਨ ਵਿੱਚੇ ਸਾਰੇ ਉਹਦੇ ਭਾਜੀ ਡਾਕੂਮੈਂਟ ਵੀ ਕੁੜੀ ਦੇ ਜਿਹੜੇ। ਉਹੀ ਕਹਿ ਰਿਹਾ ਮੈਂ, ਉਹ ਗੱਲ ਕਰਕੇ ਹਟਿਆ ਪਰਵਿੰਦਰ ਸਿੰਘ ਜੀ, ਮੈਂ ਕਰਕੇ ਹਟਿਆ ਗੱਲ, ਉਹੀ ਗੱਲ ਕਰਕੇ ਹਟਿਆ। ਤੁਸੀਂ ਪ੍ਰਸ਼ਾਦਾ ਦੇ ਕੇ ਆਇਓ, ਧੰਨਵਾਦ। ਕੈਸਰ ਜੀ ਲਾਈਨ ਨੰਬਰ 4। ਹਾਂਜੀ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮਤਲਬ ਸਾਡੇ ਲੋਕਾਂ ਦੀ ਉਹ ਕੰਡੀਸ਼ਨ ਹੈ ਕਿ ਅੱਗੇ ਅੱਗ ਤੇ ਪਿੱਛੇ ਪਾਣੀ, ਜਾਏ ਜਿੱਦੜੀ ਕਿੱਧਰ ਨਮਾਣੀ। ਮਤਲਬ ਕਿ ਉੱਥੇ ਵੀ ਕੋਈ ਹਲਾਸੇ ਹੀ ਨਹੀਂ ਹੈਗੇ। ਉੱਥੇ ਦੇਖੋ ਤੁਸੀਂ, ਕਹਿੰਦੇ ਵੀ ਮਾਂ ਬਾਪ ਜ਼ਮੀਨ ਵੇਚ ਕੇ ਬੱਚੀਆਂ ਨੂੰ ਬਾਹਰ ਕੱਢਦੇ ਨੇ। ਇੱਥੇ ਆ ਕੇ ਜੋ ਕੁਛ ਹੁੰਦਾ ਵੇ, ਇੱਕ ਵਾਰ ਲੱਖਾ ਸਦਾਨੇ ਨੇ ਵੀ ਇਸ ਪ੍ਰੋਗਰਾਮ 'ਚ ਦੱਸੀ ਸੀ ਸਾਰੀ ਰਿਪੋਰਟ, ਤੇ ਉਹ ਗੁੱਸਾ ਲੱਗਾ ਸੀ। ਲੇਕਿਨ ਇੱਥੇ ਇਹੋ ਹੀ ਹੈ, ਨਿਊ ਵੈਸਟਮਿੰਸਟਰ ਸਟੇਸ਼ਨ ਤੇ ਮੈਂ ਜੋ ਬੱਸ ਲੈਂਦੀ ਹਾਂ, ਮੈਂ ਬਹੁਤ ਕੁਛ ਦੇਖਦੀ ਹਾਂ। ਤੇ ਅਗਰ ਤੇ ਗੌਰਮੈਂਟ ਨੂੰ ਖਿੱਚੋ ਕਿ ਜੇ ਅਗਰ ਤੁਹਾਡੇ ਕੋਲ ਰਿਹਾਇਸ਼ ਨਹੀਂ ਹੈਗੀ, ਕਿਉਂ ਲੋਕਾਂ ਦੀਆਂ ਧੀਆਂ ਪੁੱਤਰਾਂ ਲਿਆ ਕੇ ਇੱਥੇ ਖੱਜਲ ਕਰਦੇ ਜੇ? ਗੌਰਮੈਂਟ ਤਾਂ ਕਹਿ ਰਹੀ ਹੈ ਜੀ ਲੰਬਰ ਇੰਡਸਟਰੀ ਤੋਂ ਵੱਧ ਪੈਸੇ ਬਣਾਉਂਦੇ ਨੇ, ਇਹ ਖੰਡ ਪਾਠ ਪੰਜਾਬ ਵਾਲੇ ਖੜਾਉਂਦੇ ਸੀ, ਟਰੂਡੋ ਜਿੱਤ ਜਾਵੇ। ਇਹਨਾਂ ਨੂੰ ਵੀਜ਼ੇ ਮਿਲਦੇ ਨੇ, ਜਿਹੜਾ ਆਉਂਦਾ ਬੈਗ ਚੀਚਾ ਗੱਲ 'ਚ ਪਾਈ ਤੁਰਿਆ ਫਿਰਦਾ ਕੋਈ $50 ਅਤੇ 40। ਅੱਜ ਮੈਂ ਪ੍ਰੋਗਰਾਮ ਕਰਨਾ ਸੀ, 10 ਬੰਦਿਆਂ ਦੀ ਲਿਸਟ ਆ ਜਿਨ੍ਹਾਂ ਨੇ ਜਿਹੜਾ ਕੈਸ਼ ਕੰਮ ਕੀਤਾ, ਉਹਨਾਂ ਦੇ ਪੈਸੇ ਨਹੀਂ ਮਿਲ ਰਹੇ। ਆਹ ਮੈਂ ਗੱਲ ਕਰਨੀ ਸੀ ਅੱਜ। ਜਸਵੀਰ ਚੀਮਾ ਜੀ ਲਾਈਨ ਨੰਬਰ 5। ਕੀ ਹਾਲ ਨੇ ਜੀ? ਸਤਿ ਸ਼੍ਰੀ ਅਕਾਲ। ਨਿਹੰਤ ਅਫਸੋਸ ਦੀ ਗੱਲ ਹੈ ਜੀ, ਬੇਸਿਕ ਕਾਰਨ ਤਾਂ ਰਿਸਪੋਂਸੀਬਲ ਤਾਂ ਗੌਰਮੈਂਟ ਹੀ ਕਹਾਂਗੇ ਇੱਥੇ, ਉੱਥੋਂ ਦੇ ਬੰਦੇ ਦੂਸਰੇ ਨੰਬਰ ਤੇ ਰਿਸਪੋਂਸੀਬਲ ਨੇ ਜਿਹੜੇ ਭੇਜੀ ਜਾਂਦੇ ਨੇ ਬੱਚਿਆਂ ਤੋਂ। 10 ਸਾਲ ਪਹਿਲਾਂ ਦਾ ਸਟਰਕਚਰ ਦੇਖ ਲਓ, 10 ਸਾਲ ਪਹਿਲਾਂ ਟੋਲ ਡੈਮੋਗ੍ਰਾਫੀ ਚੇਂਜ ਹੋ ਗਿਆ। ਬਿਲਕੁਲ 10 ਸਾਲ ਪਹਿਲਾਂ ਡਿਫਰੈਂਟ ਸੀਗਾ, ਤੁਸੀਂ ਪੁਰਾਣੇ ਆਏ ਹੋ, ਤੁਸੀਂ ਵੀ ਦੇਖਿਆ ਆਪਾਂ ਸਟੈਂਡਰਡ, ਜਿੱਥੇ ਲਿਵਿੰਗ ਸਟੈਂਡਰਡ ਸਹੀ ਤਾਂ ਲੱਗਦਾ ਜੀ, ਬੁਰਾ ਹਾਲ ਹੋ ਗਿਆ ਜੀ, ਬੁਰਾ ਹਾਲ ਹੋ ਗਿਆ। ਤੇ ਉੱਥੋਂ ਜਿਹੜੇ ਭੇਜ ਰਹੇ ਨੇ ਉਹਨਾਂ ਨੂੰ ਇਹ ਚੀਜ਼ ਹੋਣੀ ਚਾਹੀਦੀ ਆ, ਜਿਹੜੇ ਟਿਕਟੋਕਾਂ ਚੋਂ ਪੱਟ ਕੇ ਭੇਜੀ ਜਾਂਦੇ ਨਿਆਣਿਆਂ ਨੂੰ ਦੇਖ ਦੇਖ ਕੇ, ਇੱਥੋਂ ਤਾਂ ਦੁਬਈ ਤੋਂ ਬਦਤਰ ਹਾਲਤ ਹੋ ਗਈ ਹੈ ਜੀ। ਹੁਣ ਦੇਖਿਆ ਜਾਵੇ ਕਿਹੜਾ ਡਿਵੈਲਪ ਨੇਸ਼ਨ ਆ, ਕੀ G7 ਆ ਜੀ, ਇੱਥੇ ਹੈਲਥ ਸੈਕਟਰ, ਸਕੂਲ, ਸੇਫਟੀ ਸਾਰਾ ਤਾਂ ਇਹਨਾਂ ਨੇ ਤਰਕੇ ਲਾਇਆ ਹੋਇਆ। ਦੁਬਈ ਤਾਂ ਜੀ ਗੋਲਡ ਪਲੇਟਡ ਗੱਡੀਆਂ ਲੋਕ ਲਈ ਫਿਰਦੇ ਨੇ, ਉਹਨਾਂ ਨੇ ਉਹ ਤੁਹਾਨੂੰ ਰੱਖਦੇ ਨਹੀਂ, ਉਹ ਤਾਂ ਕਹਿੰਦੇ ਵੀ ਸਾਡੇ ਵਰਕ ਪਰਮਿਟ 'ਤੇ ਆਓ, ਕੰਮ ਕਰਕੇ ਮੁੜ ਜਾਓ। ਪਰ ਇਹ ਤਾਂ ਡਿਵੈਲਪ ਨੇਸ਼ਨ ਕਹਿੰਦੇ ਨੇ ਨਾ ਆਪਣੇ ਆਪ ਨੂੰ। ਮਨਜੀਤ ਸਿੰਘ ਜੀ ਸਤਿ ਸ਼੍ਰੀ ਅਕਾਲ। ਬੜੀ ਵੱਡੀ ਤਰਾਸਦੀ ਆ, ਪਿੱਛੇ ਪੀਨਾ ਹੋ ਗਿਆ, ਮੈਂ ਕਵਿਤਾ ਸਰੀ ਤੋਂ ਸੀ ਬੱਚੇ, ਉਹਨਾਂ ਨੇ 3 ਬੈਡਰੂਮ ਦਾ 6 ਬੱਚਿਆਂ ਨੇ ਘਰ ਲੈ ਲਿਆ 3000 ਦੇ ਵਿੱਚ, 500-500 ਦੇ ਕੇ, ਚਲੋ ਜਾਇਜ਼ ਹੈ। ਉਸ ਤੋਂ ਬਾਅਦ ਹੋਮ ਓਨਰ ਨੇ ਜੀ ਪਿੱਛੇ ਆਪਦੀ ਵਰਕਸ਼ਾਪ ਸੀ, ਉਹਨਾਂ ਦੀ ਬਿਜਲੀ ਪਾਣੀ ਦਾ ਉਹਨਾਂ ਦਾ ਖਰਚਾ ਸੀ, ਤੇ ਉਹਦੇ ਤੇ ਲੱਗ ਗਿਆ ਚਲਾਉਣ, ਉਹ ਕਹਿੰਦੇ ਜੀ ਸਾਡੀ 500 ਤੋਂ ਸਾਡਾ 800 ਦਾ ਬਿੱਲ ਆਉਣ ਲੱਗ ਗਿਆ, ਜੋ ਸਾਰਾ ਦਿਨ ਆਪਣਾ ਕੰਸਟਰਕਸ਼ਨ ਦਾ ਕੰਮ ਕਰਨਾ। ਫਿਰ ਕੀ ਕੀਤਾ ਜੀ, ਆਪਣੇ ਗਰਾਜ ਕਨਵਰਟ ਕਰਕੇ, ਸਾਰਾ ਕੁਛ ਕਨਵਰਟ ਕਰਕੇ, ਉਹਦੇ ਚ 22 ਨਿਆਣੇ ਵੜਦੇ, 22 ਨਿਆਣੇ ਵਾੜੇ, 11,000 ਰੁਪਇਆ ਉਹਨੂੰ ਆਪਣੀ ਇਨਕਮ ਆਉਂਦੀ ਆ, ਨਾਲੇ ਪਿੱਛੇ ਆਪਣਾ ਵਰਕਸ਼ਾਪ ਚ ਕੰਮ ਕਰਦਾ ਜੀ। ਤੇ ਉਹ ਜਿਹੜੇ 6 ਮੁੰਡੇ ਨੇ ਜਿਹੜੇ ਓਰਿਜਿਨਲ ਸੀ, ਉਹਨਾਂ ਦੇ 9 ਗੱਲੇ ਕੰਟਰੈਕਟ ਆ ਜੀ, ਉਹਨਾਂ ਨੇ ਬਿਜਲੀ ਦਾ ਬਿੱਲ ਦੇਣਾ 500 ਤੋਂ 800 ਦਾ, 800 ਤੋਂ $1100 ਉਹਨਾਂ ਦਾ ਬਿਜਲੀ ਦਾ ਬਿੱਲ ਆ। ਫਿਰ ਇਵੇਂ ਹੀ ਆਪਣੇ ਐਬਸਪੋਰਟ ਚ 2 ਨਿਆਣੇ ਸੀ ਜੀ, ਆਪਣੇ ਗੁਰਦੁਆਰਾ ਸਾਹਿਬ ਦੇ ਨਾਲ, ਉਹਨਾਂ ਨੂੰ 15,000 ਦਾ ਨੋਟਿਸ ਦਿੱਤਾ, ਉਹਨਾਂ ਦਾ ਸਮਰਥ ਕਰਤਾ ਵਿਚਾਰਿਆ। ਸੋਹੀ ਸਾਹਿਬ, ਇਹਦਾ ਹੱਲ ਪੱਕਾ ਕੀ ਹੈ ਜੀ? ਫਿਰ ਇਹ ਤਾਂ ਖਰਾਬ ਹੋ ਗਿਆ ਕੰਮ ਆਪਣਾ, ਤਾਂ ਇਹ ਤਾਂ ਸੋਸ਼ਲ ਫੈਬਰਿਕ ਹੀ ਖਤਮ ਹੋ ਜੂਗੀ ਜੀ, ਅਸੀਂ ਬੀਂਗ ਏ ਕਮਿਊਨਿਟੀ, ਸਾਡੀ ਪ੍ਰੋਬਲਮ ਬਹੁਤ ਵੱਡੀ ਆ ਜਾਣੀ ਹੈ। ਤਾਂ ਇਹਦੀ ਗੱਲ ਸਾਹਿਬ, ਜਦੋਂ ਤੱਕ ਦੇਖੋ, ਮੈਂ ਉਹਨਾਂ ਨੂੰ ਜਿਹੜੀ ਕਹਾਣੀ ਗੱਲ ਕਹਿਣ ਲੱਗਿਆ ਸੀ, ਮੈਂ ਆਨਲਾਈਨ ਤੁਹਾਨੂੰ ਆਪਣਾ ਨੰਬਰ ਦਿੰਦਾ, ਕਿਸੇ ਬੱਚੇ ਨੂੰ ਕਿਸੇ ਟੈਕਨੀਕਲ ਗੱਲ ਦੀ, ਕਿਸੇ ਰੈਜੀਡੈਂਸ਼ੀਅਲ ਤੇ ਐਨਸੀ ਬ੍ਰਾਂਚ ਨਾਲ ਲੋੜ ਪੈਂਦੀ ਆ ਨਾ,
ਮੈਂ ਕੰਸਲਟਿੰਗ ਦਾ ਕੰਮ ਕਰਦਾ, ਬੱਚੇ ਸਾਡੇ ਨੇ ਮੇਰੇ ਮੇਰੇ ਨਿਆਣਿਆਂ ਨਾਲ ਛੋਟੇ ਨਿਆਣੇ ਨੇ ਇਹ, ਇਹਨਾਂ ਦੀ ਅਸੀਂ ਗੱਲਾਂ ਕਰਦੇ ਹਾਂ, ਠੀਕ ਹੈ ਨਾ ਜੀ। ਉਹਨਾਂ ਨੂੰ ਦਿਓ ਨੰਬਰ, ਔਨ ਏਅਰ ਦੇ ਦਿਓ, ਆਫ ਏਅਰ ਦੇ ਦਿਓ, ਤੁਹਾਡੇ ਕੋਲ ਖੁੱਲੀ ਛੁੱਟੀਆਂ ਜੋ ਮਰਜ਼ੀ ਕਰੋ, ਤੁਹਾਡੀ ਕੋਈ ਕੰਟੈਕਟ ਚ ਆਉਂਦਾ ਜੋ ਮੈਨੂੰ ਇਹ ਕੰਮ ਕਰਨੇ ਆਉਂਦੇ ਨੇ। ਨਹੀਂ ਚਲੋ ਠੀਕ ਹੈ, ਟੈਨਸੀ ਵਾਲੇ ਤਾਂ ਵੈਸੇ ਟੈਨੈਂਟ ਦੇ ਹੱਕ 'ਚ ਨੇ। ਇਹ ਗੁਪਤ ਕਾਲਰ ਨੇ ਜੀ ਲਾਈਨ ਨੰਬਰ 2। ਹਾਂਜੀ ਜੀ ਸਤਿ ਸ਼੍ਰੀ ਅਕਾਲ ਭਾਅ ਜੀ, ਮੈਂ ਬੜਾ ਸੋਚ ਸਮਝ ਕੇ ਮਤਲਬ ਆਪਣੇ ਆਪ ਨੂੰ ਅਨੋਨਿਮਸ ਦੱਸਿਆ ਸੀ। ਚਲੋ ਦੱਸੋ ਜੀ ਗੱਲ ਦੱਸੋ ਭਾਅ ਜੀ। ਗੱਲ ਇਹ ਆ ਕਿ ਇਹ ਸਾਰਾ ਟੌਪਿਕ ਸੁਣ ਕੇ ਨਾ ਮਤਲਬ ਮਨ ਜਿਹੜਾ ਉਹ ਬਹਿ ਜਾ ਗਿਆ ਵੀ ਮੈਂ ਜਿਵੇਂ ਮੰਨ ਲਓ ਹੁਣ ਨਾ ਗਾਂ ਇਮੀਗ੍ਰੇਸ਼ਨ ਦਾ ਕੰਮ ਸ਼ੁਰੂ ਕਰਨਾ, ਮੈਂ ਲਾਇਸੈਂਸ ਦਾ ਕਲੀਅਰ ਕਰ ਲਿਆ ਇਗਜ਼ਾਮ। ਮੈਂ ਹੁਣ ਕਹਿਣਾ ਇਹ ਚਾਹੁੰਦਾ ਭਾਅ ਜੀ ਕਿ ਮੈਂ ਤਾਂ ਕਈ ਵਾਰੀ ਇਹ ਸੋਚਦਾ ਵੀ ਮੈਂ ਲਿਮਿਟਡ ਕੰਮ ਕਰਿਆ ਕਰਨਾ, ਸਿਰਫ ਗ੍ਰੈਜੂਏਸ਼ਨ ਜਿਹਨਾਂ ਬੱਚਿਆਂ ਨੇ ਕੀਤੀ ਉਹਨਾਂ ਨੂੰ ਇੱਥੇ ਸੱਦਿਆ ਕਰਨਾ ਵੀ ਵਿਚਾਰੇ ਨੂੰ ਸਮਝ ਹੋਵੇ। ਮੈਂ ਨੀ ਕਹਿੰਦਾ ਉਹ ਗਲਤ ਨੇ ਜਿਹੜੇ ਇੱਥੇ ਆਉਂਦੇ ਆ 17 ਸਾਲ ਦੇ ਬੱਚੇ, ਪਰ ਉਹੀ ਆ ਕਿ ਉਹ ਉਹਨਾਂ ਦਾ ਮੈਂਟਲ ਲੈਵਲ ਜਾਂ ਉਹਨੇ ਮਚਿਓਰ ਹੋਏ ਨੀ ਹੁੰਦੇ ਕਿ ਉਹ ਇੰਨੀਆਂ ਸਾਰੀਆਂ ਚੀਜ਼ਾਂ ਨੂੰ ਫੇਸ ਕਰ ਸਕਣ। ਪਰ ਫਿਰ ਮੈਂ ਕਈ ਵਾਰੀ ਸੋਚਦਾ ਜੇ ਮੈਂ ਇੰਨਾ ਲੋਕਾਂ ਦੇ ਮਤਲਬ ਇੱਦਾਂ ਸੋਚ ਸੋਚ ਕੇ ਆਪਣੇ ਆਪ ਨੂੰ ਲਿਮਿਟ ਕਰ ਲਿਆ ਤੇ ਫਿਰ ਕੰਮ ਕਿਵੇਂ ਚੱਲੂ ਜੀ। ਹਾਂ ਇਹ ਵੀ ਗੱਲ ਨਾਲ ਹੈ। ਬੂਟਾ ਸਿੰਘ ਜੀ ਲਾਈਨ ਨੰਬਰ 3। ਕੁਛ ਸਟੂਡੈਂਟ ਵੀ ਮਾੜੇ ਤੇ ਗਲਤ ਹੈਗੇ ਇਹਦੇ ਚ, ਨੋ ਡਾਊਟ, ਦੋ ਰਿਹਾ ਨੀ। ਪਰ ਇਹ ਤੇਰੀ ਕੁੜੀ ਆ ਨਾ ਜਿਹੜੀ ਜਿਵੇਂ ਮਹੀਨਾ ਕੀ ਹੋਇਆ ਆਈ ਨੂੰ, ਪਰ ਜਿਹੜਾ ਮਹੀਨੇ ਕੁ ਦੇ ਵਿੱਚ ਨੀ ਕੋਈ ਮਤਲਬ ਇੰਨਾ ਝੰਡ ਤੇ ਤੇਜ਼ ਹੋ ਸਕਦਾ ਵੀ ਉਹ ਕੋਈ ਇਹੋ ਜਿਹੀਆਂ ਐਸੀ ਰੱਖ ਦਿੰਦੀਆਂ ਕਰਨ ਤੇ ਉਤਰਿਆ ਗਿਆ ਜਿਸ ਤਰ੍ਹਾਂ ਭੈਣ ਜੀ ਦੱਸ ਰਹੇ ਸੀ। ਮਤਲਬ ਕੋਈ ਮੈਂ ਟਾਰਗੇਟ ਵੀ ਨੀ ਕਰ ਰਿਹਾ, ਪਰ ਇਹ ਤਾਂ ਸ਼ਰੇਆਮ ਧੱਕਾ ਜਿਹਾ ਹੋ ਰਿਹਾ ਲੱਗਦਾ ਆ ਹੁਣ। ਮਤਲਬ ਕਈ ਕਈ ਜਿਹੜੇ ਆਪਣੇ ਹੁਨਰ ਆ ਨਾ, ਮੈਨੂੰ ਵੀ ਫਿਰ ਇੱਕ ਦੋ ਵਾਰੀ ਮੌਕਾ ਮਿਲਿਆ ਵੀ ਇਨਸਾਨੀਅਤ ਗਵਾ ਬੈਠੀ ਹੋਊਗੀ, ਜਮਾਂ ਹੀ ਇਨਸਾਨੀਅਤ ਖਤਮ ਕਰ ਲਈ ਉਹਨਾਂ ਨੇ। ਠੀਕ ਆ ਅਸੀਂ ਮਾਲਕ ਬਣ ਗਏ ਯਾਰ, ਕਿਸੇ ਵੇਲੇ ਅਸੀਂ ਵੀ ਬੇਸਮੈਂਟਾਂ 'ਚ ਆਏ ਸੀਗੇ, ਅੱਜ ਮਹਾਰਾਜ ਨੇ ਚਲੋ ਸਾਨੂੰ ਮਾਲਕ ਬਣਾ ਤਾ, ਤੇ ਇੰਨੇ ਵੀ ਪੈਰ ਨੀ ਚੱਲਣੇ ਚਾਹੀਦੇ। ਕਿਰਾਏਦਾਰ ਦਾ ਫਰਕ ਹੈ, ਜਿਵੇਂ ਕੰਮ ਦੇਣ ਵਾਲੇ ਤੇ ਕੰਮ ਕਰਨ ਵਾਲੇ ਦਾ ਫਰਕ ਹੈ। ਦਵਿੰਦਰ ਕੀ ਕਹਿਣਾ ਚਾਹੁੰਦੇ ਹੋ ਪੁੱਤਰ ਤੁਸੀਂ ਦੱਸੋ। ਹਾਂਜੀ ਮੈਂ ਤੁਹਾਨੂੰ ਵੀਡੀਓ ਸੈਂਡ ਕੀਤੀ ਆ, ਮਤਲਬ ਉਹਦੇ ਵਿੱਚ ਓਨਰ ਨੇ ਖੁਦ ਕਿਹਾ ਗਾ ਵੀ ਤੁਹਾਨੂੰ ਕੋਈ ਮਤਲਬ ਡਿਪੋਜ਼ਿਟ ਵਗੈਰਾ ਕੁਝ ਵਾਪਿਸ ਨਹੀਂ ਕਰਦੇ ਤੇ ਤੁਹਾਡਾ ਸਮਾਨ ਘਰ ਤੋਂ ਬਾਹਰ ਸਿੱਟ ਦਾਂਗੇ। ਕੋਈ ਨਾ ਪੁੱਤਰ ਮੈਂ ਤੁਹਾਨੂੰ ਨੰਬਰ ਭੇਜਦਾ ਜਿਹੜਾ ਕਹਲੇ ਉਹਨਾਂ ਦਾ, ਤੁਸੀਂ ਤੁਹਾਡਾ ਤੁਸੀਂ ਰਹਿਣ ਦਾ ਪਹਿਲਾਂ ਇੰਤਜ਼ਾਮ ਕਰੋ, ਫਿਰ ਅਗਲੀ ਨੈਕਸਟ ਗੱਲ ਆ ਵੀ ਤੁਹਾਡਾ ਸਮਾਨ ਆਪਾਂ ਜਿਹੜਾ ਲੱਭਣਾ ਚਾਹੀਦਾ, ਤੁਹਾਡੇ ਡਾਕੂਮੈਂਟ ਲੱਭਣੇ ਚਾਹੀਦੇ ਨੇ। ਅਤੇ ਆਪਣਾ ਖਿਆਲ ਰੱਖਿਓ ਪੁੱਤ, ਸਿਹਤ ਦਾ ਠੀਕ ਠੀਕ ਠਾਕ ਰਹਿਣਾ, ਠੀਕ ਹੈ। ਓਕੇ, ਥੈਂਕ ਯੂ ਸੋ ਮਚ, ਥੈਂਕ ਯੂ ਪੁੱਤ, ਥੈਂਕ ਯੂ। ਐਨੀਵੇਜ਼ ਜਵਾਕ ਜਿਵੇਂ ਸਾਡਾ ਘਰ ਦਾ ਜਵਾਕ ਇੱਥੇ ਦਾ ਜੰਪਲ ਕੁਛ ਕਰਕੇ ਆ ਜਾਵੇ 20-22 ਸਾਲ ਦਾ, ਉਹਨੂੰ ਆਪਾਂ ਕਹਿੰਦਾ ਪੁੱਤ ਫਿਕਰ ਨਾ ਕਰਨੀ, ਕਰੀ ਨਾ ਫਿਕਰ, ਅਸੀਂ ਸਿਰ 'ਤੇ ਬੈਠੇ ਹਾਂ। ਇਹ ਵੀ ਸਾਡੀ ਜਵਾਕੜੀ ਹੈ, ਇਹ ਪੰਜਾਬ ਦੀ ਧੀ ਹੈ। ਮੈਂ ਜੇ ਭੈਣ ਜੀ ਦੀ ਜਗ੍ਹਾ ਹੋਵਾਂ ਜਾਂ ਮਾਲਕ ਮਕਾਨ ਦੀ ਜਗ੍ਹਾ ਹੋਵਾਂ, ਮੈਂ ਇਸ ਤਰ੍ਹਾਂ ਹੀ ਕਰਾਂ ਜਿਵੇਂ ਮੈਨੂੰ ਕੀਤਾ, ਕੋਈ ਨਾ ਗੱਲ ਨਿਬੜ ਗਈ। ਕੋਈ ਜ਼ਮੀਨ ਕਿਤੇ ਗੂਠੇ ਥੋੜ੍ਹਾ ਲਵਾ ਲਏ ਵੀ ਜ਼ਮੀਨਾਂ ਜਾਇਦਾਦਾਂ ਵੇਚ ਲਈਆਂ, $500-$400 ਹੈ, ਗੱਲ ਕਿਹੜੀ ਹੈ ਯਾਰ। ਸਾਂਭ ਲਓ ਥੋੜ੍ਹਾ ਜਿਹਾ ਜਿਗਰਾ ਰੱਖ ਲਓ, ਤਾਂ ਅਸੀਂ ਤਾਂ ਆਡਾ ਲਾ ਲੈਂਦੇ ਹਾਂ, ਲਾਈਨ ਕੱਢ ਲੈਂਦੇ ਹਾਂ ਵਿੱਚ। ਹੁਣ ਆਪਾਂ ਇਹਨੂੰ ਛੱਡੀਏ ਅਤੇ ਦੂਜੇ ਪਾਸੇ ਨੂੰ ਆਈਏ। ਇੱਕ ਗੱਲ ਜ਼ਰੂਰ ਹੈ, ਮੁਸ਼ਕਲਾਂ ਭਾਈਚਾਰੇ 'ਚ ਹੈਗੀਆਂ, ਪਰ ਜਦ ਕੋਈ ਮੁਸ਼ਕਲ ਦੀ ਗੱਲ ਤੁਹਾਡੇ ਨਾਲ ਕਰਦੇ ਹਾਂ, ਜਿਹੜਾ ਘਟਾ ਟੋਪ ਤੁਸੀਂ ਖੜ੍ਹਦੇ ਹੋ ਨਾ ਨਾਲ ਆ ਕੇ, ਇਹੀ ਹੈ ਬਸ ਜਿਹੜਾ ਲਲਕਰ ਕੇ ਕਹੀਦਾ ਧੱਕਿਆ ਕਰਨ ਵਾਲੇ ਨੂੰ, ਵੀ ਖੜ੍ਹ ਕੇ ਗੱਲ ਸੁਣੋ, ਇਹ ਤੂੰ ਧੱਕਾ ਕਰਦਾ। 40 ਦੇ ਕਰੀਬ ਮੈਸੇਜ ਨੇ, ਜਿਹਦਾ 'ਚ 40 ਨੇ ਇਹ ਕਿਹਾ ਵੀ ਧੀ ਨੂੰ ਫੋਨ ਦੇ ਦਿਓ, ਸਾਡਾ ਜਿੱਥੇ ਮਰਜ਼ੀ ਅਸੀਂ ਰੱਖ ਲਾਂਗੇ, ਰੋਟੀ ਪਾਣੀ ਦਾ ਪ੍ਰਬੰਧ ਕਰ ਦਿਆਂਗੇ, ਧੰਨਵਾਦ ਹੈ ਤੁਹਾਡਾ। ਕੋਈ ਗਲਤ ਹੋਵੇ, ਕੋਈ ਠੀਕ ਹੋਵੇ, ਇਹ ਨਹੀਂ ਮੈਂ ਕਹਿੰਦਾ, ਨਾ ਹੀ ਅਸੀਂ ਲੱਖਣ ਲਾਉਂਦੇ ਹਾਂ। ਮੈਂ ਇੱਕ ਗੱਲ ਕਰਦਾ ਵੀ ਜਿਹਨੂੰ ਜ਼ਰੂਰਤ ਆ ਅੱਜ, ਉਹਦੇ ਨਾਲ ਖੜ੍ਹਨ ਦੀ ਲੋੜ ਹੈ ਬਸ। ਜਿਨ੍ਹਾਂ ਦੇ ਕੋਲ ਸਾਰਾ ਕੁਛ ਆ, ਸਿਰ 'ਤੇ ਛੱਤ ਹੈ, ਪੈਸਾ ਧੇਲਾ, ਸਾਰਾ ਕੁਛ, ਸਿਟੀਜ਼ਨ PR ਨੇ, ਇੱਕ ਉਹ ਨੇ ਜਿਹਨਾਂ ਦੇ ਕੋਲ ਕੁਛ ਨਹੀਂ ਹੈ, ਦੇਸ਼ 'ਚ ਆਏ ਨੇ, ਸਟੂਡੈਂਟ ਵੀਜ਼ੇ 'ਤੇ ਨੇ, ਧਿਰ ਕਿਹੜੀ ਹੈ ਨਿਮਾਣੀ, ਉਹਦੇ ਨਾਲ ਖੜ੍ਹਨ ਦੀ ਲੋੜ ਹੈ। ਸੋ ਧੰਨਵਾਦ ਹੈ, ਉਹਨੂੰ ਬੇਟੀ ਨੂੰ ਨੰਬਰ ਭੇਜ ਦਿੱਤੇ ਨੇ, ਉਹਨੂੰ ਬੇਸਮੈਂਟ ਮਿਲ ਜਾਏ, ਇਹ ਪਰਿਵਾਰ ਆਪਣੀ ਬੇਸਮੈਂਟ ਹੋਰ ਕਿਸੇ ਨੂੰ ਚੜ੍ਹਾ ਲਵੇ, ਰੇੜਕਾ ਮੁੱਕ ਜਾਵੇ, ਉਹਦਾ ਸਮਾਨ ਮਿਲ ਜਾਵੇ ਬਸ। ਕੌਣ ਗਲਤ ਹੈ, ਕੌਣ ਝੂਠ ਹੈ, ਉਹ ਸਰਬ ਸ਼ਕਤੀਮਾਨ ਜਿਹਦਾ ਨਾਂ ਲੈ ਕੇ ਕਿਹਾ ਜਾਂਦਾ, ਸੋਹਾਂ ਚੱਕੀਆਂ ਜਾਂਦੀਆਂ ਨੇ, ਉਹ ਦੇਖਦਾ, ਉਹ
ਤੋਲਾ ਤੇ ਮਾਸਾ ਰੱਤੀਆਂ ਤੱਕ ਇੱਥੇ ਹੀ ਜੋਖ ਦਿੰਦਾ, ਜਾਣ ਨਹੀਂ ਦਿੰਦਾ ਕਿਤੇ ਉਹ। ਰਾਮ ਸਰੂਪ ਅਣਖੀ ਜੀ ਦੀ ਕਹਾਣੀ ਪਿਛਲੇ ਹਫ਼ਤੇ ਸੁਣਾਈ ਸੀ, ਅੱਧੀ ਯਾਰੀ ਦਾ ਮੁੱਲ, ਅੱਜ ਪੂਰੀ ਕਰਦੇ ਹਾਂ। ਲੰਬੀ ਹੈ, ਦੇਖਦੇ ਹਾਂ, ਲੋ ਜ਼ੋਰ ਲਾ ਕੇ ਕੱਟਾਂਗੇ ਸਰੀਰਾਂ ਨਾਲ। ਅਰਜਨ ਨੇ ਹਰਨਾਮੀ ਦੇ ਬੱਖੀ 'ਚ ਹੂਰਾ ਮਾਰਿਆ ਵੀ ਆਖੇ ਨਾਜਰ ਕੀ ਕਰਨ ਆਇਆ ਸੀ ਇੱਥੇ, ਕੀ ਕਹਿੰਦਾ ਸੀ। ਹਰਨਾਮੀ ਨੇ ਦੱਸਤਾ ਕਿ ਨਾਜਰ ਕਹਿੰਦਾ ਸੀ ਕਿ ਕਿਵੇਂ ਆ ਭਾਬੀ, ਪਤਾ ਕਰਨ ਆਇਆ ਸੀ ਗਿੰਦਰ ਦਾ। ਉਹ ਕਹਿੰਦਾ ਮੇਰੇ ਹੁੰਦੇ ਕਿਉਂ ਆਇਆ, ਅਰਜਨ ਵਿਗੜ ਗਿਆ। ਹਰਨਾਮੀ ਕਹਿੰਦੀ ਫਿਰ ਜੇ ਇੰਨਾ ਕਰੜਾ ਵਸਾ ਲਾ ਘਰੇ ਆਪਣਾ, ਲੈ ਚੱਲ ਘਰੇ ਆਪਣੇ, ਮੈਨੂੰ ਇੰਨੀ ਗੱਲ ਕੀਤੀ, ਬੱਖੀ 'ਚ ਹੂਰਾ ਮਾਰਿਆ, ਰਾਤ ਪਿਆ ਰਿਹਾ। ਅਰਜਨ ਸਵੇਰੇ ਉੱਠ ਕੇ ਗਿਆ ਤਾਂ ਸਾਜਰੇ ਹਰਨਾਮੀ ਨੇ ਬਾਹਰੋਂ ਕੁੰਡਾ ਲਾ ਕੇ ਪਾਣੀ ਦੀ ਗੜਬੀ ਚੱਕੀ, ਨਾਜਰ ਦੇ ਵਾੜੇ ਚਲੇ ਗਈ। ਜਾਂਦੀ ਬੂਕਣ ਲੱਗ ਗਈ, ਨਾਜਰ ਸੂਤ ਹੋ ਕੇ ਬਹਿ ਗਿਆ ਰਜਾਈ 'ਚ, ਉੱਠਿਆ ਸੀ। ਉਹ ਕਹਿੰਦਾ ਠੀਕ ਹੋ ਕੇ ਬੈਠ, ਬੈਠ ਤਾਂ ਸਹੀ, ਠੀਕ ਹੋ ਕੇ ਗੱਲ ਕੀ ਹੋ ਗਈ। ਅੱਖਾਂ ਪੂੰਜੀਆਂ, ਸਾਹ ਖਿੱਚ ਕੇ ਕਹਿੰਦੀ ਮੇਰੇ ਤਾਂ ਬਾਦ ਪੈ ਗਿਆ, ਢਹਿ ਜਾਣਾ, ਜਾਨ ਲੈ ਕੇ ਛੱਡੂ ਮੇਰੀ, ਕੌਣ ਆ, ਕਿਹਦੀ ਗੱਲ ਕਰਦਾ ਗਿੰਦਰ, ਨਹੀਂ ਨਹੀਂ ਨਾ ਨਾ। ਉਹ ਝੰਡੇ ਕਾ ਅਰਜਨ ਟੁੱਟ ਪੈਣਾ, ਝੰਡੇ ਕਾ ਅਰਜਨ ਟੁੱਟ ਪੈਣਾ। ਹਰਨਾਮੀ ਐਂ ਕਹੇ ਜਿਵੇਂ ਜਾਣਦੀ ਨਹੀਂ ਹੁੰਦੀ, ਨਿੱਤ ਆ ਕੇ ਚੂਰੀ ਖਾਂਦਾ, ਪਰ ਗੱਲ ਹੁਣ ਕਹਿ ਕੇ ਹੁਣ ਫਿਰ ਅਸਲ ਰੋਲ ਦੇ ਵਿੱਚ ਸੀ। ਰਾਤ ਤੇਰੇ ਕੋਲ ਸੀ ਉਹ, ਹਾਂ ਉੱਥੇ ਹੀ ਅੱਗ ਲੱਗਦੀ, ਹਾਂ ਆਖੇ ਨਾਜਰ ਆਉਂਦਾ ਤੇਰੇ ਕੋਲ, ਮੇਰੇ ਆ ਵੱਖੀ 'ਚ ਮਾਰਿਆ ਕੋਈ ਢਹਿ ਜਾਣਾ, ਪਤਾ ਨਹੀਂ ਮੈਂ ਤਾਂ ਸਾਹ ਨਹੀਂ ਆਉਂਦਾ, ਮੇਰੀਆਂ ਤਾਂ ਅੰਤੜਾਂ ਇਕੱਠੀਆਂ ਕੀਤੀਆਂ ਗਈਆਂ ਨੇ, ਮੈਨੂੰ ਲੱਗਦਾ ਮੇਰੇ ਕੋਈ ਨੁਕਸ ਪੈ ਗਿਆ, ਸਾਹ ਲੈ ਰਿਹਾ। ਕੋਈ ਨਹੀਂ ਹੈ ਬਈ, ਕਰ ਦਿਆਂਗੇ ਇਲਾਜ ਫਿਰ ਸਾਲੇ ਦਾ, ਕਾਹਨੂੰ ਅੱਖਾਂ ਗਾਲਦੀਆਂ, ਉੱਪਰ ਹੋ ਕੇ ਬੈਠ, ਰਜਾਈ 'ਚ ਪੈਰ ਕਰ ਲੈ, ਮੈਂ ਚਾਹ ਧਰਦਾ। ਟੋਆ ਪੱਟ ਕੇ ਕੱਚੇ ਡਲਿਆਂ ਦੇ ਬਣਾਏ ਚੁੱਲ੍ਹੇ 'ਤੇ ਨਾਜਰ ਨੇ ਪਤੀਲੀ ਚਾੜ੍ਹਤੀ, ਲਾਟ ਭਰ ਕੇ ਤਿਲਾਂ ਦੇ ਸਲਰੇ, ਕੜਬ ਦੇ ਟਾਂਡੇ, ਗੁਆਰੇ ਦੇ ਡੰਡਲ ਦੀਆਂ ਕਪਾਹ ਦੀਆਂ ਛਟਿਆ ਰਟਿਆ ਮਿਲਿਆ ਰਲਿਆ ਝੋਕਾ ਲਾਤਾ, ਲਾਟ ਨਿਕਲੀ, ਪਿੱਤਲ ਦੀ ਪਤੀਲੀ ਬੇਗੋ ਵਾਂਗੂ ਚਮਕੀ। ਪਾਣੀ ਪਾ ਕੇ, ਗੁੜ ਪਾ ਕੇ, ਲੌਂਗ ਲੈਚੀਆਂ ਦਾ ਥੱਬਾ ਸਿੜਤਾ ਵਿੱਚ, ਚਾਹ ਉੱਬਲਣੀ ਸਿੜਤੀ ਅਤੇ ਬੱਕਰੀ ਝੋਲੀ ਜਾ ਕੇ, ਦੁੱਧ ਦੀ ਭਰੀ ਗੜਬੀ ਸਿੱਟ ਕੇ ਬਾਲ ਵਿੱਚ ਚਾਹ ਬਣਾ ਕੇ ਦੋਨੇ ਗਲਾਸਾਂ 'ਚ ਪਾ ਕੇ ਆ ਕੇ ਰਜਾਈ 'ਚ ਦੂਜੇ ਪਾਸੇ ਬਹਿ ਗਿਆ। ਉਹਨੇ ਚੁੰਨੀ ਲਾ ਕੇ ਕਾਂਸੀ ਦਾ ਗਲਾਸ ਫੜ ਲਿਆ, ਉਹਨੇ ਪਰਨਾ ਲਾ ਕੇ ਕਾਂਸੀ ਦਾ ਗਲਾਸ ਫੜ ਲਿਆ, ਦੋਨੇ ਹੱਥਾਂ 'ਚ ਕੁੱਟ ਲਿਆ। ਛਿਆ ਮਾਰ ਗਿਆ ਫਿਰ ਰਾਤ ਤੇਰੇ, ਹਾਂ ਮੈਨੂੰ ਕਹਿੰਦਾ ਤੇਰੇ ਕੋਲ ਨਾਜਰ ਆਇਆ, ਤੇਰਾ ਮੇਰਾ ਧਰਮ ਰਿਹਾ, ਵਸਾਊ ਮੈਂ ਆਪ ਤੈਨੂੰ, ਪਰ ਸਿੱਧੀ ਹੋ ਕੇ ਰਹੀ, ਦੇਖੀ ਨਾ, ਪਹਿਲਾਂ ਅਰਜਨ ਦਾ ਕੰਡਾ ਕੱਢੇਗਾ ਤਾਂ ਹੀ ਹੈ ਉਹ, ਫਿਰ ਦੇਖਾਂਗੇ, ਤੂੰ ਪਹਿਲਾਂ ਕੌਲ ਕਰ ਝਾਕ, ਤੇਰੇ ਮੇਰੇ ਸਹਿਣ ਸਨ 'ਚ ਦੇਵੀ ਦੇਵਤੇ ਬੈਠੇ ਆ, ਅੰਮ੍ਰਿਤ ਵੇਲੇ ਦਾ ਟਾਈਮ ਹੈ, ਗੱਲ ਕਰ ਮੇਰੇ ਨਾਲ। ਸ਼ਿਸ਼ਤ ਲਾਈ ਬੈਠਾ ਸੀ ਜਿਵੇਂ ਵਕੀਲ ਜੱਜ ਵੱਲ ਝਾਕਦਾ, ਪਹਿਲਾਂ ਕੰਡਾ ਕੱਢ ਅਰਜਨ ਦਾ। ਚੰਗਾ ਦੇਖਦੇ ਹਾਂ ਫਿਰ, ਚਾਹ ਪੀ ਕੇ ਤੂੰ ਚੱਲ ਘਰ ਨੂੰ। ਹਰਨਾਮੀ ਖੇਤਾਂ 'ਚ ਗਈ ਚਾਹ ਪੀ ਕੇ, ਤੁਰਨ ਵੇਲੇ ਦਾਤਣ ਉਹਨੇ ਤੋੜ ਲਈ ਕਿੱਕਰ ਦੀ, ਦਾਤਣ ਕਰਦੀ ਕਰਦੀ ਘਰੇ ਆ ਬੜੀ। ਉੱਦਣ ਨਾਜਰ ਭੇਡਾਂ ਦਾ ਇੱਜੜ ਭਾਈ ਰੂਪੇ ਵੱਲ ਨੂੰ ਰਹਿ ਗਿਆ, ਜਗੀਰਾ ਨਾਲ ਸੀ, ਰਾਹ ਦੇ ਵਿੱਚ ਗੁੜ ਚਾਹ ਦਾ ਸਮਾਨ ਲੈ ਗਿਆ ਅਤੇ ਨਾਜਰ ਦੀ ਸੱਜਰੀ ਸੂਈ ਬੱਕਰੀ ਸੀ, ਮੇਮਣੇ ਮੋਢੇ 'ਤੇ ਟੱਕੇ ਹੋਏ। ਗਾਹਾਂ ਜਾ ਕੇ ਜਗੀਰੇ ਨੂੰ ਕਹਿੰਦਾ ਸਾਮੀ ਉਹ ਇੱਜੜ, ਮੈਂ ਜਾ ਕੇ ਆਉਣਾ। ਭਾਈ ਰੂਪਾ ਇੱਕ ਕੂਹ ਸੀ, ਕੀਚਰ ਦੇ ਘਰ ਚਲੇ ਗਿਆ, ਕੀਚਰ ਨਾਲ ਯਾਰੀ ਸੀ, ਕੀਚਰ ਬੈਲੀ ਸੀ ਭਾਈ ਰੂਪੇ ਦਾ, ਤੀਵੀਆਂ ਕੱਢਣੀਆਂ ਵੇਚਣੀਆਂ, ਬੰਦੇ ਵੱਢਣੇ ਮਾਰਨੇ, ਬਹੁਤ ਕਾਇਮ ਸੀ। ਨਾਲ ਉਹਦੇ ਕੈਲੂ ਸੀ, ਪਿੰਡ ਦਾ ਸ਼ੈਲ ਵਰਗਾ ਮੁੰਡਾ, ਦੋਨੇ ਇਕੱਠੇ ਰਹਿੰਦੇ। ਜਾਂਦਾ ਹੀ ਡਿਡਿਆ ਕੇ ਜਿਵੇਂ ਆੜਤੀ ਦੇ ਪੈਰੀ ਬਹਿੰਦਾ, ਨਾਜਰ ਪੈਰੀ ਬਹਿ ਗਿਆ ਕੁਛ ਕੀਚਰ ਦੇ, ਭਾਈ ਮੈਂ ਤੇਰੇ ਰੱਖਣ ਦਾ ਹੈ, ਤੇਰੇ ਰੱਖਣ ਦਾ, ਮੈਂ ਤੇਰੇ, ਮੇਰਾ ਕੰਮ ਬਣ ਜਾਊ, ਛੱਤੀਆਂ ਪੱਥਰਾਂ ਦਾ ਤਾਰੂਆਂ ਲਾ ਦੇ ਦਾ ਇੱਕ ਵਾਰ। ਉਹ ਫਿਕਰ ਨਾ ਕਰ, ਹੈ ਬਈ ਫਿਕਰ ਕਾਹਨੂੰ ਕਰਦਾ, ਸਰੀਰ ਤਾਂ ਬੰਨ ਲੈਣ ਦੇ ਹਲੇ, ਮਾੜੇ ਮੈਨੂੰ ਤਰਾਰੇ 'ਚ ਹੋਣ ਦੇ। ਟੀਚਰ ਨੇ ਅੰਦਰ ਜਾ ਕੇ ਸੰਦੂਕ ਖੋਲ੍ਹਿਆ, ਬੀਬੀ ਦਾ ਸੰਦੂਕ ਵਾਲਾ, ਦੇ ਵਿੱਚੋਂ ਡੱਬਾ ਕੱਢਿਆ, ਡੱਬੇ ਦੇ ਵਿੱਚ ਮੁਗਲਾਇਆ ਲੰਘੂ ਉਂਗਲ ਘੁਮਾ ਕੇ ਮੂੰਹ 'ਚ ਪਾ ਲਈ। ਵੱਡੇ ਭਾਈ ਸੇਵਾ ਮੈਂ ਤੇਰੀ ਪੂਰੀ ਕਰੂੰ, ਜਿੰਨੀ ਮਰਜ਼ੀ ਡੰਡ ਲਾ ਲਈ, ਸਭ ਨੂੰ ਸਾਂਭੂ ਮੈਂ, ਲੈ ਫੇਰ ਡੀਕ ਰੱਖੂੰ ਤੇਰੀ, ਮੈਂ ਚੱਲਿਆ। ਮੈਂ ਫਿਰ ਆਉਂਦੇ ਹਾਂ ਕਾਇਮ ਰਹੀ।
ਨਾਜਰ ਅਰਜਨ ਦੇ ਸਾਹਮਣੇ ਨਾ ਹੁੰਦਾ, ਅਰਜਨ ਉਹਨੂੰ ਹੁਰਕਦਾ ਲਲਕੜਦਾ, ਜਿੱਧਰ ਦੀ ਮਿਰਦਾ ਨਾਜਰ ਦੇ ਮੂਹਰੇ ਅਰਜਨ ਹੁੰਦਾ। ਨਾਜਰ ਨੂੰ ਪਤਾ ਵੀ ਜੇ ਅਰਜਨ ਨੇ ਹੱਥ ਪਾ ਲਿਆ ਮਾਰ ਦਿਉ। ਅਰਜਨ ਸੱਥ 'ਚ ਖੁੰਡ 'ਤੇ ਬੈਠਾ ਮਿਲਖਾ ਸੂ ਦੀਆਂ ਫੌਜੀ ਦੀਆਂ ਗੱਲਾਂ ਕਰਦਾ ਕੁਰਦਾ। ਇੱਕ ਦਿਨ ਗੱਲ ਹੋ ਗਈ, ਕੀਚਰ ਨੇ ਸੁਨੇਹਾ ਦਿੱਤਾ, ਮੈਂ ਤਾਂ ਕੈਲੂ ਆਉਂਦੇ ਹਾਂ ਓਏ। ਚੜ੍ਹਦੀ ਪੋਹ ਦੀ ਕਾਲੀ ਬੋਲੀ ਰਾਤ ਸੀ, ਕੁੱਤਾ ਕਿਤੋਂ ਭੌਂਕਦਾ ਖਮੋਸ਼ੀ, ਨਿੱਤ ਦਾ ਕੰਮ ਖਾ ਕੇ ਰੋਟੀ ਖਾ ਪੀ ਕੇ ਪਾਲੀ ਘਰ ਨੂੰ ਤੁਰ ਪਿਆ। ਅਰਜਨ ਹਰਾਮੀ ਦੇ ਘਰ ਸੀ ਅਤੇ ਆ ਕੇ ਪਾਲੀ ਨੇ ਸੁਨੇਹਾ ਦਿੱਤਾ ਨਾਜਰ ਨੂੰ ਬਈ ਆ ਗਿਆ ਬੰਦਾ। ਕੀਚਰ ਭਾਈ ਰੂਪਿਓ ਦਿਨ ਛਿਪੇ ਕੋਠੀਆਂ ਆਇਆ। ਭਾਈ ਰੂਪੇ ਦਾ ਨਾਲ ਦਾ ਮੁੰਡਾ ਸੀ, ਝੋਟੇ ਜਿੰਨੀ ਜਾਨ ਸੀ ਉਹਦੇ 'ਚ, ਪਿੰਡ 'ਚ ਤਰਖਾਣਾ ਦਾ ਮੁੰਡਾ, ਚੋਬਰ, ਐਡੀ ਮੋਟੀ ਕਾਲੀ ਅੱਖ, ਕੰਨ 'ਚ ਸੋਨੇ ਦੀਆਂ ਮੰਦਰਾਂ, ਕੋਲ ਕਿਰਪਾਨ, ਕੀਚੜ ਦਾ ਪੱਕਾ ਯਾਰ ਕੈਲੂ। ਕੈਲੂ ਜਿੱਥੇ ਦੀ ਲੰਘਦਾ ਸ਼ੈਲ, ਗੇੜੇ ਖਾ ਕੇ ਡਿੱਗਦਿਆਂ ਕੀਚੜ ਲਾ ਕੇ ਉਹਦੇ ਨਾਲ ਗਾਹਾਂ ਵੇਚ ਕੇ ਗਾਹਾਂ ਨਿਕਲ ਜਾਂਦਾ ਉਹਦੇ, ਦੋਨੇ ਇੱਕ ਦੂਜੇ ਦੇ ਤਾਰੂ। ਨਾਜਰ ਨੇ ਬੱਕਰਾ ਵੱਢਿਆ, ਕੁੱਲੀ 'ਚ ਬਣਾ ਲਿਆ ਸਾਰਾ ਸਮਾਨ, ਜੰਗੀਰਾ ਨਾਈ ਲੈ ਗਿਆ, ਬੱਕਰਾ ਵੱਢਿਆ ਚੁੱਲ੍ਹੇ 'ਤੇ ਬਣਾ ਲਿਆ, ਦੋ ਬੋਤਲਾਂ ਜੰਗੀਰਾ ਲੈ ਰੱਜ ਕੇ ਰਾਤ ਨੂੰ ਆਥਣੇ। ਜਦ ਸਾਰਾ ਟਿਕ ਟਕਾ ਹੋ ਗਿਆ, ਕੀਚਰ ਅਤੇ ਕੈਲੂ ਨਾਜਰ ਦੇ ਅੰਦਰਲੇ ਘਰ ਸਵਾਦ 'ਚ ਬਹਿ ਗਏ, ਦਾਰੂ ਪੀ ਕੇ ਬੱਕਰਾ ਚੂੰਡ ਕੇ ਪੂਰੇ ਤਰਾਰੇ ਸੀ। ਕੀਚੜ ਦੇ ਹੱਥ 'ਤੇ ਬੰਨੀ ਘੜੀ ਰੱਖੀ, 11 ਵਜੇ ਉਹਨੇ ਨਾਜਰ ਨੂੰ ਕਿਹਾ ਆਪਣਾ ਪਾਲੀ ਭੇਜ ਕੇ ਦੁਸ਼ਮਣ ਦਾ ਪਤਾ ਮੰਗਾ, ਹੋਣਾ ਇਹ ਉਤਰਨ ਤੋਂ ਪਹਿਲਾਂ ਬੰਦਾ ਟੁੱਕਣਾ। ਬੱਕਰੇ ਨੇ ਤਾਂ ਖੋਰੂ ਪਾਇਆ ਪਿਆ ਅੰਦਰ, ਤੂੰ ਦੇਖ ਪਤਾ ਕਰ ਮੇਰੇ ਸਾਲੇ ਦਾ ਹੈ ਕਿੱਥੇ। ਉਹਨੇ ਪੁੱਠੇ ਗੁੱਟ 'ਤੇ ਦੰਦੀ ਵੱਢੀ ਆਪਣੇ, ਉਹ ਦੰਦੀਆਂ ਕਾਹਨੂੰ ਵੱਢਦਾ, ਤੂੰ ਛੱਡ ਦੇ ਮੈਨੂੰ ਨਾ ਦੇਣ, ਮੇਰਾ ਤੰਤ ਨਾ ਖੁੰਝ ਜਵੇ, ਨਾਲੇ ਅੰਮ੍ਰਿਤ ਵੇਲੇ ਤੋਂ ਪਹਿਲਾਂ ਬੰਦਾ ਮਾਰਨਾ, 3 ਵਜੇ ਜਦ ਪਾਠੀ ਬੋਲ ਗਿਆ ਮੈਂ ਬੰਦਾ ਨਹੀਂ ਮਾਰਦਾ, ਰੱਬ ਤੇਰੇ ਮੇਰੇ ਸਨ। ਕੀਚੜ ਪੂਰਾ ਤਿਆਰ ਹੋਇਆ ਬੈਠਾ ਸੀ, ਕੈਲੂ ਬੋਲਦਾ ਨਹੀਂ ਸੀ, ਕੈਲੂ ਜਮਾਂ ਹੀ ਕੀਚੜ ਦੇ ਨਾਲ ਖਹਿ ਕੇ ਬਹਿੰਦਾ। ਨਾਜਰ ਦੇ ਹੱਥ 'ਚ ਗੰਡਾਸਾ, ਜੰਗੀਰੇ ਕੋਲ ਡਾਂਗ, ਕੀਚੜ ਦੇ ਕੰਨ ਤੱਕ ਆਉਂਦੇ ਸੋਟੀ, ਹੱਥ 'ਚ ਕੈਲੂ ਕੋਲ ਕਿਰਪਾਨ। ਨਾਜਰ ਵਾਰ ਵਾਰ ਸਮਝਾਉਂਦਾ, ਅਰਜਨ ਜਰਵਾਣਾ ਹੈ, ਉਹ ਐਡਾ ਸਾਲਾ ਹਾਥੀ ਆ, ਤੂੰ ਹੱਥ ਤਾਂ ਦੇਖੀ ਇੱਕ ਦੇ ਨਾਲ ਨਾ ਦੇ ਧਰਤੀ 'ਤੇ ਪਿਆ ਤਾਂ ਮੈਨੂੰ ਕੀ ਕਹਿਣਾ। ਕੈਲੂ ਬਹੁਤ ਜਵਾਨ ਸੀ, ਅਰਜਨ ਦੀਆਂ ਲੱਤਾਂ ਹੀ ਤੋੜਨੀਆਂ ਨੇ, ਸ਼ਕੜੰਜਾ ਭੰਨ ਦਿਓ ਸਾਲੇ ਦੀਆਂ ਲੱਤਾਂ ਤੋਂ ਆਰ ਹੀ ਹੋ ਜਾਵੇ, ਜਾਣ ਜੋਗਾ ਨਾ ਹੋਵੇ, ਬਸ ਇਹਦਾ ਖਿਆਲ ਰੱਖਿਓ। ਪਹੇ ਵੱਲ ਖੁੱਲ੍ਹਦੇ ਬੈਠਕ ਦੇ ਬਾਰ ਨੂੰ ਅੰਦਰੋਂ ਮੇਖਾਂ ਲੱਗਦੀਆਂ ਪੱਟੀਆਂ ਹੁਣ ਅਰਜਨ ਨੇ ਪਟਵਾਤੀਆਂ ਪਹੇ ਵਾਲੇ ਪਾਸੇ। ਉੱਧਰ ਅੱਧੀ ਰਾਤ ਨੂੰ ਜਦ ਅਰਜਨ ਨਿਕਲਿਆ, ਉਹਨੇ ਨਿਕਲਦੀ ਸਾਰ ਬਹੀ ਦੇ ਵਿੱਚ ਪੁੱਠੀ ਗੰਡਾਸੀ ਮਾਰੀ, ਲਲਕਰਾ ਮਾਰਿਆ, ਖੰਘ ਕੇ ਘਰੋੜ ਕੇ ਥੁੱਕ ਸਿੱਟਿਆ ਬਾਹਰ, ਪੁੱਠੇ ਹੱਥ ਨਾਲ ਮੁੱਛਾਂ ਪਿੱਛੇ ਨੂੰ ਮੋੜ ਕੇ ਖੜ ਕੇ ਗੰਡਾਸੀ ਮੂਹਰੇ ਛਾਤੀ ਨਾਲ ਲਾ ਕੇ ਦੋਨੇ ਹੱਥਾਂ ਨਾਲ ਚਾਦਰਾ ਟੁੰਗਿਆ। ਲਲਕਰਾ ਮਾਰ ਗਿਆ, ਸਾਗ ਫੂਕ ਦਿਆ ਗਿਆ ਪਿੰਡ ਨੂੰ, ਅੱਧੇ ਪਿੰਡ ਨੂੰ ਪਤਾ ਹੀ ਅਰਜਨ ਬੁੱਕਦਾ। ਜਦ ਨਸ਼ੇ ਦੀ ਹਲੋੜ ਚ ਅਰਜਨ ਧੱਕੇ ਖਾਂਦਾ ਪਹੇ ਦੇ ਸੱਜੇ ਖੱਬੇ ਹੁੰਦਾ, ਬੈਠਕ ਦੇ ਬਲ ਨੂੰ ਜਦ ਉਹਨੇ ਮੂੰਹ ਕੀਤਾ, ਬੱਦਲਾਂ ਦੀ ਬਾਛੜ ਵਾਂਗੂ ਚਾਰੇ ਵੱਜ ਗਏ, ਜੰਗੀਰਾ, ਨਾਜਰ, ਕੀਚੂ ਅਤੇ ਕੈਲੂ ਮਾਰ ਮਾਰ ਡਾਂਗਾਂ, ਜਦ ਪੁੱਠੀਆਂ ਲੱਤਾਂ 'ਤੇ ਸਿੱਟੀਆਂ, ਅਰਜਨ ਡਿੱਗ ਪਿਆ। ਕਰਨੈਲ ਦੇ ਬਰਾਬਰੋਂ ਬੱਖੀ ਦੇ ਵਿੱਚ ਕਿਰਪਾਨ ਖੋਭਤੀ, ਜੰਗੀਰੇ ਨੇ ਸਿਰ 'ਤੇ ਡਾਂਗਾਂ ਦੇ 2 ਵਾਰ ਕੀਤੇ, ਬਸ ਨਾਜਰ ਨੇ ਲੱਤਾਂ ਛੱਲੀਆਂ ਵਾਂਗੂ ਘੁੱਟਤੀਆਂ। ਪਿੰਡ 'ਚ ਹਾਹਾਕਾਰ ਮੱਚ ਗਈ, ਜੀ ਜੀ ਅਰਜਨ ਦੀ ਲੋਹ 'ਤੇ ਇਕੱਠਾ ਹੋਇਆ, ਅਰਜਨ ਮਰ ਗਿਆ ਰਾਤ। ਉੱਧਰ ਕੀਚੜ ਅਤੇ ਕੈਲੂ ਰਾਤ ਨੂੰ ਭਾਈਚਾਰੇ ਨੂੰ ਤੁਰ ਪੈਣਾ, ਵੇ ਨਾਜਰ ਸਾਹਿਬ ਕੰਮ ਕਰਦਾ, ਹੁਣ ਮੇਰਾ ਸਾਲਾ ਜੇ ਪਿਸ਼ਾਬ ਕਰਨ ਵੀ ਉੱਠੂ ਤਾਂ ਡੈਂਗਲਿਆਂ 'ਤੇ ਉੱਠੂ, ਮੈਂ ਤੁਹਾਡਾ ਹੱਕ ਨਹੀਂ ਰੱਖਦਾ ਕੀਚੜ ਸਿਆਂ, ਪੂਰਾ ਦੇਣਾ ਦਊ, ਸਮਝ ਲਾ ਤੂੰ ਗੱਲ। ਪਿੰਡ ਦੇ ਵਿੱਚ ਰੌਲਾ ਪੈ ਗਿਆ, ਅਰਜਨ ਦਾ ਭਾਈ ਝੰਡਾ ਪੁੱਠਾ ਹੋ ਡਿਗਰੇ, ਅਰਜਨ ਮਰ ਗਿਆ। ਥਾਣੇਦਾਰ ਨੂੰ ਖਬਰ ਦਿੱਤੀ, ਥਾਣੇਦਾਰ ਪਿੰਡ ਆ ਗਿਆ, ਪਿੰਡ ਦੇ 5 ਬੰਦੇ ਬੈਲੀ ਸੀ ਜਦੋਂ ਨੇ ਫੜ ਲਏ, ਥਾਣੇਦਾਰ ਨੇ ਹਰਨਾਮੀ ਬੁਲਾ ਲਈ, ਪਿੰਡ 'ਚ ਪਤਾ ਸੀ ਹਰਨਾਮੀ ਦੇ ਘਰੋਂ ਨਿਕਲਿਆ। ਬਾਬਾ ਜੀ ਮੈਂ ਤੁਹਾਡੇ ਰੱਖਣ ਦੀਆਂ, ਨੰਬਰਦਾਰ ਪਾਖੜ ਸਿਓ, ਚਿੱਟਾ ਕੁੜਤਾ ਪਜਾਮਾ, ਚਿੱਟੀ ਉਹ ਪੱਗ, ਉੱਪਰ ਦੀ ਬਾਸਕਟ, ਬਾਸਕਟ ਦੇ ਦੋਨਾਂ ਹੱਥ ਜੇਬਾਂ 'ਚ ਹੱਥ। ਥਾਣੇਦਾਰ ਦੀ ਦਿੱਤੀ ਫੀਮ ਦੇ ਤਰਾਰੇ 'ਚ ਖੜਾ, ਨਾਲ ਦੇਸੀ ਘਿਓ ਦੇ ਇਹਦੇ 'ਚ ਘੋਲ ਕੇ ਗਰਮ ਦੁੱਧ 'ਚ ਬਾਲਟੀ ਭਰ ਲਿਆ, ਗਲਾਸ ਹੱਥ 'ਚ ਫੜਿਆ ਅਤੇ ਹਰਨਾਮੀ ਪੈਰਾਂ ਨੂੰ ਆਈ,
ਜਿਵੇਂ ਸੂਰ ਦੇ ਗੋਲੀ ਮਾਰੀਏ 12 ਬੋਰ ਕੋਲ ਆ ਕੇ ਖੜਦਾ, ਬਾਬਾ ਜੀ ਮੈਂ ਤੈਨੂੰ ਰੱਖਣ ਦਿਆਂ ਤੇਰੇ ਹੀ ਰੱਖਣ ਦਿਆਂ, ਖੜ ਭਾਈ ਹੈ ਬਈ ਖੜ, ਹਰਨਾਮ ਕੌਰ ਖੜ ਭਾਈ ਖੜ, ਸਰਦਾਰ ਆਇਆ ਸਰਦਾਰ ਪੁੱਛੂ ਠਾਣਦਾਰ ਕਹਿੰਦਾ ਹਰਨਾਮ ਕੌਰ ਅਰਜਨ ਸਿੰਘ, ਹਰਨਾਮ ਕੌਰ ਅਰਜਨ ਸਿੰਘ ਤੇਰੇ ਕੋਲ ਆਏ ਰਾਤ ਆ, ਉਹਨੇ ਮੂੰਹ 'ਤੇ ਪੱਲਾ ਕਰ ਲਿਆ, ਪਿੰਡ ਖੜ੍ਹਾ ਸੀ, ਤੇਰੀ ਹੋਰ ਤਾਂ ਨਹੀਂ ਕਿਸੇ ਨਾਲ ਗੱਲਬਾਤ ਪਿੰਡ 'ਚ, ਨਹੀਂ ਮਾਪਿਆ ਬਦਮਾਸ਼ ਪੰਜ ਕੁੱਟ ਧਰੇ, ਝੰਡੇ ਨੇ ਗੰਡਾ ਜੋੜਤਾ ਉੱਪਰ, ਅਰਜਨ ਚਿੱਟਾ ਖੇਸ ਲਾ ਕੇ ਲੋਥ ਦੋ ਜਣਿਆਂ ਨੇ ਉੱਪਰ ਸਿੱਧੀ, ਸਾਰੇ ਗੱਡੇ 'ਚ ਅਰਜਨ ਦੀ ਲੋਥ ਆਉਂਦੀ, ਪੁਲਿਸ ਪੰਜਾਂ ਵੱਲੋਂ ਫੜ ਕੇ ਲੈ ਗਈ ਹਰਨਾਮੀ ਨੂੰ, ਥਾਣੇਦਾਰ ਤੋਂ ਛੁਡਾ ਲਿਆ, ਪਿੰਡ ਦੀ ਇੱਜ਼ਤ ਸਮਝ ਗਿਆ ਪਾਖਰ ਦੇ ਕਹਿ 'ਤੇ ਛੱਡਤੀ। ਉੱਧਰੋਂ ਜਦ ਰੌਲਾ ਪੈ ਗਿਆ, ਨਾਜਰ ਨੇ ਰੋਟੀ ਖਾਧੀ, ਬੁੜਾ ਬੁੜੀ ਦੋਨੇ ਮੈਂਗਲ ਅਤੇ ਬੇਬੇ ਉਹਦੇ ਮੂੰਹ ਵੱਲ ਝਾਕ ਕੇ, ਪਤਾ ਸੀ ਉਹਨੂੰ ਇਹਦਾ ਸਿਆਪਾ, ਨਾਜਰ ਘਰੋਂ ਬਾਹਰ ਆਉਣ ਲੱਗਾ, ਮੈਂਗਲ ਖਾਂ ਕੇ ਕਹਿੰਦਾ ਗੱਲ ਸੁਣ ਓਏ ਓਏ ਉਹ ਗੱਲ ਸੁਣ, ਹਾਂ ਬਾਪੂ, ਨਾਜਰ ਹੱਥ ਜੋੜ ਕੇ ਖੜ ਗਿਆ, ਸਾਰੀ ਗੱਲ ਦੀ ਰਮਜ ਆ ਗਈ ਮੱਲਾ ਮੇਰੇ ਕੋਲ, ਝੋਟਿਆਂ ਟੱਟਿਆਂ 'ਤੇ ਭੀੜਾਂ ਸਗੀੜਾਂ ਪੈਂਦੀਆਂ ਹੁੰਦੀਆਂ ਨੇ, ਹੁਣ ਤਕੜਾ ਹੋ ਕੇ ਰਹੀ, ਸਮਝ ਕਰੀ ਪੈਸੇ ਕਰਨੀ, ਉਹ ਹੱਥ ਨਾ ਖਿੱਚੀ, ਰੱਬ ਭਲੀ ਕਰੂੰ, ਮਾਂ ਨੇ ਰਾਸਾ ਜਿਹੜੀ ਕਮਕਲੀ ਹੋਣੀ ਸੀ ਭਾਈ ਹੋਊਗੀ, ਸਮਝ ਕਰਿਓ ਆਪਦੀ ਡੱਡੇ, ਸਰਕਾਰ ਦੇ ਬੜੇ ਪੰਗੇ ਹੁੰਦੇ ਆ, ਇਹਦੇ 'ਚ ਕੀ ਕਹਾਣੀ ਬਣਨੀ, ਆਪਣਾ ਖਿਆਲ ਰੱਖੀ। ਹਰਨਾਮੀ ਕੋਲ ਗਿਆ ਨਾਜਰ, ਕਹਿੰਦਾ ਕੀ ਕਰਨੀ ਹੈ, ਹਰਨਾਮੀ ਕਹਿੰਦੀ ਤੂੰ ਦੱਸ ਚੱਟਾ ਕੀ ਕਰਨਾ, ਬਸ ਖਰਚਾ ਹੋਊ, ਖਰਚਾ ਕਹਿੰਦਿਆਂ ਕੀ ਆ ਤੂੰ, ਅੰਦਰੋਂ ਸੰਦੂਕ 'ਚ ਗਈ, ਛੱਜ ਭਰ ਕੇ ਟੂਮਾਂ ਦਾ ਜਿੰਨਾ ਪਿਆ ਸੀ ਸਭ ਇਕੱਠੀਆਂ ਕਰ ਲਏ, ਚੱਕ ਫੂਕ ਦੇ ਇਹਨਾਂ ਨੂੰ, ਦੇਖੀ ਤੈਨੂੰ ਕੋਠੀ ਨਾ ਲੱਗ ਜੇ, ਜਗੀਰਾ ਮਨਾ ਲਿਆ ਨਾਈਆਂ ਦਾ ਮੁੰਡਾ, ਤੂੰ ਆਪਣੇ ਸਿਰ 'ਤੇ ਲੈ ਲਈ, ਓਏ ਰਕਮ ਖਰਚੋਂਗੇ, ਰਕਮ ਦੁਨੀਆ ਦੱਖਣ ਦੇ ਵਕੀਲ ਢੋ ਦਾਂਗੇ, ਲੈ ਪਟਿਆਲਿਓ ਨਾਭਿਓ, ਤੇਰੇ ਨੇੜੇ ਨਹੀਂ ਲੱਗ ਸਕਦਾ ਕੋਈ, ਜਗੀਰੇ ਨੇ ਮਨਾ ਲਿਆ, ਨੰਬਰਦਾਰ ਦੇ ਕੋਲ ਜਾ ਵੜਿਆ, ਜਾਣੀ ਅੱਗ ਵਾਂਗੂ ਫਿਰੇ ਨਾਜਰ, ਪਿੰਡ 'ਚ ਪਤਾ ਸੀ ਨਾਜਰ ਟਲਿਆ ਰਿਹਾ, ਰਾਤ ਨੂੰ ਨੰਬਰਦਾਰ ਪਾਖਰ ਸਿੰਘ ਦੇ ਘਰ ਗਿਆ, ਪਾਖਰ ਸਿੰਘ ਮੰਜੇ 'ਤੇ ਬੈਠਾ, ਛੋਟੀ ਜਿਹੀ ਜੂੜੀ ਜਿਵੇਂ ਸਤਮਾਹਾਂ ਜਵਾਕ ਨਹੀਂ ਘਾਟੇ 'ਚ ਜੰਮਿਆ ਹੁੰਦਾ, ਇਉਂ ਹੀ ਛੋਟਾ ਜਿਹੜਾ ਗੱਠਾ ਰਹਿ ਜਾਂਦਾ, ਉੱਡੀ ਕੁ ਜੂੜੀ, ਦਾੜੀ ਖੋਲ੍ਹੀ ਹੋਈ, ਦਾੜੀ ਬੰਨ੍ਹ ਕੇ ਰੱਖਦਾ ਪਾਖਰ ਸਿੰਘ, ਹੁਣ ਖੋਲ੍ਹੀ ਹੋਈ ਫਿਕਸੋ ਕਰਕੇ ਦਾੜੀ ਲਮਕਦੀ ਸੀ, ਖੁੱਲ੍ਹੀ ਨਹੀਂ ਸੀ ਪੂਰੀ, ਉੱਪਰ ਦੀ ਬਣੈਣ ਚਾਦਰਾ, ਮੂਹਰੇ ਸੰਤਰੇ ਦੀ ਬੋਤਲ, ਆ ਗਿਆ, ਆਉਣਾ ਪੈਣਾ ਸੀ ਨੰਬਰਦਾਰਾਂ ਦੇ, ਪਾਖਰ ਸਿੰਘ ਲਾਇਆ ਚਾਹ, ਤੇਰੇ ਮੇਰੇ ਸਨ ਆ, ਆ ਚੱਕ ਰਕਮ, ਥਾਣੇਦਾਰ ਨੂੰ ਲਿਖ, ਪੰਜ ਬਿੱਲੀ ਦੇ ਕੰਨਾਂ ਜਿੱਡ ਜਿਹੜੇ ਨੋਟ, ਬਿੱਲੀ ਕਿਉਂ, ਬੱਕਰੇ ਦੇ ਕੰਨਾਂ ਜਿੱਡੇ ਜਿੱਡੇ ਕਹਿ, ਬੜੇ ਨੋਟ, ਆ ਚੱਕ, ਕੀ ਕਹਿੰਦਾ ਜਗੀਰਾ, ਜਗੀਰਾ ਆਪੇ ਕਰੂ, ਨਾਜ਼ਮ ਦੇ ਪੇਸ਼ ਹੋਵੋ ਤੁਸੀਂ, ਜਗੀਰਾ ਮੰਨੂ, ਅੱਛਾ ਮੰਨ ਜਾਣ ਦੇ ਫਿਰ, ਦੇਖੀ ਜਾਊ, ਤੀਵੀਂ ਤੇਰੇ ਨਾਲ ਹੈ, ਜਮਾ ਹੀ ਪੱਕੀ ਆ ਚਾਚਾ, ਚਮਕਦੀ ਨਹੀਂ, ਪੂਰਾ ਪੈਸਾ ਲਊ ਆਪਣੀ ਖਾਤਰ, ਮੈਨੂੰ ਅੱਜ ਹੱਥ ਨੇ ਵੜਕ ਮਿਲੀ, ਕੱਲ੍ਹ ਨੂੰ ਸਵੇਰੇ ਥਾਣੇਦਾਰ ਨੇ ਤੈਨੂੰ ਅਤੇ ਹਰਨਾਮੀ ਨੂੰ ਫੜਨਾ, ਜਗੀਰੇ ਦਾ ਵੀ ਪਤਾ ਲੱਗ ਗਿਆ ਉਹਨਾਂ ਨੂੰ, ਕੀਚੂ ਉਹਨਾਂ ਦੇ ਨਾਲ ਨਹੀਂ, ਕੀਚੂ ਦਾ ਇਹ 'ਚ ਲੈਣਾ ਦੇਣਾ ਨਹੀਂ ਕੁਛ, ਭਾਈ ਰੂਪੇ ਵਾਲੇ ਮੈਨੂੰ ਪਤਾ ਲੱਗ ਗਿਆ ਸਾਰੀ, ਸਾਨੂੰ ਸਵੇਰੇ ਪਾਠੀ ਬੋਲ ਦੇ ਨਾਲ ਸੁੰਬ ਖੜਕਣ, ਪੁਲਿਸ ਹਲ ਹਲ ਕਰਦੀ ਫਿਰੇ, ਰਾਤ ਦੀ ਪੀਤੀ ਕਰਕੇ ਕਈ ਘੋੜਿਆਂ ਦੀਆਂ ਕਾਠੀਆਂ 'ਤੇ ਨਹੀਂ ਸੀ ਟਿਕਦੇ, ਕਈਆਂ ਦਾ ਸਰੀਰ ਭਾਰਾ ਸੀ, ਪਾਸਾ ਲਮਕਦਾ ਸੀ, ਕਈ ਸ਼ਿਕਾਰੀ ਕੁੱਤੇ ਆਰ ਗਏ ਜਿਹੜੇ ਚੜ੍ਹਵੇਂ ਲੱਕੇ ਦੇ ਵਧੀਆ ਘੋੜ ਸਵਾਰ ਸੀ, ਉਹਨਾਂ ਨੇ ਘੋੜੀਆਂ ਪੂਰੀਆਂ ਬੱਤ ਕੀਤੀਆਂ ਹੋਈਆਂ, ਕਈ ਮੌਲੇ ਸੀ ਜਿਹੜੇ ਉਹਨਾਂ 'ਤੇ ਘੋੜੀਆਂ ਸੰਭਲਦੀਆਂ ਨਾ, ਉਹ ਰੁਕ ਜਾ ਮਾੜਾ ਜਾ, ਰੁਕ ਜਾ, ਖੜ ਜਾ ਮਾੜਾ ਜਾ, ਰੋਕਦਾ ਥਾਣੇਦਾਰ ਮੂਹਰੇ ਸੀ, ਬਰਾਂਡੀ ਪਾਈ ਹੋਈ, ਤੁਰਲੇ ਵਾਲੀ ਪੱਗ, ਥਾਣੇਦਾਰ ਜਦ ਪੁਰਾਣੇ ਸਮੇਂ 'ਚ ਪਿੰਡਾਂ 'ਚ ਸੰਤਰਾਲੀ ਤੋਂ ਪਹਿਲਾਂ ਆਉਂਦੇ, ਪਿੰਡ ਚਮਕਦਾ ਪਹੁ ਫਾਟਣ ਤੋਂ ਪਹਿਲਾਂ, ਹਰਨਾਮੀ ਅਤੇ ਨਾਜਰ ਫੜ ਲਏ, ਦੋਨਾਂ ਨੂੰ ਲੈ ਕੇ ਫੜ ਕੇ, ਜਗੀਰਾ ਟਲ ਗਿਆ, ਨੰਬਰਦਾਰ ਪਾਖਰ ਜਗੀਰੇ ਨੂੰ ਪਿੰਡੋਂ ਲੈ ਤੁਰਿਆ, ਜਦ ਨਾਜ਼ਮ ਦੇ ਪੇਸ਼ ਹੋਏ ਫੂਲ ਵਾਲੀ ਤੋਂ, ਫੂਲ ਵਾਲਿਓ ਸਧਾਣਿਆਂ ਦੇ ਪੁਲ 'ਤੇ ਆ ਗਏ, ਫੂਲ ਵਾਲੋਂ ਖਾਲੀ ਟੰਗ ਆਇਆ, ਜਗੀਰੇ ਨੇ ਸਾਫੇ ਉੱਤੋਂ ਹੀ ਸਮੋਸੇ ਦਾ ਮਡਾਸਾ ਮਾਰ ਕੇ ਲਾਡਾ ਮੂੰਹ ਢੱਕਿਆ ਹੋਇਆ ਸੀ, ਅੱਖਾਂ ਹੀ ਅੱਖਾਂ ਨੰਗੀਆਂ ਸੀ, ਹੱਥ 'ਚ ਤਿਆਰ ਨਹੀਂ, ਖਾਲੀ ਸੁੱਟਣੀ, ਪਾਖਰ ਕੋਲ ਦਨਾਲੀ ਬੰਦੂਕ ਸੀ, ਟਾਂਗੇ 'ਚ ਬਹਿ ਗਏ, ਫੂਲ ਆ ਗਏ, ਫੂਲ ਨਾਜ਼ਮ ਦੇ ਪੇਸ਼ ਹੋ ਗਏ, ਨਾਜ਼ਮ ਨੇ ਬਿਸਕੁਟੀ ਰੰਗ ਦੀ ਅਚਕਨ ਪਾਈ ਹੋਈ, ਵਕੀਲ ਨੇ ਕੰਨਾਂ ਤੋਂ ਬੋਲਾ, ਵਕੀਲ ਸ਼ੀਸ਼ੇ ਅੱਗੇ ਖੜ ਕੇ ਸਿਰ ਦੇ ਵਾਲ ਵਾਹੁੰਦਾ ਸੀ, ਸਿੱਧਾ ਪਾਖਰ ਗਿਆ, ਆਓ ਜੀ ਨੰਬਰਦਾਰ ਸਾਹਿਬ, ਕੈਸੇ ਆਉਣਾ ਹੂਆ, ਆਉਣਾ ਕੀ ਹੈ, ਇੱਥੇ ਕਿਹੜਾ ਖੰਡ ਪਾਠ ਫੁੱਲਿਆ, ਆ ਲੈ ਕੇ ਆਇਆ ਪੇਸ਼ ਕਰਨਾ, ਲੈ ਕਰ ਦਿੰਦੇ ਹਾਂ ਪੇਸ਼, ਜਗੀਰੇ ਨੇ ਕਬੂਲ ਕਰ ਲਿਆ, ਪੁਲਿਸ ਨੇ ਕੜੀਆਂ ਮੰਗਾ ਕੇ ਅੰਦਰ ਕਰਤਾ, ਮੁਕੱਦਮਾ ਤਿਆਰ ਹੋ ਗਿਆ, ਮੁਕੱਦਮਾ ਗਾਹਾਂ ਨਾਭੇ ਭੇਜਤਾ,
नाभे तरीकां पैण लग गईआं। झंडा अर्जन दा भाई, मैंगल नाजर दा बापू, नंबरदार प्रीतम, नंबरदार पाखर प्रीतम, हरनामी दे पिंड दे दो दो होर बंदे टांगियां ते चढ़ के जांदे। एक च झंडा नंबरदार प्रीतम उन्हां हिमाती, दूजे च मैंगल उन्हां दे हिमाती, हरनामी ते जंगीरा नाई। हरनामी वास्ते जगीरे, मुलाकात वास्ते जगीरे दी माँ नूं भी ले जांदी। दोनों टांगियां च अड अड जांदे, फिर स्टेशन ते जाके एक हो जांदे, नाभे वाली बहिंदे। अखीर नाभ्यों सज़ा बोल गई, 12 साल की सज़ा जगीरे नूं, 6 साल की नाजर नूं, ते 3 साल की हरनामी नूं। प्रीतम जिहड़ा सकिया चो सी हरनामी दे, गिंदर लभिया ना हरनामी दे घर वाला, ते ओह जद समान पत्ता देण जांदा हरनामी नूं, ओह अपनी सी 8 कुमां जमीन आउंदी सी गिंदर दी। गिंदर मर गया, प्रतापी अंदर हो गई, प्रीतम जमीन बाहण नूं फिरे। उधर झंडा कहिंदा अर्जन मर गया, मैनू डबल हो गई, ते समान दे के कहिंदा जमीन दा की करना हरनाम कुरे, तुसीं बाहो भाई सकियां चों। अखीर 3 साल लंघ गए, 3 साल लंघ गए तां प्रीतम नूं पता लग्या वी 2 चेत नूं हरनामी ने आउणा। ओह पिंडों बोता लै के, पाखड़े पा के, ते सवेरे ही फूल जा खड़िया। नाभे वाली गड्डी आउणी सी, पर पता ना प्रतापी ना उतरी। उधर आरतियां मुड़ मुड़ पुछे, सरदार आए खड़े ने, सारनी ने आना हो, ता ही सार आया सवेरे, कोई पैसे धक्के की लोड़ है, लै जी हुणे सारनी ने आना है। ओ लाला केड़ी सारनी, हराम कौर की गल का मैनू पता है, तू सकिया चो है, ता ही लैन आया हुआ, तेरा ही है सारा कुछ। हूँ प्रीतम वो गड़ाउंदा सी, कीचर उन्हां पता लग गया, कीचू उन्हां पता लग गया भी अज हरनामी ने आना। वो तपे जा वड़े जिदन उतरना, तो हरनामी जब तपे तो आके हरनामी वाली रेल रुकी, कीचर ने हरनामी तपेों ही ला ली। हराम कुरे तैनू लैन आया असी, मैं क्या की जाने तीवी मानी कद पिंड कित्थे कोठे जावेंगी, खड़क स्यों राह च रह के भाई रूपे रह के कलू तेनू छड के आवेंगे। हरनाम कौर उतर गई, कीचर नूं पता सी, उन्हूं भी पता सी भी कीचर ने कंडा कढ़िया कैलू नाल, शैल सुनखा सोहना। हरनाम कौर ने कैलू वल वेख्या, कीचर उन्हीं तीवियां कढ के वेच दे। कीचर उन्होंने डूम वाली जाके एक फौजी नूं हरनामी बेचती। नाजर छुट के आया पिंड, लोग पुछण प्रीतम नूं पुछण, ओए हरनामी नहीं आई। प्रीतम ने देखिया मरमुख की कितें आई नहीं। प्रीतम ने पाखर लंबड़दार दे नाल 8 कुमां जमीन हरनामी वाली नौकरा ली। पता नहीं किवें कागज पत्र सीधे किए, सकियां चो कीता, इधर कीता, झंडे नूं डबल मिल गई अर्जन दी, प्रीतम ने गिंदर वाली बाह ली। नाजर छुट के आया पिंड, पहले दिन रात कट के जद सत्थ च गया, फतेह बुलाया गया, बार खालसा फतेह पूरे ज्ञानी बड़ा, हाँ भाई आ गए, करिया काम आ जा बह जा। वो तकड़ी चाह डक्के वाली पीती दा तहत सी, कद आया रात आया ना कन्न वाले हीर गई नाले कन्न पाटे, हरनामी नहीं तेरी आई, लभ हुण हरनामी नूं। हथ ने कुकर जी नूं भेडां बेच के गया सी, उहदे नाल दो दो हाड़े लाउंदा नाजर ने सुल वेल कीती, यार बहुत माड़े ही कुकर वेड़ियों सी। कहिंदा सरदारा तेरे यारां ने बेचती हरनामी, मैं एक बार बठिंडे वालों भेडां लैण गया सी, मैनूं पता लग्या डूम वाले फौजी दे वसाई होई है। नाजर रात सारी रात टारियां वल देखदा रहा, की करिए किवें जाइए की करिए, बड़ फाहा जिहड़ी गई तो गई, हुण की लियावांगे, सारा कुछ उजड़ गया, बकरियां मुड़ के चार दिन बन्नांगे घर, की करना। पर सारी रात सोचता रहा, पहला किता कहना कीचर ना वढ़िए जाके। वो कहना कीचर नूं वढ़ के की करांगे, जगीरा अंदर आ हले, उहदा भी सुल वेल, उहदी भी लैणी आ, उहनूं भी सांभणा है, कीचर नूं वढ़ के की करूँगा, पहला सज़ा पढ़ के आया, कोई फायदा नहीं, किनू किनू मारेंगा, पता नहीं कि की आया। रात नूं कुर्ता चादरा धो के पाया, सवेरे नोकां लई दकली जुत्ती सरों दे तेल नाल चोपड़ के रखती, टसरी पग दे वल कढ के सराहणे थले दी, तड़के उठ के कुर्ते दी जेब च रुपईए पाए, रुपइयां दी तह मोमी काज दे लिफाफे च बलेट के जेब ते बकसूआ ला लिया, बांस दी सोटी फड़ी, बठिंडे जा उतरिया। पिंडां दा पुछिया डूम वाली कित्थे आ, पथरा वाले दे स्टेशन ते उतरिया, डूम वाली खासी दूर आ,
चाह की दुकान तो चाह पुछी डूम वाले पिंड आ वड़िया। जब पिंड आ वड़िया बाड़ा बाहरला देखिया दो बंदे 15-16 साल का डारू जहा मुंडा खासा आदमी कोतू सी बाड़े दे अंदरों खिड़के अंदरों लंघ के खंघिया उच्ची देके बोलिया भाई साहब कोतू ने कन्न चक ले हाँ भाई किवें आया मैं भाई साहब इधरों तुरदा फिरदा यहाँ रात पै गई भेडा बकाऊ ने अच्छा किहड़ा पिंड भाई साहब का किन्ने क नग लैने वह मंजा पिया बह जा पिंड तो इधर भागू है फूस मंदी का स्टेशन लगता ठंडे कोल नग पहला है मैं क्या पूरा ही ढांस कर लीए ठहर के रहा मैं पुत खाने लोट कर ला हूँ आए हमने आया बल तू बैठ उत्थे मंजा लैके कि बरादरी है अपनी राजे होंने अच्छा फिर तू भाई साढ़े घर का अन्न पानी नहीं खाना असी मजमिया के होंगे तेनों किसी जिमीदार के टकाने रात रकम हैगी कुछ ना हैगी आ फड़ कढ भी फिर बोतल लै लै कर साढ़े इतने हौलदार आ फौजी दसाऊंदा सू बुढ़ा खोसड़ा मुल की तीवी लैंदी है उन्हें घर दोने मियाँ भी पीते हैं उत्थे लै चल बोतल रात को पी ली उ सौ जी सवेरे तेनों नग तोड़ के तोड़ देंगे टेंशन तो फिर रेल च ले जाऊंगे चढ़ा के वो जिमें मर्जी लै जू तू कर घर दी नाल दारू लैके कोतू ते नाजर दसौंदा सूंदे चले गए हौलदारा एक भाई बंद आया पासले पिंड दा अपना ही आदमी रात रहू तेरे को राजा मैं नहीं रख सकता वैल जवान बह जाओ मंजा लै लो बह जाओ मंजा लै लो फौजी फौज वांगू बोलता हले हरनाम कौर लालटन देख जाओ सानू पानी का डोलना तो एक कप भी लेकन नाल पकौड़ियाँ भी देके जाओ लेकिन बाहरला मुंडा आया है गैसट हरनाम कौर का जब नौ सुनया लीक वज गई नाजर के अंदर दी जमें मर गया आता दो बाठिया दारू दियाँ पी के मूँह ते लड़ लैके दारू की बोटी भर के बाटी चुल्हे वालू चले गया आके जब वह कागज पानी फड़ा के गई डोलू फड़ा के गई देख ली हरनाम कौर वह जी सी जाके उन्हें बाटी फड़ाई हरनामी ने नाजर का चेहरा देखा जद उन्हें चेख्या उन्हें मूँह तो लड़ ला था हरनामी के हथ दे विचों बाटी डिग पी हरनामी ने दारू ना पीती हौलदार ने दूजे बन्ने एक बाटी होर सरती वो टेढ़ा हो गया कोल बह गया गुलां दी अग सी मक्की दी रोटियां लैंदियां मूहरे बैठा नाजर हरनामी दे मूँह ते लाट पैंदी नाजर बैठा मूहरे मैनू तां इह तौलदाड़ी ने कंजरिया तो वध बना के रखिया दारू दी ठूठी चाहीदी है हर नवा खसम इत्थे आउंदा मैनू कढ ला गार चों मैं गऊआं तेरी मैनू सांभ ला आई कि मैं इत्थे टह जाने कीचड़ ते कैलू उहनी बेच के अच्छा पहला तेनों ले जावा कि कीचड़ वाल नू जावा ना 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 मैनू लैके चल इतों जे कोठी जाके फिर भज गई ना बस हूँ बहुत कुछ देख लिया कच्चे कोड़ च मैनू कढ़ दे बहुत बार सलाह बनाई है वे खूह टोभा कोई गंदा करदा पर पता नहीं फिर भी कि आस लैके जीवनी बैठी खानी तेरे करके बैठी है हौलदार घोड़े वेच के सुता पिया कराड़े कंधा नाल वजन किले टंगी ब्रांडी की जेब चो हौलदार का बटुआ कढ़ लिया गहने कढ़ ले रुग गहणियां दा सी फौजण नू पुआ के रखदा दसाउंदा सी कुत्ते भौंकदे हवा दे बुल्ले वांगू पिंडों बाहर हो गए दोने लोई पाठ नू पथराले दे स्टेशन ते सूरज दे आभार नाल गड्डिया चढ़ के बठिंडे बठिंडेओं रामपुरा फूल दिन शिप दे नू कोठे कड़क सियों पिंड च बल्ले बल्ले हो गई हरनामी आ गई हरनामी आ गई हरनामी अंदरों ना निकलती नांचर का प्यो मैंगल हरनामी की राखी करता पिंड दियां बुढ़ियां हरनामी नू आके मिलदियां चंगा भैणे चंगा धीए आ गई सिर पलोसते कोई फर्क नहीं पिंडां दे विच पंजाब च यही हुंदा कोई कट्टिया वड्डिया जिधरों मर्जी आ जावे ढोई मिल जा गल कोई नहीं पिंड की इज्जत आ पिंड रहूगी पैर नप्पी दो महीने बाद हौलदार दसाउंदा सिओं डूम वाली की पंचायत लाके पिंड आ गया जब पिंड च गल हुई पंचायत पाखर से लंबड़दार भी बैठा सारे बैठे हरनामी ने आके पिंड च कहता पिंडा मैं थोड़ी कैली गऊ मारो चाहे रखे पर मेरे तो लख खरनामी होगी हुण मैं नाजर ते रहूं जे मैं माड़े राह पा बेशक मेरा सिर मुन दियो पर इहदे बुढ़े नाल ना तो जाओ मैं थोड़े पिंड की इज्जत आ पिंडो हाए कलाप सुन के कोठियां की पंचायत पंघर गई फिर भी पिंड दी नूं है ऐं किवें जान दे दीए सरपंच ने कहा नंबरदार पाकर से उन्हें 12 बोर दोनों लत्तां दे सन च दित्ती हुई सी चादरा कट्ठा करके पट्टां च फड़ी हुई सी नाली कोल दी गर्दन दे लंब उपर नूं लंघदी सी लंबी सी
ਦੂਜੇ ਬੰਨੇ ਨੂੰ ਗਾਤਰੇ ਦੀ ਕਿਰਪਾਨ ਵਾਂਗੂ ਗਲ ਦੇ ਵਿੱਚ ਝੋਲਾ ਪਾਇਆ ਸੀ ਜੀ ਚਰਾਉਣ ਸੀ। ਬੁੱਢਾ ਹੌਲਦਾਰ, ਮੇਰੀ ਦਿਨ ਕੱਠੀ ਮੁਸ਼ਕਲ ਹੈ ਲੇਕਿਨ ਮੈਂ ਤਾਂ ਆਖਰ ਨੂੰ ਮਸਾਂ ਹੂਲਾ ਪੱਕਿਆ, ਨਹੀਂ ਤੋੜਦੀ ਪੰਚਾਇਤ ਨਾਮ ਕਰੂੰ ਮੈਂ ਤਾਂ ਬਚਦਾ ਨਹੀਂ। ਲੇਕਿਨ ਤੂੰ ਕੱਲ੍ਹ ਨੂੰ ਮਰਦਾ ਅੱਜ ਮਰ ਜਾ, ਹੁਣੇ ਮਰ ਜਾ ਕੰਜਰਾ, ਤੇਰੇ ਆਪਦੇ 'ਚ ਕੰਧ ਕੋਈ ਕੰਤ ਹੈ ਨਹੀਂ, ਤੰਤ ਹੈ ਨਹੀਂ, ਮੇਤੋਂ ਪੁੱਠੇ ਕੰਮ ਕਰਾਉਣਾ, ਮੇਰੀ ਖੱਟੀ ਖਾਣਾ ਦਾੜੀ ਲੈ ਕੇ ਤੁਰ ਜਾ, ਬੈਠਾ ਰਹਾ ਆਪਦੇ ਖੋਡੇ 'ਚ। ਚੁੰਨੀ ਲੈ ਕੇ ਹਰਨਾਮੀ ਛੀਣੀ ਬਣੀ ਬੈਠੀ, ਨਾਜਰ ਚੁੱਪ, ਮੈਂਗਲ ਚੁੱਪ, ਨਾਜਰ ਦੀ ਮਾਂ ਚੁੱਪ। ਜਿਹੜਾ ਗਹਿਣਾ ਗੱਟਾ ਲਿਆਈਆਂ ਉਹ ਤਾਂ ਦੇ ਦੇ ਲੇਖਣ ਸਾਹਿਬ, ਝੂਠ ਹੋਏ, ਤੇਰਾ ਕੋਈ ਗਹਿਣਾ ਗੱਟਾ ਨਹੀਂ ਇਹਦੇ ਕੋਲ, ਇਹਨੇ ਇੰਨੇ ਸਾਲ ਖੇ ਖਰਾਬੀ ਕਰਾਇਆ, ਇਹਦਾ ਮੁੱਲ ਕਿਉਂ ਦਿਉ ਭਲਿਆ ਮਾਨਸਾ, ਤੁਰ ਜਾ ਇੱਥੋਂ। ਪੰਚਾਇਤ ਨੂੰ ਕਹਿੰਦਾ ਸਰਪੰਚ ਸਾਹਿਬ, ਆ ਬੰਦਾ ਲੈ ਜਾਓ ਆਪਣਾ, ਨਹੀਂ ਸਾਤੋਂ ਖਰਾਬੀ ਹੋਊ, ਸਾਡੇ ਪਿੰਡ ਦੀ ਇੱਜ਼ਤ ਘਰ ਆ ਗਈ। ਡੂਮ ਵਾਲਿਆ ਜਾ ਪਿੰਡੋਂ ਬਾਹਰ ਆ ਗਏ, ਕੋਠਿਆਂ ਦੀ ਪੰਚਾਇਤ ਨੇ ਨੱਜ ਨੂੰ ਕਹਿ, ਤੂੰ ਨਾ ਘਬਰਾਈ ਭੋਰਾ ਮੁੰਡਿਆ, ਉਹ ਗਾਹਾਂ ਦੇ ਵੀ ਤੇਰੇ ਨਾਲ ਅਸੀਂ ਪੂਰਾ ਝਗੜਾਂਗੇ। ਹਰਨਾਮੀਏ ਭਲੀ ਮਾਨਸ ਹੋ ਕੇ ਬੈਠ ਭਾਈ, ਬੈਠ, ਨਾਜਰ ਦੇ ਘਰ ਬਥੇਰੇ ਰੰਗ ਟੰਗ ਦੇਖ ਲਿਆ, ਜੇ ਨਹੀਂ ਰੱਜੀ ਹੁਣ ਕੀ ਆਖੀਏ ਤੈਨੂੰ, ਦਿਨ ਕੱਟੀ ਕਰੇ ਪਾਖਰ। ਲੰਬੜਦਾਰ ਦੇ ਕੋਲ ਜਾ ਕੇ ਹਰਨਾਮੀ ਨੇ ਕਹਿੰਦੇ, ਲੰਬੜਦਾਰ ਸਾਹਿਬ, ਹਾਂਜੀ ਬੋਲੋ। ਮੇਰੀ ਅੱਠ ਘੁਮਾ ਪੈਣੀ, ਪ੍ਰੀਤਮ ਹੁਣੀ ਰੋਕੀ ਬੈਠੇ ਨੇ, ਉਹ ਵੀ ਮੈਂ ਛਡਾਉਣੀ ਹੈ। ਨਾਜਰ ਨੇ ਘੁੰਮ ਕੇ ਜਦ ਪਾਖਰ ਵੱਲ ਚੱਕਿਆ, ਪਾਖਰ ਨੇ ਹਾਂ 'ਚ ਸਿਰ ਮਿਲਾ ਤਾ। ਕੱਲ੍ਹ ਨਿਬੜ ਗਈ ਰਾਤ ਨੂੰ, ਨਾਜਰ ਪਾਖੜ ਦੇ ਗਿਆ, ਬੋਤਲ ਦੀ ਦਾਰੂ ਦੀ ਬੋਤਲ ਲੈ ਗਿਆ। ਲੰਬੜਦਾਰ ਸਾਹਿਬ ਘਰੇ ਹੋ? ਆ ਜਾ, ਬੈਠੇ ਹਾਂ ਘਰੇ। ਉਕਣੇ ਜਿਵੇਂ ਅਰਜਨ ਨੂੰ ਵੱਢਿਆ ਸੀ ਉਹ ਰਾਤ ਵੀ ਨਾਜਰ ਗਿਆ ਸੀ, ਅੱਜ ਫੇਰ ਗਿਆ। ਚੱਲ ਮੈਂ ਤਾਂ ਵੇਚ ਵੱਟ ਲਈ, ਜਗੀਰਾ ਯਾਰ ਹੈ, ਯਾਰੀ ਦਾ ਮੁੱਲ ਪਾਉਣਾ, ਹਲੇ 4 ਸਾਲ ਰਹਿੰਦੇ ਨੇ। ਨਾਈਆਂ ਦਾ ਮੁੰਡਾ ਵਿਆਹ ਤੋਂ ਲੰਘ ਗਿਆ, ਉਹਦੇ ਆਉਂਦੇ ਦੀ ਦਾ ਹੀਲਾ ਕਰਕੇ ਰੱਖਣਾ, ਜੱਟ ਬਣਾਉਣਾ ਜੱਟ। ਕਹਾਣੀਆਂ ਨਾ ਪਾ, ਗੱਲ ਕਰ ਸਿੱਧੀ। ਪਾਖਰ ਕਹਿੰਦਾ, ਅੱਠ ਘੁਮਾ ਜਿਹੜੀ ਹਰਨਾਮੀ ਵਾਲੀ ਆ, ਪ੍ਰੀਤਮ ਤੋਂ ਕਿਵੇਂ ਛੱਡੂ? ਲੰਬੜਦਾਰ ਕਾਹਦੇ ਲਈ ਹੁੰਦੇ ਨੇ ਬੱਲਾ ਬੱਲਾ, ਲੰਬੜਦਾਰ ਕਾਹਦੇ ਲਈ ਹੁੰਦੇ ਨੇ? ਲੰਬੜਦਾਰ ਤਾਂ ਪਟਵਾਰੀ ਦਾ ਪਿੰਡ ਵੇਚ ਦੇਣ, ਤੂੰ ਅੱਠ ਘੁਮਾ ਦੀ ਗੱਲ ਕਰਦਾ? 4 ਮਾਰਾਂਗੇ ਫਰਾਂ 'ਤੇ ਸਲਦੇ ਪ੍ਰੀਤਮ 'ਤੇ, ਤੂੰ ਆਉਂਦੇ ਨੂੰ ਛੁਡਾਈ ਲੈ ਮਹੀਨੇ 'ਚ। ਲੈ ਫਿਰ ਜਗੀਰਾ ਜ਼ਿਆਦਾ ਉਹ ਵਿਆਹ ਕਰਾਂਗੇ, ਨਾਲੇ ਉਹਨੂੰ ਜ਼ਮੀਨ ਦੇਵਾਂਗੇ। ਅੱਛਾ ਉਹਦੀ ਹੋ ਸਾਰੀ ਸਾਰੀ ਉਦੋਂ ਹਰਨਾਮੀ ਵਾਲਾ ਘਰ ਵੀ ਜਗੀਰੇ ਨੂੰ ਦਊਂ? ਹਰਨਾਮੀ ਮੇਰੇ ਬਸੂ, ਹਰਨਾਮੀ ਜਿਹੜੀਆਂ ਟੂਮਾਂ ਲਿਆਈਆਂ ਸੀ ਵੇਚਤੀਆਂ, ਨਾਜਰ ਨੇ 3-4 ਘੁਮਾ ਗਹਿਣੇ ਧਰੀ, ਜ਼ਮੀਨ ਖਰੀਦ ਲਈ, 3 ਘੁਮਾ ਹੋਰ ਕਰਾ ਲਈ, DT-14 ਟਰੈਕਟ ਲੈ ਆਇਆ। DT-14 ਦੇ ਨਾਲ ਜ਼ਮੀਨਾਂ ਆਲੇ ਦੁਆਲੇ ਵਾਹੁੰਦਾ, ਆਪਣੀ ਵੇਚਦਾ ਆਲੇ ਦੁਆਲੇ ਪਿੰਡਾਂ 'ਚ ਕਰਾਹਾ ਲਾਉਂਦਾ ਅਤੇ ਵਾਹੁੰਦਾ ਨਾਜਰ, ਨਾਜਰੇ ਨਾਜਰ ਹੋ ਗਈ। ਨਾਜਰ DT-14 ਵਾਹੁੰਦਾ, ਹਰਨਾਮੀ ਰੋਟੀ ਲੈ ਕੇ ਜਾਂਦੀ। ਨਾਜਰ ਅਤੇ ਹਰਨਾਮੀ ਬੈਠ ਕੇ ਸ਼ਾਹ ਵੇਲੇ ਦੀਆਂ ਰੋਟੀਆਂ ਖਾਂਦੇ। ਹਰਨਾਮੀ ਕਹਿੰਦੀ, ਸਰਦਾਰਾ ਤੇਰਾ ਦੇਣਾ ਮੈਂ ਕਿਵੇਂ ਦਊਂ? ਕੋਲ ਬੈਠੀ ਦੇ ਮੋਢੇ 'ਤੇ ਹੱਥ ਰੱਖ ਕੇ ਕਹਿੰਦਾ, ਯਾਰੀਆਂ ਦੇ ਮੁੱਲ ਨੇ, ਯਾਰੀਆਂ ਦੇ, ਕਾਇਮ ਰਹੇ ਸਰਦਾਰਨੀ ਹੈ, ਹਲੇ ਤਾਂ ਅੰਬਰੀ ਟਾਕੀ ਲਾਉਣੀ ਹੈ, ਦੇਖੀ ਸਹੀ। ਕਹਾਣੀ ਤੁਸੀਂ ਸੁਣ ਕੇ ਹਟੇ। ਅਮਰੀਕ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਬਾਈ ਜੀ, ਸਵਾਦ ਲਿਆ ਤੁਸੀਂ ਪਿੰਡ ਹੀ ਲੈ ਗਏ, ਰਾਮਪੁਰੇ ਵਾਲੇ ਪਾਸੇ ਵਾਲੀ ਕਹਾਣੀ ਸੁਣਾਈ, ਇੱਕ ਮੁੰਡਾ ਸਾਉਣ ਦਾ ਜਿਹੜਾ ਵੇਖ ਸੀ, ਬਹੁਤ ਵਧੀਆ ਲੱਗਿਆ ਬਾਈ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ, ਥੈਂਕ ਯੂ ਬਾਈ ਜੀ, ਥੈਂਕ ਯੂ। ਜਗਦੀਪ ਬਰਾੜ ਜੀ ਵਿਨੀਪੈਗ ਤੋਂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਹਾਂਜੀ ਬਾਈ ਜੀ, ਬਹੁਤ ਖਿੱਚ ਕੇ ਕਹਾਣੀ ਸੁਣਾਈ ਤੁਸੀਂ ਪਿਛਲੀ ਵਾਰੀ ਵੀ, ਐਤਕੀ ਵੀ ਕਹਾਣੀ ਲੰਮੀ ਸੀ ਤੇ ਖਿੱਚ ਦਾ ਕੰਮ ਤੁਸੀਂ, ਤੇ ਹਾਂਜੀ ਸਾਰੇ ਪਾਤਰੀ ਬਹੁਤ ਵਧੀਆ ਨਾ ਵਾਏ, ਪਰ ਜਿਹੜੀ ਫੌਜੀ ਸਾਹਿਬ ਨੇ ਬਹੁਤ ਮਾੜੀ ਹੋਈ ਲੇਕਿਨ ਜੀ ਚੰਗਾ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ, ਗੁਰੂ ਕਿਰਪਾ ਕਰ।